लो जी कर लो दर्शन। ए आ मेरे यार इंदड़ दा रेस्टोरेंट ते ए आ इना दे बीजी। इंदड़ ते उदा वड्डा भरा रल के रेस्टोरेंट चलाउंदे आ ता बीजी हुकम चलाउंदे आ। उदा दा वैसे बीजी खुश ही रहिंदे आ पर इना नू किदा दो ही चीजां तो नफरत आ। एक तां किदा घटिया बोलां वाले पंजाबी गीतां तों ते दूजा दादा जी नाल होए एक फ्रॉड करके पाकिस्तानियां तों। बस इन्हां दोहां नाल जिथे किते बीजी दा एनकाउंटर हो जांदा उथे दा बीजी पे किदा आउट ऑफ कंट्रोल ही हो जांदे। जीतिया मैं जीतिया आ डांग फड़ांद रो मेरी हुण मैं घंटी नहीं बजाउणी इन्हां सारिआं नूं खड़काउणा है। लिया पुत बीजी आह सूरमा जट सिलेंडर भराउण नूं जम्मिआ। मैं जाना। नहीं डैडी तुसी ना जाओ प्लीज डैडी तुसी ना जाओ। तुसी रहन दो ना बीच तुसी रोकदे क्यों नहीं इन्हां नूं थानू चंगा भला पता इन्हां दा। ओहो मैं कहड़ा जानो मार देने आ साले जाके गल ही करनी है। आया मैं जा बीच रोको ना तुसी उन्हां नूं। ओए की गंद पाया बंद करो ये गाना गुणा। कली डांग नहीं लेके आई दी नाल जिगरा भी लेके आई दा। तुसी गलत समझ गए आ डांग ता मैं नचन ली लेके आया सी। आ छी आ छी आ छी घंटी ना वजा सोनिया चुप चपी ते आ सोनिया। पर मैं तेनु गीत बंद करनु क्या सी तू आप सिख के आ गया। सिख के बीजी सिखा के ता मैं पाकिस्तानिया नु आया के जट्टा दे गवांड च रहीदा किदा। मैं कह आखरी गाना वजाना वजा लो इस तो बाद नहीं वजना चाहिदा। मैं दसदा मेरी डांग किथे है। ओहो डांग दींदी है किते बीजी उथे जट ने एह जी डांग वराई देखण वाले नूं लग्या लाठी चार्ज हो रहा। मेरे हाथ लोहे दी रॉड हुंदी ना ओ भी टुट जानी सी। डांग की चीज है। डांग हुण डांग नहीं रही वीर जी एक सबूत बन चुकी है। ना की लोड़ सी बंदे कुट के सबूत उथे छड के आउण दी। इहदे उत्ते थोड़े फिंगर प्रिंट ने जे ओ थोड़े ते छब्बी पवाण दे फेर छब्बी पवाण नूं इह इंडिया नाले आपां बीजी दा गुट वढ के बराबर दा केस पवाउणा सी। ओ तू किते मैथों आप दा गुट ना बणा ली वड्डा सुखा कालों। तरले पा पा तां मैं बीजी दी डांग वापस लेके आया गल्लां करदा आ फड़ो बीजी। तू ना तरले पाउण जोगा ही है जट्टां वाली कोई गल नहीं है बीजी। इहदे च तू बड़ी जट्टां वाली करिया उत्थे झूमरा पा पा के ए हा पता नहीं की ओ अगले जिहड़ा म्यूजिक सुणदे सुण दो आपां नूं की लोड़ अगले दा म्यूजिक बंद कराउण दी। दस्सी मैनूं तेरी ना आई नी हले चूड़े आली जिदन तेरी जनानी सामने कोई लाऊ ना घंटी ना वजा सोनिया चुप चुपी ते आ सोनिया फिर देखू। ओ पहला मेनू जनानी दा लब के देओ फिर पवे सारी दिहाड़ी ओदे मूरे अद्धा ओला खान बिठा के रखियो मेनू कोई प्रॉब्लम नहीं। लब देंगे कोई जचे दा सही आ पहली लेके अगे काली करी बैठे हैं। ओ मेरे नाल तां कोई भी जाजू पर थोनू नहीं जचनी कोई। ते कह फिर कश्मीर नू लब्बे कोई रिश्ता ऊ तां एना रही बचो लबणे फिरदा। कश्मीर नू कहण दी लोड़ नहीं ओदा प्यो तां आप पाकिस्तानी रखी बैठा है। ना रखण नू क्यों कच्चे दब के रखी बैठा है ब्याह के लेके आया अगला ना पाकिस्तानी बॉडी च की नुकसान मेनू दस्सियो ओने भी जवाक ही जमणे केड़ा बलूंगड़े जमणे। मेरी गल सुन ले मुंडिया कन्न खोल के बलूंगड़े जमण वाली दे सिर तो तां मैं 100 वारी पानी मार दूं पर जे किते पाकिस्तानी लै ना मैं मत्थे च गड़वी मारनी है। फातिमा बेगम फातिमा की होया जे नमाज अदा हो गई होवे तो ये भी दस्यो भाई अल्लाह तो की मंगया। अल्लाह ताला तो मंगया तेरा संग बह जाए जेड़ा सारा दिन राट पौंदा रहंदा जे। ना सवेरे चाह नू आवाजा मारदा सी ते तू गुरुद्वारे गई हुई सी ते हुण रोटी दे टाइम ते नमाज अदा हो रही है। घर च जे कोई होर रब दा नाम लैण वाला होवे ना तां मैं इस काम तो वेली होवां। चंगा चंगा अज बनाया की है। छोले गोश्त। छोले गोश्त मैनू एक गल दस भाई हर चीज दे विच गोश्त पाना जरूरी हुंदा दाल गोश्त पनीर गोश्त परथा गोश्त आ तेरा बस चले ना ते रात रो दुध च भी गोश्त पा के दवे मैनू। मैनू कोई चाह नहीं गोश्त दा थोड़ा लाडला ही स्वादा दा मारिया पिया ओदे स्वाद भी ना ओदे मामू जान ने बिगाड़े आ। ओ भी की करे बेचारा ओदे चाचियां दे घरे सोमवार दी कड़ी शुक्रवार तक चलदी है दिवाली ते एक वारी मुर्गा खा के ना विसाखी तक डकार मारदे ने आउंदियां ने गल्ला।
तू ने किदा लाइफ दे विच इको सेंसिबल काम कीता है केड़े तू पाकिस्तान ब्याह कराया किदा खान पीन दी मौज लगी हो ओहो जो मर्जी खाओ पर दो में मां पुत्र ना मेरा दिमाग खाना बंद कर दो मां डैड दा किदा पहले ही बहुत फिटिया पे आयो इदा कर गोश्त किदा आपा खा लिया करंगे तू डैड ऐसे किदा रामा तोड़ियां तल लिया कर चल जा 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 अपने काम ते जा ओ 3 महीने हो गए मैरिज ब्यूरो खोले नु ब्याह ता दूर अज तक ठाका तक करा नहीं सकया तू आया बड़ा मैच मेकर मां मैं चलिया कि डैड तेरे पंजाबी च लड़ता है ना मेरे पिछो तू कि उर्दू च पै निकलना इन बस होनी है दी। मैं चलिया बस डे बिशी देने लग गया यार हाय हाय कैन आई टेक अ पिक्चर ऑफ यू Why so? Actually, I'm running a marriage bureau. मैं किधर मैच मेक करी हूँ। मैं थोड़े ब्याह वास्ते किधर थोड़े लिए मुंडा लाभ सक दाई हूँ। नहीं जी मेरे तां तो न्याने हैं जी। Thank you. No problem. मैं थोड़े वास्ते किधर को न्याने वाली पार्टी लाभ सक दाई हूँ। नहीं जी मैं डिवोर्सी नहीं हूँ। मैं अपने हस्बैंड नाल बहुत खुश हूँ। ये तो वैसे किधर कह दिया गल्ला होंदी हैं। खुश था किधर कौन होंदा अंदरों। तुसी मेरा कार्ड है किधर रख लो। किधर डिवोर्स हो जाए, I'm just a call away. Take care. ਅਸ਼ਮੀਤ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮੇਰੀ ਫੋਟੋ ਦਿਖਾਈ ਸੀ ਵਿਆਹ ਵਾਸਤੇ ਕਿਸੇ ਨੂੰ ਇਹਦਾ ਵਿਆਹ ਵਾਸਤੇ ਤਾਂ ਨਹੀਂ ਮੈਂ ਇੱਕ ਡਾਕਟਰ ਨੂੰ ਦਿਖਾਈ ਸੀ ਕਹਿੰਦਾ ਇਹਨੂੰ ਕਿਤੇ ਵਿਟਾਮਿਨ ਡੀ ਦੀ ਕਮੀ ਆ ਉਹ ਪੂਰੀ ਕਰ ਲਓ ਇਹਦੀ ਠੀਕ ਹੈ ਕਿਹਦਾ ਨਾਈ ਫੜਿਆ ਆ ਬੰਦਾ ਮਾਰਨਾ ਹੈ ਕੋਈ ਇਹ ਕਾਪੀ 1/2 ਕਰ ਦਿਓ ਸੌਰੀ ਨਾ ਨਾ ਨਥਿੰਗ ਨਥਿੰਗ ਇਟਸ ਆਲ ਆਈ ਮਾਮਾ 1/2 ਕਰਾਉਣ ਲੱਗੇ ਆ ਚਿਲ ਮਿਲਟਾ ਬੇਦੇ ਬਿਠਾ ਹੀ ਆ ਅੱਧੀ ਤੂੰ ਡਫਲਾ ਮੈਂ ਫੇਰ ਪੀ ਲੂੰ मैं तो सवेर का गुस्सा पी रहा हाँ आ ल पढ़ तू ही डफला मेरे कि वट कर लगा हाँ कि मैं पानी मारदा हाँ तेरे रिश्ते च मैं तो रिश्ते लै लैके आना हाँ किडे घर गाह जी फूलन से भी बैठी है दादी तेरी गल बाद च कर दी है तलवार पहला कर दी है ना मेरा की कसूर है मेरा दादा ब्याह के लिया दादी वो तो पुछ वैसे मैं तो ऐ नहीं समझ आती तू ब्याह करा के करना की है कि छड़े बंदे की तो मौज ही बड़ी होंगी है ਕਿਦਾ ਬੈਠ ਜੇ ਕਿਹੜੇ ਮਰਜ਼ੀ ਪਾਸੇ ਉਤਰ ਸਕਦਾ ਆ ਵਿਆਹਿਆ ਕਿਦਾ ਇੱਕੋ ਪਾਸੇ ਉਤਰਦਾ ਆ ਉਹ ਤੂੰ ਮੇਰਾ ਇੱਕ ਵਾਰੀ ਵਿਆਹ ਕਰਾ ਮੈਂ ਬੈੱਡ ਦੇ ਕਿਸੇ ਪਾਸੇ ਨਹੀਂ ਉਤਰਦਾ ਸਾਰੀ ਉਮਰ ਬੈੱਡ ਤੇ ਪੈ ਕੇ ਕੱਟ ਲੂੰਗਾ ਜਦ ਤਾਈ ਤੇਰੀ ਦਾਦੀ ਨੇ ਬੈੱਡ ਤੇ ਪੈਦੀ ਤੇਰਾ ਵਿਆਹ ਨਹੀਂ ਹੋਣਾ ਉੱਤੇ ਹੁਣ ਰਿਸ਼ਤੇ ਤਾਂ 2-4 ਹੋਰ ਵੀ ਹੈਗੇ ਆ ਮੇਖੋ ਪਰ ਕਿਦਾ ਤੇਰੀ ਦਾਦੀ ਨੂੰ ਦਿਖਾਉਣ ਨੂੰ ਦਿਲੇ ਨਹੀਂ ਕਰਦਾ ਲਾਸਟ ਵਾਰੀ ਭਰਾਵਾ ਮੇਰੇ ਮੂੰਹ ਨਹੀਂ ਦਿਖਾ ਦੇ ਖੋਰੇ ਰੱਬ ਮਿਹਰ ਕਰੀ ਦੇਵੇ ਰੱਬ ਤਾਂ ਕਰਦਾ ਹੀ ਆ ਕਿਦਾ ਤੇਰੀ ਦਾਦੀ ਨਹੀਂ ਮਿਹਰ ਕਰਦੀ ਦੇਖ ਹੁਣ ਕਿਦਾ ਦਿਲ ਛੋਟਾ ਕਰਨ ਲੱਗਾ ਆ ਘਬਰਾਉਣਾ ਕਾਤੇ ਆ ਕਰਦਿਆਂ ਨੂੰ ਕਹੀਂ 11 ਵਜੇ ਤਿਆਰ ਰਹਿਣ ਕੱਲ ਨੂੰ ਦਿਖਾਉਣੇ ਆ ਕੁੜੀ ਤੇਰੇ ਵਾਸਤੇ ਹੁਣ ਦੇਖ ਲੈ ਕਿੱਦੇ ਸਮਾਈਲਾ ਮਾਣ ਲੱਗਿਆ ਆ ਵੈਸੇ ਵੁਲਵਰਹੈਂਪਟਨ ਚ ਕਰ ਕਾਫੀ ਖੁੱਲੇ ਖੁੱਲੇ ਆ ਕਾਨੂੰ ਜੀ ਕਰਤਾ ਇੱਥੇ ਵੀ ਛੋਟੇ ਹੀ ਨੇ ਇੱਥੇ ਹੀ ਆ ਬਸ ਖੁੱਲੇ ਸੁਭਾ ਖੁੱਲਾ ਕਰ ਇਹ ਕਰਤਾ ਮੇਰੇ ਪੇਰੈਂਟਸ ਹੈ ਜੀ ਇਹ ਤਾਂ ਤੂਰੀ ਤੋਂ ਵਿਆਹੇ ਆਏ ਨੇ ਤੁਸੀਂ ਦੱਸੋ ਘਰ ਲੱਭਣ ਚ ਕੋਈ ਦਿੱਕਤ ਤਾਂ ਨਹੀਂ ਆਈ ਕਰਤਾ ਜੀ ਅਸੀਂ ਮਿੰਟ ਚ ਲੱਭ ਲੈਨੇ ਆ बस रिश्ता लभण च दिक्कत हुंदी है ले हुण केरा दसे कि ते चज दा रिश्ता लभण वास्ते पहले चज दा बचोला भी लभणा पेंदा है आही ता गलती होगी अच्छा चल हुण किदा गलती सुधार ली ना लभ लिया बचोला हुण किदा तुहाडे मुंडे दी जून भी सुधर जानी है प्लीज डोंट माइंड वैसे मुंडे दे रिश्ते च प्रॉब्लम की आ रही है देखो जी प्रॉब्लम नहीं आ रही जी रिश्ते दे विच ता किदा डिमांड आ रही है ए ना एक्चुअली कुड़ी प्योर पंजाबी लभदे आ नहीं नहीं ए जी कोई गल नहीं बस पंजाबी बोलचाल होवे सेवियां बड़िया स्वाद है पुत्र तुसी बनाई है नहीं जी नहीं एदी वड्डी भैन दे घर रमजान ईद मना रहे सी ओथो आईया ने रमजान ईद हां जी साडी वड्डी बेटी पाकिस्तानी परिवार च ब्याही हुई है रमजान ईद ते कुछ ना कुछ भेजती रहती है जी कुछ काते करदे हैं गड्डी खड़ा ला मैं आपे उतर जाना है इंसल्ट करदे हैं यार तुसी तां दिस इज टू मच ਤੁਸੀਂ ਤਾਂ ਕਿਦਾਂ ਰਸਤਾ ਵੀ ਉਹ ਲੱਭਦੇ ਆ ਕਿ ਨਾਲੇ ਕਿਤੇ ਹਿੰਦੁਸਤਾਨ ਪਾਕਿਸਤਾਨ ਦਾ ਮੈਚ ਨਾ ਦੇਖਿਆ ਹੋਵੇ ਨਾ ਹਿੰਦੁਸਤਾਨ ਤੇ ਪਾਕਿਸਤਾਨ ਦਾ ਮੈਚ ਹੀ ਰਹੇਗਾ ਦੇਖਣ ਨੂੰ ਹੋਰ ਕੰਟਰੀਆਂ ਨੂੰ ਅੱਗ ਲੱਗੀ ਲੱਗਦਾ ਮੈਚ ਦਾ ਆ ਕਰਾਇਆ ਫੜ ਤੇ ਬੱਸ ਤੇ ਚੜ ਖਬਰਦਾਰ ਜੇ ਸਾਡੀ ਗੱਡੀ ਦੇ ਮਗਰ ਵੀ ਭੱਜਿਆ ਤਾਂ ਚਲੋ ਬੈਠੋ ਵੀ ਜੀ ਮੈਂ ਯਾਰ ਜਾਣਾ ਕਿਦਾਂ ਆ ਇੱਥੇ ਤਾਂ ਬੱਸ ਸਟਾਪ ਹੀ ਹੈ ਨਹੀਂ ਕੋਈ ਹੁਣ ਮੈਂ ਕਿੱਦਾਂ ਜਾਣਾ ਹੈ 10 ਤੇ 2000 ਹੈਲੋ ਓ ਮੋਟੇ ਕਿਦਾਂ ਇਹ ਵੀ ਦੱਸ ਜਾਂਦੇ ਕਿਹੜੀ ਬੱਸ ਨੂੰ ਕੋਈ ਪਾਕਿਸਤਾਨੀ ਚਲਾਉਂਦਾ ਹੋਵੇ ਕਿ ਦੌਲਚੇ ਚੜਨਾ ਹੈ ਕਿ ਨਹੀਂ ਹੋਲ ਸ਼ਿਟ ਕਾ ਦੇ ਆ
इस हिसाब नाल मेनू मेरा ब्याह नहीं हुंदा लगदा। तू लगदे दी गल करदा, मैनूं तां लगदा तेरे घर दे तेरे नाल लगदे आ, केड़े किसे पासे नहीं लगदे। वे अपने पंजाबी परिवार दी कुड़ी होगी तां ही हां करांगे ना। वीर वाली बॉडी किहड़ा आपां ज्ञानी दे पेपर दिंदी चक्के लैके आए सी, जाके उत्थे उहनां दे घरे लट गया। उह तां उहनां तों चक्किया नहीं गया, नहीं चक्के बाहर मार दे। जिवें दुनिया जहान दी आखरी कुड़ी हुंदी है। मैनूं कितें दुनिया जहान दी तां पता नहीं, मैं तां कहिंदा कितें यूके दे विच कोई आखरी कुड़ी रह गई होणी आ, केड़ी इहनां नूं नहीं दिखाई मैं। हुण तां लोकां नूं अपणीआं कुड़ियां तां संग आउंदी आ, पर इहनां नूं कितें पसंद ही कोई नहीं आउंदी। ओ तूं चज दी कुड़ी दिखा दिंदा ओए, खोलिया प्यो वाला मैरिज ब्यूरो, मंगिया किसी तेरे कोलो? एक सिंपल जी कुड़ी जेड़ी सिर ते चुन्नी लेंदी होवे, पाठ करदी होवे, देसी महीने हाड़ जेठ सौण दा पता होवे, घर दे कम करदी होवे, साग बनाउणा आंदा होवे, कपड़े लीड़े। मैं समझ गया आ, इन्हां नूं कितां फुलकारी वाली अंजलीना जोली चाहीदी है। आहो, इन्ने गुण तां कुंडली च नहीं हुंदे जिन्ने कुड़ी च भालदे ने। इहो जी कुड़ी तां फिर ऑर्डर ती बनाउणी पैणी है। इंदर तू एक काम कर, कुड़ी आप ही लभ ला, बस कुड़ी नूं साडे विरसे विरासत बारे पता होवे, होवे भावे गैर पंजाबण, सानू कोई इतराज नहीं। अपनी गल ते रहो, विरसा विरासत तां मैं 6 महीने आप नाल लग के सिखा दूंगा। बीजी तुसीं चाह तरो, मैं 2 घंटे दे विच कोई ना कोई कुड़ी घेर के लै गया। बह जा ओए, लख लाणत तेरे ते, तेरे च जट्टा वाली कोई गल नहीं। बीजी आ जिहड़ी गैर पंजाबण वाली गल है ना, ओह मैं जान के कही सी, देखो किवें भज्जिया। लख लाणत तेरे ते। ना भज्जां क्यों ना, जे पहले रिश्ते वेले तुसीं ना भज्जदे ना, हुण मेरी वड्डी कुड़ी 5वीं च ते छोटी कुड़ी नर्सरी च होनी सी। किद्दां तेरे दोवें कुड़ियां ही होणियां सी, किद्दां बोए नहीं मंगदा है तूं? धीआं ही जम्मणियां ने, तां कि मेरे घरदे नूं पता लगे लोकां दीआं धीआं नूं ना किवें करीदी है। इह तां किद्दां ना ही करदे आ, पर संधू दी कुड़ी नूं तां हां होई होआ, उहदा तां कल ब्याह आ। मैं तां पहुंचा संगीत ते, जांदिआं नूं किते मौका ही ना जावे। इक मिंट खड़ जा, मैं वी तेरे नाल ही चलदा। ਕੀ ਪਤਾ ਉੱਥੇ ਕੋਈ ਵਿਰਸੇ ਵਿਰਾਸਤ ਵਾਲੀ ਗਿਆਨੀ ਪਾਸ ਸਿੰਪਲ ਕੁੜੀ ਮਿਲ ਜਾਏ। ਜਦ ਪਹੁੰਚਿਆ ਤੇ ਕਿਤੇ ਗਾਹਾਂ ਵੀ ਗੱਲ ਬਣੂਗੀ। ਕਿੱਦਾਂ ਹੌਸਲਾ ਰੱਖ ਲਾ, ਹਾਏ ਕਿੱਦਾਂ ਦੇਖ ਲਾ, ਪਹਿਲੇ ਦਿਨ ਕਾਲਜ ਲੱਭ ਲਿਆ ਆਪਾਂ ਇਹਦਾ। ਕੋਈ ਨਾ, ਕੀ ਗਏ ਹਾਂ। ਹਾਏ ਹਾਏ ਓਏ, ਪਾਪੀ ਕਿੰਨੀ ਸੋਹਣੀ ਹੈ ਤੇਰੀ। ਇਹ ਫਿਰ ਤੂੰ ਕਾਹਦੇ ਦੇਖਦਾ? तेरी भाभी है, वो मेरी है। चल फिर देख ला। बस आज बाहर आउन सारी एड्रेस पूछ लेना। एड्रेस पूछने तू गाहां उहदे घरे पेपर सिट्टन जाने आ? किदां आउंदी आ ते प्रपोज सिट, फिर की पता मिले ना मिले। फिर As I told you, I also wanted to go there, but I was not having any company, you know. Seriously, I think you should base it. Okay, Dilo, I'll see you tomorrow. Oh, okay. Bye-bye. Bye. Should we go watch a movie today? Dilo, car hai mato. Maala bhai, dekhda ki hai? बिलो जी एक मिनट। हाँ जी। अपना इतने फीस कितनी है जी? वैसे तो फीस 200 पाउंड है, पर कई अदी शक्ल देख के फीस माफ भी कर देंगे ने। देखो, फीस माफ करन ना करन, पर तुसी मैनूं जरूर माफ कर दिओ, क्योंकि तुहानूं मैं गल इदां दी कहण लग्गिआ। दसो, तुसी मेरे नाल व्याह करा लो जी। की व्याह? सिद्धा व्याह? नहीं नहीं, सिद्धा ब्याह नहीं जी, पहला पक ठक करांगे, फिर एंगेजमेंट करांगे, फिर आपा ब्याह करांगे। सिद्धा ब्याह नहीं करदे जी। ब्याह ली बंदे बारे पता होना चाहिदा, कौन है, किथों दा है, फैमिली किदां दी है। देखो जी, मुंह जवानी तां इन्ना कुछ मेरे याद नहीं, पर एक दो मुलाकातां ते तुहानूं पता लग जू मेरे बारे भी मैं की चीज़ हां, इस गल दी गरंटी है। मैं उन्हां कुड़ियां चों नहीं जिहड़ियां एक दो मुलाकातां च मन जाण। फिर तुसी ओह दस दो, तुसी किन्नियां मुलाकातां च मनोगे? जे कहो तां इत्थे एडमिशन लै लैने आपां। हां हां, वेरी फनी, अज इत्थे मेरा लास्ट डे सी, मेरी कोचिंग पूरी हो गई है, तो हुण मैं घरे रह के एग्जाम दी तैयारी करनी है। अच्छा जी। हां जी। वैसे ना किदा मेरी गल दा बिलीव कर ला, किदा घर बैठ के ना पढ़ना मुश्किल हुंदा वा, इत्थे तू 2 दिन होर ला ला, किदा साडे इंद्र नाल तेरी जान पछाण भी चंगी तरह हो जू। मुंडे साडे डायमंड आ, किदा मैं तो गारंटी वाले पेपर ते लिखा ला। ए किथे गई? मैनूं लगदा गारंटी वाले पेपर लैण गई हुण। यार आपां ते तू एड्रेस भी नहीं पुछिया करदा। हां, तू पुछ लैंदा ते उहने किदा तैनूं लिख के दे देणा सी एड्रेस। एड्रेस तो भाई तो हम लभना पैना है। मेरे ते आशिक हो जांदा जे शीशा बोलदा हुंदा, मेरे ते आशिक हो जांदा जे शीशा बोलदा हुंदा। तेरे मुरे ही बोलदा, मेरिया तो नित मेहनत करदा के भरावा इहनूं कोई होर शीशा लै दे, मेरा तो इहनूं देख के हासा निकलदा। बाजवा साहब, ना हुण मैं मेकअप भी ना करा, सवेर दी मुंह ते पाउडर ना भरती पाउण लगी हुई है।
ਤੇ ਚਿੱਬ ਤੇਰੇ ਹਜੇ ਤੱਕ ਵੀ ਨਹੀਂ ਪੱਧਰੇ ਹੋਏ। ਉਹ ਚਿੱਬ ਨਹੀਂ ਕਹਿੰਦੇ ਇਹਨਾਂ ਨੂੰ, ਡਿੰਪਲ ਕਹਿੰਦੇ ਆ। ਡਿੰਪਲ ਬਿੱਲੋ, ਇਸ ਉਮਰੇ ਹੁਣ ਨਵੇਂ ਡਿੰਪਲ ਕਿੱਥੋਂ ਜੰਪੇ? ਸਾਰੀ ਜਵਾਨੀ ਤਾਂ ਤੇਰਾ ਮੂੰਹ ਮੌਕੇ ਨਾਲ ਭਰਿਆ ਹੁੰਦਾ ਸੀ। ਅੱਛਾ, ਹੁਣ ਮੌਕੇ ਦੱਸਦੇ ਹੋ? ਉਦੋਂ ਤਾਂ ਮੈਨੂੰ ਮਿਲਣ ਦੇ ਮੌਕੇ ਭਾਲਦੇ ਰਹਿੰਦੇ ਸੀ। ਬਹੁਤੇ ਛੰਗਣ ਮੰਗਣ ਨਾ ਕਰ, ਮੁੰਡੇ ਵਾਲੇ ਪਹੁੰਚਣ ਵਾਲੇ ਹੀ ਨੇ। ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ। ਬੈਠੋ ਬੈਠੋ ਬੈਠੋ। ਇਹ ਹੈ ਮੇਰਾ ਬੇਟਾ, ਇਹ ਮੇਰੇ ਸ਼ੋਹਰ ਤੇ ਮੇਰੇ ਬੇਟੇ ਦੇ ਚਾਚਾ ਜਾਨ। ਹੋਰ ਸੁਣਾਓ ਭਾਈ ਸਾਹਿਬ, ਕੋਈ ਪਹੁੰਚਣ ਦੇ ਵਿੱਚ ਤਕਲੀਫ ਤਾਂ ਨਹੀਂ ਹੋਈ? ਰਹਿਣ ਦਿਓ, ਤੁਸੀਂ ਦੱਸੋ। ਨਹੀਂ ਨਹੀਂ ਜੀ, ਕੋਈ ਦਿੱਕਤ ਨਹੀਂ ਹੋਈ। ਮੈਂ ਆਪਣੀ ਵੀ ਇੰਟਰੋਡਕਸ਼ਨ ਕਰਾ ਦਿਆਂ ਜੀ। ਮੈਂ ਹਾਂ ਬਲਵੰਤ ਬਾਜਵਾ ਤੇ ਇਹ ਨੇ ਜੀ ਬਿੱਲ। ਮਾਸ਼ਾਅੱਲਾ, ਕੁੜੀ ਤਾਂ ਬਹੁਤ ਸੋਹਣੀ ਹੈ। ਇਹ ਕੁੜੀ ਨਹੀਂ ਜੀ, ਕੁੜੀ ਦੀ ਮਾਂ ਹੈ ਮੇਰੀ ਵਾਈਫ, ਜਾਨੀ ਕਿ ਬਿੱਲੋ। ਪਰ ਅਸੀਂ ਤਾਂ ਸੁਣਿਆ ਸੀ ਕੁੜੀ ਦਾ ਨਾਮ ਬਿੱਲੋ ਹੈ। ਇਹਦੇ ਵਾਂਗੂ ਕੁੜੀ ਦਾ ਨਿਕਨੇਮ ਵੀ ਬਿੱਲੋ ਹੀ ਆ। ਆਵਾਜ਼ ਇੱਕ ਨੂੰ ਮਾਰਦਾ ਹੁੰਦਾ ਸੀ, ਬਾਵਾਂ ਧੀਆਂ ਦੋਨੋਂ ਆਪਸ ਵਿੱਚ ਵੱਜਦੀਆਂ ਫਿਰਦੀਆਂ ਹੁੰਦੀਆਂ ਸੀ। ਇਸ ਕਰਕੇ ਅਸੀਂ ਉਹਨੂੰ ਉਹਦੇ ਅਸਲੀ ਨਾਮ ਜਾਨੀ ਕਿ ਬਿਲਕਿਸ ਤੋਂ ਬੁਲਾਉਂਦੇ ਆ। ਪਰ ਜੋ ਵੀ ਹੈ, ਭਰਜਾਈ ਜੀ, ਰੂਪ ਤੁਹਾਡਾ ਡੁੱਲ ਡੁੱਲ ਪੈਂਦਾ ਹੈ। ਜੇ ਤੁਸੀਂ ਕਿਤੇ ਨੱਕ 'ਚ ਕੋਕਾ ਪਾ ਲਓ ਨਾ, ਅੱਲਾ ਦੀ ਕਸਮ, ਫਿਰ ਤੁਸੀਂ ਮੁਗਲੇ ਆਜ਼ਮ ਦੀ ਨਾਰਕਲ ਹੀ ਲੱਗੋ। ਮੈਂ ਹੁਣੇ ਪਾ ਕੇ ਆਈ। ਮੈਂ ਯਾਦ ਕਰਾ ਦਿਆਂ, ਇਹ ਤੈਨੂੰ ਨਹੀਂ ਕੁੜੀ ਨੂੰ ਦੇਖਣ ਆਏ ਨੇ। ਬਿਲਕਿਸ ਕਿੱਥੇ ਰਹਿ ਗਈ? ਆਓ ਬੇਟੇ, ਇਹ ਹੈ ਜੀ ਬਿਲਕਿਸ। ਇਹ ਮੇਰੇ ਮਰਹੂਮ ਦੋਸਤ ਸੁਲਤਾਨ ਅਹਿਮਦ ਦੀ ਬੇਟੀ ਹੈ। ਉਹਨਾਂ ਦੇ ਇੰਤਕਾਲ ਤੋਂ ਬਾਅਦ ਇਹ ਸਾਡੇ ਕੋਲ ਹੀ ਰਹਿ ਰਹੀ। ਤੇ ਇਹ ਮੇਰੀ ਛੋਟੀ ਬੇਟੀ ਜਸਲੀਨ। ਸਤਿ ਸ਼੍ਰੀ ਅਕਾਲ। ਹੋਰ ਤੁਸੀਂ ਦੱਸੋ ਭਾਈ ਸਾਹਿਬ, ਤੁਹਾਡਾ ਬਿਜ਼ਨਸ ਕੀ ਆ? ਕੁਝ ਦੱਸੋਗੇ ਵੀ ਕਿ ਗੱਲ ਨੂੰ ਮੂੰਹ 'ਚ ਚੱਬੀ ਜਾਓਗੇ? ਉਹ ਜੇ ਗੱਲ ਕਰਨਾ ਹੈ ਉਹ ਤਾਂ ਘੱਟੋ ਘੱਟ ਮੂੰਹ ਤਾਂ ਖਾਲੀ ਕਰਕੇ ਆਉਣਾ ਸੀ। ਖੈਰ ਕਾਕਾ, ਤੂੰ ਦੱਸ, ਤੂੰ ਕੀ ਕਰਦਾ? ਮੈਂ ਜੀ ਕਮਾਲ ਕਰਦਾ। ਮੇਰੇ ਵੱਲੋਂ ਸੌਰੀ। ਸਾਡੇ ਵੱਲੋਂ ਵੀ ਸੌਰੀ ਹੈ, ਸਮਝੋ ਜੀ। ਐਡੀ ਜਲਦੀ ਕੀ ਹੋ ਗਿਆ? ਬਸ ਸਮਝ ਲਓ, ਸਾਡਾ ਮੂਡ ਬਦਲ ਗਿਆ। ਠੀਕ ਹੈ ਜੀ, ਫਿਰ ਅੱਲਾ ਹਾਫਿਜ਼। ਅੱਲਾ ਹਾਫਿਜ਼, ਸਤਿ ਸ੍ਰੀ ਅਕਾਲ। ਚਲੋ ਅੰਮੀ। ਭਰਜਾਈ ਜੀ, ਜਦੋਂ ਮੂਡ ਬਣ ਗਿਆ ਦੱਸ ਦਿਓ। ਕਿਉਂ ਨਾ ਕਰਦੀ? ਕੀ ਕਮੀ ਸੀ ਮੁੰਡੇ 'ਚ? ਮੁੰਡੇ 'ਚ ਕਮੀ ਦਾ ਤਾਂ ਪਤਾ ਨਹੀਂ, ਪਰ ਤੂੰ ਤੇ ਮੁੰਡੇ ਦੇ ਚਾਚੇ ਨੇ ਗੁੱਲ ਖਿਲਾਉਣ 'ਚ ਕੋਈ ਕਮੀ ਨਹੀਂ ਛੱਡੀ। ਵੱਡਾ ਸਲੀਮ ਸਾਰਾ ਨਾਰਕਲੀ ਦੱਸਦਾ ਸੀ, ਉਹਦੇ ਮੂਹਰੇ ਮੂੰਹ ਧੋ ਕੇ ਬਹਿੰਦੀ ਨਾ, ਫਿਰ ਉਹਨੂੰ ਪਤਾ ਲੱਗਦਾ ਨਾਰਕਲੀ ਦਾ ਅਸਲੀ ਰੂਪ। ਨਾ, ਅਸਲੀ ਰੂਪ ਨੂੰ ਮੈਂ ਪ੍ਰੀਤੀ ਸਪਰੂ ਦੀ ਖੱਲ ਪਾ ਕੇ ਬੈਠੀ ਸੀ। ਇਹੀ ਤਾਂ ਹੈ ਮੇਰਾ ਅਸਲੀ ਰੂਪ। ਡਾਡੀ ਡਾਡੀ, ਅਸਲੀ ਰੂਪ ਤਾਂ ਤੇਰਾ ਪੁੱਤ ਦਿਖਾ ਰਿਹਾ। ਆਪ ਤਾਂ ਜਹੀ ਜੀ ਸੀਗੀ ਸੀਗੀ, ਉੱਤੋਂ ਪੁੱਤ ਜੰਮਤਾ ਸਿੱਧਰਾ। ਉਹ ਪਿਓ ਤੇ ਹੀ ਜਾਣਾ ਸੀ। ਡਾਡੀ ਡਾਡੀ, ਡਾਡੀ ਡਾਡੀ, ਡਾਡੀ ਡਾਡੀ, ਤੂੰ ਸਾਲਾ ਘਰ 'ਚ ਦੋ ਡੈਡੀ ਰੱਖੇ ਆ, ਤਾਂ ਪਹਿਲਾਂ ਡੈਡੀ ਤੇਰੇ ਸੰਗ ਚੜ ਗਿਆ, ਜਿਹੜਾ ਤੈਨੂੰ ਦੂਜੀ ਵਾਰੀ ਕਹਿਣਾ ਪੈ ਰਿਹਾ ਡੈਡੀ ਡਾਡੀ। ਡਾਡੀ ਡਾਡੀ, ਸ਼ਰਮ ਕਰ ਸਾਲਾ, ਇਸ ਉਮਰ 'ਚ ਤੇਰੇ ਵਰਗ ਦੇ ਜਵਾਕ ਪੁੰਜੇ ਲੜਦੇ ਚੰਗੇ ਲੱਗਦੇ ਆ, ਤੈਨੂੰ ਬੁੱਢ ਭਲੇਟ ਹੋ ਗਏ, ਆਪ ਲੜਨ ਲੱਗਿਆ ਹੋਇਆ। ਜਵਾਕ ਗਮਲੇ ਚੁਗਣੇ, ਮੇਰਾ ਬਿਲ ਕਿਸ ਨਾਲ ਵਿਆਹ ਕਰਾਓਗੇ ਤਾਂ ਜਵਾਕ ਹੋਣਗੇ ਨਾ ਡੈਡੀ? ਤੇਰੇ ਵਰਗੇ ਸਿੱਧਰ ਨੂੰ ਕੋਈ ਵੀਹਾਂ ਦਾ ਨੋਟ ਨਹੀਂ ਦਿੰਦਾ ਵੀ ਸਿੱਧ ਦੂਗਾ, ਤੇਰੇ ਮੂਹਰੇ 20 ਸਾਲਾਂ ਦੀ ਕੁੜੀ ਕੌਣ ਸਿੱਧ ਦੂ? ਜਦੋਂ ਵੀ ਬਿਲ ਕਿਸ ਦਾ ਰਿਸ਼ਤਾ ਆਉਂਦਾ ਉਦੋਂ ਹੀ ਸਾਲਾ ਭਾਂਡੇ ਭਰਨ ਬਹਿ ਜਾਂਦਾ। ਕਿਉਂ ਨਾ ਬੰਨਾ ਭਾਂਡੇ, ਕਿਉਂ ਬੁਲਾਉਂਦੇ ਬਿਲ ਕਿਸ ਦਾ ਰਿਸ਼ਤਾ? ਤੈਨੂੰ ਪਤਾ ਮੈਂ ਬਿਲ ਕਿਸ ਦੇ ਪਿਆਰ 'ਚ ਪਾਗਲ ਆ ਡੈਡੀ। ਤੂੰ ਵੈਸੇ ਹੀ ਪਾਗਲ ਆ ਬੇਟੇ, ਦਿਮਾਗ ਤੇਰਾ ਉੱਥੇ ਹੀ ਆ, ਆਪ ਤੂੰ ਟੁੱਟੇ ਛਿੱਤਰਾਂ ਨੂੰ ਬਧਿਆ ਹੋਇਆ। ਮੈਨੂੰ ਸਮਝ ਨਹੀਂ ਆਉਂਦੀ ਮੈਂ ਤੇਰਾ ਕੀ ਕਰਾਂ ਜਿੰਮੀ ਬੇਟੇ, ਕੀ ਕਰਾਂ? ਵਿਆਹ ਕਰੋ ਬਿਲ ਕਿਸ ਨਾਲ, ਮੇਰਾ ਵਿਆਹ ਕਰੋ ਨਾ ਡੈਡੀ। ਕਰ ਦਾਂਗਾ ਵਿਆਹ, ਤੇਰੇ ਨਾਲ ਹੀ ਕਰਨਾ, ਹੋਰ ਕਿਹਦੇ ਨਾਲ ਕਰਨਾ ਯਾਰ? ਪਰ ਰੱਬ ਦਾ ਵਾਸਤਾ ਭਾਂਡੇ ਨਾ ਖੜਕਾਇਆ ਕਰ, ਨਹੀਂ ਲੋਕੀ ਗੱਲਾਂ ਕਰਨਗੇ। ਬਾਅਦ ਵਿੱਚ ਤੰਨਾ ਆ ਗਿਆ ਜਿਹੜਾ ਖੜਤਾ ਦਾ ਖੜਕਾ ਖੜਕਾ ਕੇ ਰੱਬ ਨੂੰ ਮਨਾ ਰਿਹਾ। ਡੈਡੀ ਬੇਟੇ ਬੇਚ ਆ ਗਏ ਆ ਗਏ। ਹੈਲੋ ਜੀ, ਲਓ ਜੀ। ਆਂਟੀ ਜੀ, ਬਾਜਵਾ ਅੰਕਲ ਨੇ ਆਣਾ ਸੀ, ਉਹ ਨਹੀਂ ਆਏ? ਪੁੱਤ, ਜਿੰਨਾ ਚਿਰ ਤੱਕ ਬਾਜਵਾ ਸਾਹਿਬ ਨੇ ਮੋਚਣੇ ਨਾਲ ਦਾੜੀ 'ਚ ਧੌਲੇ ਪੁੱਟਣੇ ਸੀ, ਉਹਨੇ ਚਿਰ 'ਚ ਇਸ ਬਿੱਲੋ ਨੇ ਤੇ ਇਸ ਬਿੱਲੋ ਨੇ ਦੋ ਗੇੜੇ ਲਾ ਜਾਣੇ ਸੀ। ਇਸ ਗੱਲ ਦੀ ਸਾਨੂੰ ਬੜੀ ਖੁਸ਼ੀ ਹੈ, ਤੁਹਾਡਾ ਨਾਮ ਵੀ ਬਿੱਲੋ ਹੈ ਤੇ ਸਾਡੀ ਭਤੀਜੀ ਦਾ ਨਾਮ ਵੀ ਬਿੱਲੋ ਹੈ। ਛੋਟੇ ਹੁੰਦਿਆਂ ਦੇ ਅੱਬੂ ਨੇ ਬਿੱਲੋ ਨੂੰ ਆਵਾਜ਼ ਮਾਰਨੀ ਤਾਂ ਬਾਜਵਾ ਸਾਹਿਬ ਨੇ ਹੱਸਣਾ ਕਿ ਦੇਖੋ ਭੈਣ ਜੀ, ਤੁਹਾਡੇ ਖਾਵਨ ਧੀ ਦੇ ਬਹਾਨੇ ਮੇਰੀ ਵਹੁਟੀ ਨੂੰ ਵਾਜਾਂ ਮਾਰਦੇ ਆ। ਦੇਖੋ ਭੈਣ ਜੀ, ਹੱਸਦਿਆਂ ਖੇਡਦਿਆਂ ਕਿੱਦਾਂ ਸਮਾਂ ਬੀਤ ਗਿਆ ਹਨਾ, ਪਤਾ ਹੀ ਨਹੀਂ ਲੱਗਾ। ਹੁਣ ਤਾਂ ਸੁੱਖ ਨਾਲ ਬਿੱਲੋ ਨੂੰ ਵੀ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਆ, ਪਰ ਭੈਣ ਜੀ ਜਿਹੜਾ ਤੁਸੀਂ ਰਿਸ਼ਤਾ ਭੇਜਿਆ ਸੀ ਨਾ, ਉਹ ਨਹੀਂ ਸਾਨੂੰ ਜਚਿਆ। ਲੈ ਫੇਰ ਕੀ ਹੋਇਆ ਭੈਣ ਜੀ? ਬਿੱਲੋ ਤੁਹਾਡੀ ਵੀ ਤਾਂ ਧੀ ਹੈ, ਤੁਸੀਂ ਉਹਨੂੰ ਪਾਲਿਆ, ਜਿਹੜਾ ਮੁੰਡਾ ਤੁਸੀਂ ਉਹਦੇ ਵਾਸਤੇ ਵੇਖੋਗੇ ਉਹ ਠੀਕ ਹੀ ਹੋਵੇ। ਓਹ ਇੰਦਰ ਸਿੰਘ, ਇੱਥੇ ਖੜਾ ਕੀ ਕਰਦਾ ਆ? ਕਿਤਾ 6 ਘੰਟ ਕੱਢ ਲਾ। ਕੀ ਹੋ ਗਿਆ? ਬਿੱਲੋ ਦੇ ਘਰ ਦਾ ਕਿਤਾ ਪਤਾ ਲੱਗ ਗਿਆ ਆ। ਲੈ ਸੱਚੀ? ਹੈ, ਉਹ ਵੈਰੀ ਗੁੱਡ ਯਾਰ, ਹੋਰ ਕੀ ਪਤਾ ਲੱਗਿਆ? ਕਿਤੇ ਮੰਗੀ ਤਾਂ ਨਹੀਂ ਹੋਈ? ਇਹ ਤਾਂ ਫੇਰ ਕਿਦਾਂ ਉਹਦੇ ਪੇ ਤੋਂ ਹੱਥ ਮੰਗੇ ਤੇ ਪਤਾ ਲੱਗਣਾ ਹੈ ਵੀ ਮੰਗੀ ਜਾਂ ਨਹੀਂ।
बट ये भी पता लग गया कि बिलो नाल औखा तो पे मनाना है। कोई ना, पहला बिलो ना मना लिए, फिर आप प्यो तो हाथ भी मंग लांगे। मनाउन नू कहां कि पकौड़े तल दा है, रिच मैन है प्यो दा। ना रिच मैन ने कहा कुड़ी करे बैठा के रखनी होंगी है, उन्हें भी तोड़नी होंगी है। नाले मित्रा तेन पता मित्रा के रेस्टोरेंट का पूरा नौ चलता, दिवाली वाले दिन जलेबियां लैन वाले की लाइन लगी रही है। बस आज जलेबी वाला कॉन्फिडेंस रखना, तू किदा इदा ही उहदे घर जा वड़ना है आपां। ना उहदे घरे जावांगे किहड़े हिसाब नाल, पहले जाके माहौल देख लैने आ, फिर किदा हिसाब ला लांगे। नाले पता लग जो बिल्लू नूं भी असीं किहड़े दर्जे दे आशक आ। आ इत्थे रख आ गलास नूं, तौर पा हुण। बस दो दिन हो गए कुक नूं काम छड्ड के गए नूं, जे कल तक नवा कुक ना आया ना तां आपे किचन संभालियो, मेथे नहीं हुंदा काम। मैं किचन संभालन नूं मैं शक्लों बावरची लगदा, मेथों नहीं हुंदे काम, तेतों कनूं हुंदे आ काम, तेतों तां सिर्फ मेकअप हुंदा। औदी मड़ी वांगू मेकअप नाल मूंह नूं इन्ना लैपरू, मैं तेरी असली शक्ल तक भुल गया भी किदां दी आ। बुलाया मैं पांच चार कुकां नूं, जे कोई चंगा लगे जे लगी मैं आपे सामभ लूंगा। ओ हेलो, तुहाडे चंगा लगण नाल कुछ नहीं होना, उहनां नूं तुसीं भी चंगे लगणे चाहीदे आ। अज तक जिहड़ा भी नौकर भज्जिया ना, तुहाडे टॉर्चर दी वजह नाल भज्जिया। मैं टॉर्चर नूं मैं पलास नाल सालां दे नौ पड़दा रहा। ओ शुक्र करो तुहाडे दादे परदादियां दी लाटरी निकली जिहड़ी हुण तक कम आई जांदी आ, इंग्लैंड च कहिड़ा साला नौकर रखदा। तुहानूं भी मेरे दादा जी ने नौकर ही रख्या सी, भांडे मांजदा मांजदा उहनां दी पोती ही मांज गया। ओ चल मैं तां मांज गया, तूं बड़ा मेरे ते चांदी दा वर्क चाढ़ता, तूं भी तां हुण तक मैनूं मांजी जांदी आ। ਇੰਦਰ ਕਿੱਦਾਂ, ਤੇਰੇ ਸਹੁਰੇ ਦੇ ਘਰ ਅੱਗੇ ਕਿੱਦਾਂ ਰਸ਼ ਕਿੰਨਾ ਲੱਗਿਆ ਹੈ? ਆ ਜਾ ਕੇ ਪੁੱਛ ਲੈਨੇ ਆ। ਹੈ ਗਾਇਸ, ਹੈਲੋ, ਹਾਊ ਆਰ ਯੂ? ਤੁਸੀਂ ਘਰ ਦੇ ਮੋਹਰੇ ਰਸ਼ ਕਿੱਦਾਂ ਪਾਇਆ ਆ? ਸਵਨ ਦੀ ਜੌਬ ਲਈ ਆਇਆ। फिर पता लगना की बोलिया बिल्कुल। जो बोले वो तुसी बोलना, जो करे वो तुसी करना है, तां उनु वधिया लगदा थोड़ा बस। किदा असी तां सजेस्ट करना सी, किदा खाता है अगो किदा लाके आ, उनु जॉब मिलनी है, साडा की है, नहीं मनना थोड़ी मर्जी है। लगदा तेरी गल बन जानी है, इहदा जाके सौहरा टाला अपना बस। गुड मॉर्निंग। गुड मॉर्निंग। हाउ आर यू? हाउ आर यू? क्वाइट वेल। क्वाइट वेल। हाइट। हाइट। What a coincidence! What a coincidence! Khair. Khair. Pehla kithe kam kita? Pehla kithe kam kita? Saale ho mainu ki loda kam karda. Saale ho mainu ki loda kam karda. O je kam nahi karna itthe bhadeve lain aayo. O je kam nahi karna itthe bhadeve lain aayo. O tusi interview den aayo ki lain aayo? Tusi interview den aayo ki lain aayo? Eh ki badtmeezi hai? Eh ki badtmeezi hai? Bahut ho gaya mazak. Bahut ho gaya mazak. Hun hoya. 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 करते जी सारे बाहर। थैंक यू। पर तेन कि अंदर वड़िया? मैं इंदर हाँ जी, सर्वेंट की जॉब ले आया। ओ शुक्र है भरावा, कोई तो नॉर्मल गल करना आया। गुड़ के पूड़े बना लेना। हाँ जी, वेरी सिंपल। देखो गुड़ नूं पानी विच रखो, जदों एफर्टलैसली जदों पानी दे विच गुड़ घुल जाए जी, फिर दो मुठियां आटे दी पाओ, समझ लो आटा पूड़ियां लई तैयार है जी। तजर्बे तो लगता उम्र खासी है, 50 टप गया। सैलरी बेशक घट दे दिओ जी, उम्र ज्यादा ना कहो जी। आई एम अंडर 30। किन्ना का अंडर है? दो चार मिनट रहने हुए 30 वाली लाइन च आउण नूं। हेलो मैडम। आ मुंडा आया सर्वेंट लई। आहो मुंडा तो बड़ा फिट आ। ना फिट नूं तां इहदे कोल हाई जंप लवाउणे आ, घर दे कम जानदा, जे रखणा तां दस। रखणा ही आ, मुंडा तां पूरा हीरो आ, इहनूं रखांगे। गुड मॉर्निंग सर, आई एम हियर फॉर द सर्वेंट्स जॉब। सर्वेंट रखण च बहुत ही तत पड़ती नहीं करी दी। एक्सक्यूज मी। यस प्लीज। तुहाडे हस्बैंड फीमेल दे विच कुछ ज्यादा इंटरेस्ट नहीं ले रहे? मैं कुड़ी दा ट्रायल लेना चाहुंदा। ठीक है, आओ मैडम, तुसी मेरे ट्रायल लो। हाँ। ट्रायल लेना कोई मेचा नहीं लेना, केड़ा अंदर नु चलेया। बस हो गया फैसला, चीचो चीच गनेरियां, दो तेरियां दो मेरियां, दोहा नौकरां नु
दो चार दिन लिए ट्रायल ते रख लेने। मैंनु तो समझ नहीं आती कि थानू मेल नौकर तो प्रॉब्लम किया। प्रॉब्लम है क्योंकि ये मेल भी इस घर दे विच पहला नौकर बन के आया सी ते मैंनु तेरियां आदतां दा पता ते हुण इस मेल नाल बहुता तालमेल करन बारे सोची भी ना। केंदे आ इश्क दे विच अमीर गरीब बन जांदा ते राजा गुलाम ते फिर अपना इंदड़ रेस्टोरेंट ओनर तो कुक क्यों नहीं बन सकता। इंदड़ दा पूरा ध्यान इस गल आले पासे सी कि ओ किसे तरीके बिल्लो दा दिल जित ले ते बाजवा साहब दा ध्यान केड़े पासे आ। इस पासे इंदड़ दा किदा ध्यान ही नहीं गया ता फिर की हुंदा जिहड़ा ध्यान ना देख लेना। पहली रात ही बाजवे दी इज्जत ते टाका बल्ले ओ काका हुण देख किवें पैंदा छापा। अच्छा छड्डूंगा नहीं छड्डूंगा नहीं। छड़ना तो अज मैं नहीं थोनू माफ करी बाजवा अज तेरी बिलो बेवा होन लगी है। बाजवा साहब अच्छा ता थल्ले हो। मैं ता थल्ले हां तुसी किथे चले हो। क्यों पौड़ियां बैंकॉक जा रही हैं मेरा घर है मैं जिथे मर्जी जावा। घर नु कड़ा तुसी बैंकॉक तो कट समझदे हो सब पता मेनू की वे ते आख्या थोड़ी अख ता मेरी दोहा ते आ। हाय मैं मर गई दूजी कौन है। दूजी तू जिद्दण मेरे अड़के चढ़ गए ना दोहा नु कठिया रगड़दा। बाजवा साहब मेनू वार करन ते मजबूर ना करो। ओ वार ता बाजवे दी पिट ते हो जाना सी जे मैं 5 मिनट होर लेट हो जांदा। की ता महाराज ने इज्जत रख ली। महाराज ने ता इज्जत रख ली पर तुसी ता मेड दी इज्जत लुट लेनी सी ना जे मैं ना आउंदी। हुण साली मेड किथों आ गई विच। आई नहीं बुलाई गई है। इत्थे की करदी है। ओ ता अपना काम करदी सी तुसी इत्थे की करदे हो। मैं ता ओदे पिछे तुरया फिरदा जेड़ा साला अपना काम छड्ड के तेरे पिछे तुरया फिरदा। मेरे पिछे कोई नहीं तुरया फिरदा पर तुसी जदे पिछे तुरे फिरदे हो मैं देख लिया। जे दोबारा देख लिया ना ते लत्ता वड़ दूंगी लत्ता। तुरन जोगे नहीं रहना तुसी। ए तुसी देख लिया फिर। ओ यार मैं ही ता देखिया सी साला देखिया भी मैं ते फड़िया भी मैं गया के समझ नहीं आया। ਹੋਰ ਹੁਣ ਤਾਂ ਮੈਂ ਆਟਾ ਵੀ ਗੁੰਨਤਾ ਤੇ ਕਰੇਲਿਆਂ ਨੂੰ ਨੂਣ ਲਾ ਕੇ ਸੁੱਕਣ ਵੀ ਪਾਤਾ ਕਿਉਂਕਿ ਅੱਜ ਆਪਾਂ ਪਰਮੇ ਬਣਾ ਰਹੇ ਹਾਂ ਨਾ। ਕਰੇਲੇ ਤੂੰ ਬਣਾਏਗਾ? ਤੁਹਾਡੇ ਘਰ ਦਾ ਨੌਕਰ ਜੋ ਹੋਇਆ ਕੀ ਤੁਸੀਂ ਬਿਲਕੁਲ ਸਹੀ ਸੁਣਿਆ ਤਾਂ ਹੀ ਤਾਂ ਹੈਰਾਨੀ ਦੇ ਨਾਲ ਤੁਹਾਡੇ ਮੂੰਹ ਦੇ ਵਿੱਚੋਂ ਕੀ ਨਿਕਲਿਆ। ਤੇ ਮੇਰੇ ਪਿੱਛੇ ਮੇਰੇ ਘਰ ਦਾ ਸਰਵੈਂਟ ਬਣ ਗਿਆ। ਬਿੱਲੋ ਜੀ ਬਿੱਲੋ ਜੀ ਲੋਕ ਤਾਂ ਹੀਰਾਂ ਪਿੱਛੇ ਜੋਗੀ ਬਣ ਜਾਂਦੇ ਨੇ ਮੈਂ ਤਾਂ ਫਿਰ ਵੀ ਤੁਹਾਡੇ ਘਰ ਦਾ ਨੌਕਰ ਬਣਿਆ। ਮੈਂ ਕਹਿੰਦਾ ਆਸ਼ਕੀ ਦੀ ਆਸ਼ਕੀ ਤੇ ਪੌਂਡ ਦੇ ਪੌਂਡ। अच्छा जी बड़ा कमर्शियल आशिक है तू। तुसी ये दसो लोगे की दूध चाह कॉफी ठंडा ये सारी चीजा छड के ये सारी चीजा छड के रिया की मेरा दिल। ओह गॉड डिलीवरी तो आई खड़ी है बिल्लो जी पर तुसी दिल का दरवाजा नहीं खोलिया। पुत बिल्लो दरवाजा बंद रखी नवा नौकर रखिया तू चाह कोई आ चुका और कोई आवे ना आवे अरदास दिन दे तीन चक्कर जरूर लगाऊगा। चंगा बिल्लो जी हुस्न हाजिर है मोहब्बत की सजा पाने को मोहब्बत की सजा पाने को कोई पतूं। बाजवे तू अपना मंजा पक्का ही इत्थे डाल इस साले ने तो घर ही कंजर खाना शुरू कर लिया। किधर गए? नहीं छड़ूंगा नहीं छड़ूंगा नहीं छड़ूंगा नहीं छड़ूंगा। एदिया तो दोवां लत्तां नूं संगल पाउणा पैणा एदा तां किला पटाजू। बाजवा साहब अच्छा इधर हो ਹੁਣ ਇਹ ਨਾ ਕਿਹੋ ਕਿ ਮੈਂ ਨੀਂਦ ਚ ਚੱਲ ਰਿਹਾ ਸੀ। ਨੀਂਦ ਚ ਕੁਛ ਨਹੀਂ ਚੱਲ ਰਿਹਾ ਜੋ ਚੱਲ ਰਿਹਾ ਸ਼ਰਮ ਚੱਲ ਰਿਹਾ ਤੇ ਮੈਂ ਸਭ ਚੱਲਣ ਨਹੀਂ ਦੇਣਾ। ਉਹ ਹੈ ਕੀ ਉਸ ਮੇੜ ਦੇ ਵਿੱਚ ਇਹਦੇ ਪਿੱਛੇ ਅੱਧੀ ਅੱਧੀ ਰਾਤ ਨੂੰ ਉੱਲੂ ਵਾਂਗੂ ਜਾਗਦੇ ਰਹਿੰਦੇ ਹੋ ਨਾ ਕਿਸੇ ਨੇਲ ਪੇਂਟ ਦਾ ਪਤਾ ਨਾ ਕੋਈ ਕਲਰ ਚੁਆਇਸ ਉਹ ਡਾਰਕ ਬ੍ਰਾਊਨ ਸ਼ੇਡ ਅੱਜ ਕੱਲ ਕੌਣ ਲਾਉਂਦਾ। ਉਹ ਅਗਲੀ ਨੂੰ ਸੂਟ ਕਰਦਾ ਉਹ ਤਾਂ ਲਾਉਂਦੀਆਂ ਉਹ ਤੇਰੇ ਵਾਂਗੂ ਨਹੀਂ ਅੱਧੀ ਰਾਤ ਨੂੰ ਲਾਲ ਪਲੀਆਂ ਸੁਰਖੀਆਂ ਲਾ ਕੇ ਨੌਕਰਾਂ ਤੇ ਡੋਰੇ ਪਾਉਣੇ। ਉਹ ਲੰਮਾ ਕੋਟ ਤੇ ਕਾਲੀ ਟੋਪੀ ਪਾ ਕੇ ਕੋਈ ਜਸੂਸ ਨਹੀਂ ਬਣ ਜਾਂਦਾ ਨਾ ਤੁਹਾਨੂੰ ਕੀ ਲੱਗਦਾ ਮੇਰਾ ਇੰਦਰ ਨਾ ਕੋਈ ਚੱਕਰ ਹੈ। ਹਾਏ ਇੰਦਰ ਸਾਲੇ ਦਾ ਨਾਂ ਵੀ ਰੱਟਾ ਲਾਈ ਫਿਰਦੀ ਆ ਮੈਨੂੰ ਅਜੇ ਤੱਕ ਅਲੈਕਸਾ ਹੈਂਸਬਰਗ ਦਾ ਨਾਂ ਨਹੀਂ ਯਾਦ ਹੋਇਆ। ਉਹ ਇੰਦਰ ਦਾ ਨਾਂ ਕਿਹੜਾ 10 ਪੰਨਿਆਂ ਦਾ ਜਿਹੜਾ ਯਾਦ ਨਹੀਂ ਹੋਣਾ ਤੁਸੀਂ ਨੌਕਰਾਂ ਨੂੰ ਵਿੱਚ
ਲੈ ਗੱਲ ਨਾ ਬਦਲੋ ਉਹ ਤੂੰ ਬੰਦਾ ਬਦਲੂ ਫਿਰਦੀ ਤੇ ਮੈਂ ਗੱਲ ਵੀ ਨਾ ਬਦਲਾ ਆ ਜਿਹੜਾ ਸ਼ੀਸ਼ੇ ਮੂਹਰੇ 24 ਘੰਟੇ ਖੜ ਖੜ ਕੇ ਪੋਜ਼ ਬਣਾਉਂਦੀ ਫਿਰਦੀ ਹੈ ਤੇਰਾ ਕੀ ਖਿਆਲ ਹੈ ਮੈਨੂੰ ਪਤਾ ਨਹੀਂ ਕਿ ਮਾਮਲਾ ਕਦੋਂ ਬਣਾ ਉਹ ਮੈਨੂੰ ਸ਼ੌਕ ਹੈ ਸ਼ੀਸ਼ੇ ਅੱਗੇ ਖੜੇ ਹੋਣ ਦਾ ਕੋਈ ਇੱਕ ਸ਼ੌਕ ਤੇ ਮੇਰਾ ਪੂਰਾ ਹੋ ਲੈਂਦਾ ਉਹ ਤੂੰ ਇੱਕ ਸ਼ੌਕ ਨੂੰ ਰੋਣੀ ਆ ਉਹ ਤੇਰੇ ਸਾਰੇ ਸ਼ੌਕ ਪੂਰੇ ਕਰਨ ਨੂੰ ਫਿਰਦਾ ਭੈਣ ਦਾ ਮੇਰੇ ਮੂੰਹੋਂ ਗਾਲ ਨਿਕਲਦੀ ਆ ਇੱਕ ਗੱਲ ਕੰਨ ਖੋਲ ਕੇ ਸੁਣ ਲੈ ਅੱਜ ਤੋਂ ਬਾਅਦ ਇਸ ਘਰ ਦੇ ਵਿੱਚ ਜਾਂ ਮੈਂ ਰਹੂੰਗਾ ਜਾਂ ਫਿਰ ਨੌਕਰ ਨੌਕਰ ਠੀਕ ਹੈ ਨੌਕਰੀ ਸਹੀ ਪਰ ਫੀਮੇਲ ਓਨਲੀ ਫੀਮੇਲ ਦਾ ਤਾਂ ਸਾਰਾ ਸਿਆਪਾ ਪਾਇਆ ਹੋਇਆ ਇਸੇ ਕਰਕੇ ਇੰਦਰ ਵਿਚਾਰੇ ਦੇ ਉੱਪਰ ਇੰਨੇ ਘਟਿਆ ਇਲਜ਼ਾਮ ਲਗਾ ਕੇ ਘਰੋਂ ਕੱਢਣਾ ਚਾਹੁੰਦੇ ਹੋ ਪਰ ਮੈਂ ਹੋਣ ਨਹੀਂ ਦੇਣਾ ਹੁਣ ਮੈਂ ਵੀ ਨਹੀਂ ਦੇਣਾ ਨਾ ਕੋਈ ਤੁਹਾਡਾ ਵੰਡ ਹੈ ਔਰ ਨਾ ਹੀ ਟੈਸਟ ਮੈਚ ਬਾਜਵਾ ਮੈਨ ਆਫ ਦਾ ਮੈਚ ਹੈ पढ़ाई हो रही है फिर है तेरे बारे सोच रही सी अच्छा जी शुक्र है रब दा साडी फाइल खुली कुड़ी ने मेरे बारे भी सोचना शुरू किया इंदर तेनू केड़ी गलों मेरे ना प्यार होया गल तो बस इनी सी बहुत वधिया लगी तू तू तुसी सीन में थोड़े करके साइलेंट रखे ना थोड़ी तो मेरे तो सी भी बर्दाश्त नहीं होनी हाँ अच्छा जी आओ वैसे तेरी एफर्ट्स देख के इंप्रेस हुई है मैं बस फिर जैस भी हो जुगी दस थोड़ी सेवा चाह रहा है दसो की हुक्म है फिर कल्ला छड़ दे एग्जाम्स ने मेरे ओ जे एग्जाम ने कल्ले करू छड़ने रल के पर्चे बनाने हां गुड नाइट ओके ओके गुड नाइट गुड नाइट गुड नाइट डू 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 डिंग डिंग टडडिंग टडडिंग डिंग मैडम ओ मैडम ए दसो ਤੁਸੀਂ ਅੱਜ ਡਿਨਰ ਦੇ ਵਿੱਚ ਕੀ ਲੋਗੇ ਕੀ ਹੋਇਆ ਮੋਟਾ ਕਰੋ ਅਲੈਕਸਾ ਨਾਲ ਕਿਉਂ ਵਿਚਾਰੀ ਗੋਰੀ ਨੂੰ ਕਾਲਾ ਕਰਨ ਤੇ ਤੁਲੀ ਹੋਈ ਆ ਉਹ ਤਾਂ ਕਿਸੇ ਵੇਲੇ ਅੱਖ ਚੱਕੇ ਵੀ ਨਹੀਂ ਵੇਖਦੀ ਉਹਨੂੰ ਕੀ ਲੋੜ ਹੈ ਅੱਖ ਚੱਕੇ ਦੇਖਣ ਦੀ ਤੁਸੀਂ ਜੋ ਹਰ ਵੇਲੇ ਤਿਆਰ ਰਹਿੰਦੇ ਹੋ ਫੱਟੇ ਚੱਕਣ ਨੂੰ ਫੱਟੇ ਦਾ ਤਾਂ ਮੈਨੂੰ ਪਤਾ ਨਹੀਂ ਜੇ ਮੈਂ ਅੱਜ ਡੰਗ ਚੱਕ ਲਈ ਨਾ ਤੁਹਾਡੇ ਦੋਹਾਂ ਦੀ ਤੌੜੀ ਲਾ ਦੇਣੀ ਆ ਤੇ ਮੈਂ ਵੀ ਹੱਥ 'ਚ ਚੂੜੀਆਂ ਨਹੀਂ ਪਾਈਆਂ ਕੜਾ ਪਾਇਆ ਕੜਾ ਤੇ ਔਖੇ ਵੇਲੇ ਐਸੇ ਕੜੇ ਨਾਲ ਦੁਸ਼ਮਣਾਂ ਦਾ ਨੱਕ ਭੰਨਣਾ ਸਿਖਾਇਆ ਸਾਡੇ ਬਜ਼ੁਰਗਾਂ ਨੇ ਬਜ਼ੁਰਗਾਂ ਨੇ ਇਹ ਵੀ ਸਿਖਾਇਆ ਹੁਣ ਕਿ ਸਾਲੇ ਫੀਨੇ ਜੇ ਦੀ ਖਾਤਰ ਕਿਵੇਂ ਆਪਣੇ ਘਰ ਵਾਲੇ ਦਾ ਨੱਕ ਫੇੜ ਤੇ ਜਦੋਂ ਘਰ ਵਾਲੇ ਨੂੰ ਘਰ ਵਾਲੀ ਦਾ ਚਸਕਾ ਪੈ ਜੇ ਨਾ ਤੇ ਘਰ ਵਾਲਾ ਨਹੀਂ ਰਹਿੰਦਾ ਹਾਂ ਘਰ ਤਲਾਕ ਤੋਂ ਬਾਅਦ ਘਰ ਵਾਲੀ ਲੈਂਦੀ ਹੈ ਪਿੱਛੇ ਸਿਰ ਵਾਲੇ ਰਹਿੰਦਾ ਤੂੰ ਤਾਂ ਸਾਲੇ ਦੋ ਲਿਆ ਨੂੰ ਫਿਰਦਾ ਨਾਲੇ ਵੋਟੀ ਨਾਲੇ ਘਰ ਚੁੱਪ ਕਰਕੇ ਇਥੋਂ ਤਿੱਤਰ ਹੋ ਜਾ ਨਹੀਂ ਮੈਂ ਤੇਰਾ ਇੱਥੇ ਹੀ ਮੋਰ ਬਣਾ ਦੇਣਾ ਸ਼ਾਬਾਸ਼ ਮੇਰਾ ਮੋਰ ਬਣਾ ਕੇ ਬਾਅਦ ਚ ਇਲੈਕਸ਼ਨ ਨਾਲ ਕੱਲੀ ਪਹਿਲਾਂ ਬੋਲ ਨੂੰ ਫਿਰਦੇ ਨੇ ਦੇਖ ਲਓ ਸਾਲਾ ਕਿਹੋ ਜਿਹਾ ਕੁੱਕ ਬ੍ਰੈਡ ਤੇ ਜੈਮ ਲਾਉਣ ਦੀ ਬਜਾਏ ਉਲਟਾ ਮੇਰੀ ਘਰ ਵਾਲੀ ਨੂੰ ਉਂਗਲ ਲਾਉਣ ਲੱਗਿਆ ਹੋਇਆ ਸਹੀ ਕਹਿ ਰਿਹਾ ਮੈਨੂੰ ਕੈਰੈਕਟਰਲੈਸ ਕਹਿਣ ਤੋਂ ਪਹਿਲਾਂ ਆਪਣੇ ਅੰਦਰ ਛੱਤੀ ਮਾਰ ਕੇ ਦੇਖ ਬਲਵੰਤ ਸਿੰਘ ਬਾਜਵਾ ਆ ਦੇਖ ਲਓ ਹੁਣ ਵੀ ਉਧਰ ਦੇਖ ਰਹੇ ਨੇ ਅਲੈਕਸਾ ਵੱਲ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ ਸੇਠ ਸਾਹਿਬ ਓ ਸੌਰੀ ਸਰਦਾਰ ਸਾਹਿਬ ਮੈਂ ਆਪਣੇ ਅੰਦਰ ਝਾਤੀ ਤਾਂ ਬਾਅਦ ਚ ਮਾਰੂੰਗਾ ਪਹਿਲਾਂ ਤੈਨੂੰ ਚੱਕ ਕੇ ਬਾਹਰ ਕਰੂੰਗਾ ਮੈਂ ਇਕੱਲਾ ਨਹੀਂ ਜਾਊਗਾ ਅਲੈਕਸਾ ਦੀ ਛੁੱਟੀ ਵੀ ਅੱਜ ਦੇ ਨਾਲ ਹੀ ਹੋਊਗੀ ਹਾਂ ਵੈਸੇ ਉਹਦੇ ਡੈਡ ਨੇ ਵਿਗਾੜ ਪਾਉਣ ਤੋਂ ਪਹਿਲਾਂ ਕਿੱਦਾਂ ਤੈਨੂੰ ਕੁੜੀ ਨੂੰ ਆਪਣੀ ਫੇਵਰ ਚ ਕਰਨਾ ਚਾਹੀਦਾ ਸੀ ਹੋਰ ਮੈਂ ਦੋ ਦਿਨਾਂ ਚ ਕਿਤੇ ਵਿਆਹ ਵਾਲੇ ਪੇਪਰਾਂ ਤੇ ਨਾ ਸਾਈਨ ਕਰਾ ਲੈਂਦਾ ਪਿਆਰ ਹੈ ਹੁੰਦਾ ਹੁੰਦਾ ਹੀ ਉਹ ਤੇ ਫੇਰ ਹੋ ਲੈਣ ਦਿੰਦਾ ਪਿਆਰ ਫਿਰ ਉਹਦੇ ਘਰ ਚੋਂ ਤੂੰ ਆਊਟ ਕਰਨਾ ਸੀ ਉਹ ਮੇਰੇ ਬਾਰੇ ਸੋਚਣ ਤਾਂ ਲੱਗੀ ਸੀ ਖੌਰਾ ਦੋ ਦਿਨ ਹੋਰ ਰਹਿਣ ਦਾ ਪੂਰੀ ਤਰ੍ਹਾਂ ਹੀ ਸੋਚ ਲੈਂਦੀ ਕਿਹੜੇ ਕਹਿਣ ਦਾ ਮਤਲਬ ਆ ਪਰ ਤੈਨੂੰ ਕਿਦਾਂ ਉਹਦੇ ਘਰ ਦੇ ਵਿੱਚ ਦੋ ਦਿਨ ਹੋਰ ਰਹਿਣ ਦਾ ਚਾਂਸ ਮਿਲ ਜੇ ਤੇ ਕਿਦਾਂ ਤੂੰ ਮੋਰਚਾ ਫਤਿਹ ਕਰ ਸਕਦਾ ਆ ਯੈਸ 100% ਕਿਦਾਂ ਥੋੜੀ ਪੇਨ ਬੀਅਰ ਕਰ ਸਕਦੇ ਆ ਪਰ ਪੇਨ ਹੋਊ ਕਿੱਥੇ ਪਹਿਲਾਂ ਇਹ ਤਾਂ ਦੱਸ ਇਹ ਤਾਂ ਕਿੱਥੇ ਉਹਦੇ ਡੈਡ ਨੇ ਤੈਨੂੰ ਹਿੱਟ ਕਰਨਾ ਆ ਉੱਥੇ ਹੀ ਤੇਰੇ ਪੇਨ ਹੋਣੀ ਆ ਕਸਮਾ ਉਹਦਾ ਡੈਡੀ ਮੈਨੂੰ ਹਿੱਟ ਕਿਉਂ ਕਰੂਗਾ ਕਿਉਂਕਿ ਕਦੋਂ ਅਸੀਂ ਜਾ ਕੇ ਤੇਰੀ ਦੋ ਦਿਨ ਦੀ ਉਹਦੇ ਕੋਲੋਂ ਪੇਮੈਂਟ ਮੰਗਣੀ ਆ ਉਹਨੇ ਤੈਨੂੰ ਪੇਮੈਂਟ ਦੇਣੀ ਨਹੀਂ ਕਿਦਾਂ ਬੰਦਾ ਚੀਪ ਆ ਕਦੋਂ ਲੜਾਈ ਹੋਣੀ ਉਹਨੇ ਚੱਕ ਕੇ ਤੇਰੇ ਕਸਮ ਮਾਰਨਾ ਆ ਉਹਨੇ ਕਿਦਾਂ ਮਾਰਨਾ ਤੂੰ ਇੰਜਰਡ ਹੋਣਾ ਆ ਫਿਰ ਕਿਦਾਂ ਸੱਟ ਤੇ ਬਹਾਨੇ ਆਪਾਂ ਉਹਨਾਂ ਦੇ ਘਰ ਸਟੇ ਕਰਨਾ ਆ ਯੂ ਗਾਟ ਮਾਈ ਪੁਆਇੰਟ ਯੈਸ ਪਰ ਜੋ ਉਹਦੇ ਡੈਡੀ ਨੇ ਲੜਾਈ ਕੀਤੀ ਹੋ ਨਾ ਚੁੱਪਚਾਪ ਪੈਸੇ ਦੇ ਤੇ ਫਿਰ ਤੇ ਫਿਰ ਆਪਾਂ ਕਿਦਾਂ ਪੈਸੇ ਦੇਣ ਤੋਂ ਕਲੇਸ ਪਾ ਲੈਣਾ ਆ ਤੇ ਕਿਦਾਂ ਸਾਨੂੰ ਬੇਗੜ ਸਮਝਿਆ ਆ ਉਹਦਾ ਪਿਓ ਤਾਂ ਭਾਵੇਂ ਕੋਸਕੇ ਵੀ ਨਾ ਕੋਤ ਕਲੇਸ ਪਾਉਣਾ ਕੰਮ ਮੇਰਾ ਆ ਸਮਝ ਗਿਆ ਜਾਣਦੀ ਆਪਾਂ ਉਹਨਾਂ ਦੇ ਘਰ ਜਾ ਕੇ ਕਲੇਸ ਪਾਉਣਾ ਹੈ ਆਪਣੇ ਸੱਟ ਖਾਣੀ ਹੈ ਤੇ ਉੱਥੇ ਸਟੇ ਕਰਨਾ ਰਾਈਟ ਬਸ ਇਹੀ ਗੱਲ ਆ ਅੰਕਲ ਸਤਿ ਸ੍ਰੀ ਅਕਾਲ ਓਏ ਤੂੰ ਫੇਰ ਆ ਗਿਆ ਅੰਕਲ ਤੁਸੀਂ ਸਾਰੀ ਦਿਹਾੜੀ ਘਰ ਹੀ ਰਹਿੰਦੇ ਹੋ ਤੇ ਤੂੰ ਕੀ ਸੋਚਿਆ ਮੈਂ ਘਰ ਨਹੀਂ ਹੋਊਂਗਾ ਤੇ ਤੇਰਾ ਦਾ ਲੱਗ ਜੂ ਨਾਓ
ਕਿਦਾ ਆਪਣੀ 2 ਦਿਨ ਦੀ ਸੈਲਰੀ ਕਲੇਮ ਕਰਨ ਆਇਆ ਆ ਕਿਹੜੇ ਨੇ ਹਾਰਡ ਵਰਕ ਕੀਤਾ ਆ ਹਾਰਡ ਵਰਕ ਨਹੀਂ ਸਮਾਰਟ ਵਰਕ ਹੱਥ ਹਿਲਾਉਣ ਦੀ ਬਜਾਏ ਹੱਥ ਪਾਉਣ ਨੂੰ ਫਿਰਦਾ ਸੀ ਕੀ ਸਵਾਰਿਆ ਮੇਰਾ 2 ਦਿਨ ਚ ਤੂੰ ਨਾ ਹੋਰ ਕੀ ਮੈਂ 2 ਦਿਨਾਂ ਚ ਅੰਬੀਆਂ ਕੱਟ ਕੇ ਉਹਨਾਂ ਦੇ 4 ਪਾਉਂਦਾ ਚੁੱਪ ਕਰਕੇ ਮੇਰੀ ਸੈਲਰੀ ਦੋ ਨਹੀਂ ਤਾਂ ਅਸੀਂ ਪੁਲਿਸ ਬੁਲਾ ਰਹੇ ਆ ਯੈਸ ਅੱਛਾ ਪੁਲਿਸ ਦੀਆਂ ਧਮਕੀਆਂ ਦੇ ਰਿਆ ਸ਼ਰਮ ਨਹੀਂ ਆਉਂਦੀ ਚੱਕ ਦਫਾ ਤੋ ਇਹਦੇ ਵਿੱਚ ਤਾਂ 5 ਪਾਉਂਡ ਘੱਟ ਨੇ ਹੈ ਨਹੀਂ ਮੇਰੇ ਕੋ ਟੁੱਟੇ ਹੋਏ ਲੈ ਕਿਦਾਂ ਨੀਤਾ ਮਾਰੀਆਂ ਆ ਚਾਡੀਆਂ ਹੈ ਗਰੀਬ ਦਾ ਹੱਕ ਮਾਰਦੇ ਆ ਸਾਲੇ ਕਮੀਨੇ ਆ ਚੱਕ ਦੱਸ ਤੇ ਦਫਾ ਜਾ ਇਥੋਂ ਹੁਣ 5 ਤੋੜੇ ਵੱਧ ਗਏ ਚਲੋ ਕੋਈ ਨਾ ਮੈਂ ਲੰਘਦੇ ਫੜਦੇ ਫੜਾ ਜੂਗਾ ਹੋਰ ਕੋਈ ਲੰਘਣ ਵੰਡ ਦੀ ਲੋੜ ਨਹੀਂ 5 ਪਾਉਂਡ ਆਪਣੇ ਯਾਰ ਦੇ ਮੂੰਹ ਤੇ ਮਾਰ ਜਿਹੜਾ ਤੇਰੀ ਵਕਾਲਤ ਕਰਨਾ ਹੈ ਹੁਣ ਕਿਤੇ ਸੌਰੀ ਤਾਂ ਫੀਲ ਕਰ ਲਾ ਚਲੋ ਅੰਕਲ ਇਹ ਤਾਂ ਹੋ ਗਏ ਪੈਸੇ ਤੁਸੀਂ ਪਰ ਮੇਰੀ ਗਲਤੀ ਲਈ ਮੈਨੂੰ ਮਾਫ ਤਾਂ ਕਰਤਾ ਨਾ ਉਹ ਮੈਂ ਨਹੀਂ ਕਰਨਾ ਤੈਨੂੰ ਮਾਫ ਦੌਰ ਤੋਂ ਬਾਹਰ ਹੋ ਜਾ ਕਿਦਾਂ ਨੇ ਗਿਲਟੀ ਰਹਿਣਾ ਆ ਲਾਈਫ ਟਾਈਮ ਵਾਸਤੇ ਜਿਹਦੇ ਨੂੰ ਮਾਫ ਕਰਕੇ ਪਿਆਰ ਨਾਲ ਗੱਲ ਨਾ ਲਾ ਕੇ ਘਰ ਨੂੰ ਭੇਜ ਦੋ ਗੱਲ ਨਾਲ ਲਾਉਣ ਨੂੰ ਮੇਰੀ ਭੂਆ ਦਾ ਪੁੱਤ ਪੈਸੇ ਮਿਲ ਗਏ ਨਾ ਦੌਰ ਤੋਂ ਬਾਹਰ ਹੋ ਅੰਕਲ ਪੈਸੇ ਤਾਂ ਗੱਲ ਹੀ ਨਹੀਂ ਕੋਈ ਮੈਂ ਤਾਂ ਇੱਥੇ ਮਾਫੀ ਮੰਗਣ ਆਇਆ ਸੀ ਤੇ ਮਾਫੀ ਮਿਲੇ ਬਿਨਾ ਮੈਂ ਇੱਥੋਂ ਜਾਣਾ ਨਹੀਂ ਨਾ ਤੂੰ ਹੁਣ ਜਾਣਾ ਕਿ ਮੈਂ ਤੈਨੂੰ ਧੱਕੇ ਮਾਰ ਕੇ ਬਾਹਰ ਕੱਢਾਂ ਅੰਕਲ ਕਿਦਾਂ ਮਾਫੀ ਕਰ ਲੋ ਧੱਕਾ ਤਾਂ ਕਿਦਾਂ ਇਸ ਉਮਰ 'ਚ ਤੁਹਾਡੇ ਤੋਂ ਵੱਜਣਾ ਨਹੀਂ ਤੂੰ ਫਿਰ ਮੇਰੇ ਧੱਕੇ ਕਦੇ ਚੜਿਆ ਨਹੀਂ ਨਹੀਂ ਤੈਨੂੰ ਲੱਗ ਪਤਾ ਜ਼ਿਆਦਾ ਧੱਕਾ ਹੁੰਦਾ ਕੀ ਆ ਚਲੋ ਮਾਫ ਕਰਤਾ ਨਿਕਲੋ ਬਾਹਰ ਨਹੀਂ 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 ਉਪਰੋਂ ਉਪਰੋਂ ਨਹੀਂ ਐਥੋਂ ਦਿਲੋਂ ਮਾਫ ਕਰੋ ਚਲ ਕਰਤਾ ਦਿਲੋਂ ਮਾਫ ਨਿਕਲੋ ਬਾਹਰ ਕਿਦਾਂ ਕਰਤਾ ਦਿਲੋਂ ਮਾਫ ਤੇ ਹੋਰ ਮੈਂ ਹੁਣ ਪ੍ਰੈਸ ਕਾਨਫਰੰਸ ਬੁਲਾ ਕੇ ਦੱਸਾਂ ਕਿ ਦਿਲੋਂ ਮਾਫ ਕਰਤਾ ਅੰਕਲ ਕਿਦਾਂ ਤੁਸੀਂ ਗਰੇ ਚ ਆ ਵੈਸੇ ਮੈਂ ਤੇ ਪਹਿਲਾ ਬੰਦਾ ਦੇਖਿਆ ਆ ਕਿਦੀ ਜਨਾਨੀ ਤੇ ਕੋਈ ਮਾਰੀ ਅੱਖ ਰੱਖਦਾ ਆ ਉਹਨੂੰ ਕਿਦਾਂ ਦਿਲੋਂ ਮਾਫ ਕਰਦਾ ਆ ਮੈਂ ਕਿਦਾਂ ਤੁਹਾਡੇ ਫੀਟ ਟੱਚ ਕਰ ਸਕਦਾ ਆ ਮੈਂ ਕਦੇ ਜ਼ਿੰਦਗੀ ਚ ਇਦਾਂ ਬੇਗੈਰਤ ਬੰਦਾ ਹੀ ਨਹੀਂ ਦੇਖਿਆ ਤੇਰੀ ਉਹ ਗੰਦੇ ਅੰਡੇ ਦੀ ਅੰਕਲ ਤੁਸੀਂ ਜੁੱਤੀ ਨੂੰ ਹੱਥ ਕਿਦਾਂ ਐਵੇਂ ਨਹੀਂ ਪਾਲਿਆ ਤੁਹਾਨੂੰ ਇੰਦਰ ਤੇ ਪੂਰਾ ਗੁੱਸਾ ਚੜਿਆ ਆ ਇੱਕ ਵਾਰੀ ਤਾਂ ਗੁੱਸਾ ਮੈਂ ਲਾਤਾ ਸੀ ਪਰ ਤੂੰ ਕਹਿ ਕਹਿ ਕੇ ਹੁਣ ਦੁਬਾਰਾ ਚੜਾ ਦੁਬਾਰਾ ਚੜਾਤਾ ਤਾਂ ਤੁਸੀਂ ਕਿਹੜਾ ਇੰਦਰ ਦਾ ਸੈਲ ਪਾੜ ਲਿਆ ਹੁਣ ਤੂੰ ਘਰੋਂ ਮਿੱਥ ਕੇ ਆਇਆ ਕਿ ਮੇਰੇ ਹੱਥੋਂ ਇਹਦਾ ਸਿਰ ਪੜਵਾਉਣਾ ਹੀ ਪੜਵਾਉਣਾ ਉਹਦਾ ਸਿਰ ਪਾੜਨਾ ਬਣਦਾ ਕਿਉਂ ਰੱਖਾਂ ਮੈਂ ਤੁਹਾਡੀ ਜਨਾਨੀ ਤੇ ਮਾੜੀ ਅੱਖ ਨਾ ਮੇਰਾ ਕੀ ਹੱਕ ਬਣਦਾ ਕਿਉਂ ਜੀ ਹਾਂ ਜੇ ਕੋਈ ਬੰਦਾ ਫੀਲ ਕਰਨ ਵਾਲਾ ਹੋਵੇ ਨਾ ਤੇ ਗੱਲ ਕੋਈ ਛੋਟੀ ਨਹੀਂ ਹੈ ਤੂੰ ਤਾਂ ਸਾਲਿਆ ਛੋਟੀ ਸੀ ਤੂੰ ਕਹਿ ਕਹਿ ਕੇ ਵੱਡੀ ਕਰਤੀ ਕਿਤੇ ਇਹ ਨਾ ਹੋਵੇ ਕਿ ਇਹ ਤੋਂ ਪਹਿਲਾਂ ਮੈਂ ਤੇਰੀ ਤੁਹਾਡੀ ਲਾ ਦਾ ਗੰਦੀਆਂ ਕਰਤੂਤਾਂ ਮੈਂ ਕਰਾਂ ਤੁਹਾਡੀ ਇਹਦੀ ਲਾਓ ਅੱਜ ਇਹ ਸਿਰ ਪਾਟੇਗਾ ਤਾਂ ਸਿਰਫ 10 ਦਾ ਪਾਟੇਗਾ ਸਾਲਿਆ ਪਹਿਲਾਂ ਓਏ ਇੰਦਰ ਇਹ ਕੀ ਹੋ ਗਿਆ ਆ ਬਾਜਰਾ ਕਿੱਦਾਂ ਤੂੰ ਪਾਪੀ ਆ 5 ਪਾਉਂਡ ਦਾ ਰਿਫੰਡ ਲੈਣ ਪਿੱਛੇ ਬੰਦਾ ਮਾਰਤਾ ਆ ਮੈਂ ਕਿਤੇ 5 ਪਾਉਂਡ ਵਾਪਸ ਮੰਗਿਆ ਉਹ ਟਾਈਮ ਮੇਰੇ ਕੋਲ ਮਾਫੀਆ ਮੰਗ ਰਿਹਾ ਸੀ ਤੇ ਪੁਲਿਸ ਨੇ ਕਿਤੇ ਮੰਨਣਾ ਆ ਕਿ ਬੰਦਾ ਮਾਫੀਆ ਮੰਗ ਰਿਹਾ ਸੀ ਹੁਣ ਪੁਲਿਸ ਨੂੰ ਦੱਸਣਾ ਪੈਣਾ ਆ ਤੇ ਤਾਂ ਗੁੱਸੇ ਜਾ ਕੇ ਹੱਥ ਚੱਕਿਆ ਗਿਆ ਇੱਧਰ ਦਾ ਤਾਂ ਬੰਦਾ ਚੱਕਿਆ ਗਿਆ ਇੱਕ ਪਲੰਟਰ ਮੇਰੇ ਸਾਲ ਚ ਵੀ ਮਾਰ ਆ ਹਾਏ ਹਾਏ ਕੀ ਹੋ ਗਿਆ ਹਾਏ ਮੈਂ ਮਰ ਗਈ ਆ ਕੀ ਹੋ ਗਿਆ ਹਾਏ ਮੈਂ ਮਰ ਗਈ ਆ ਕੀ ਹੋ ਗਿਆ ਤਾਂ ਤੁਹਾਡੇ ਘਰ ਬੰਦਾ ਮਰਿਆ ਪਿਆ ਤੁਸੀਂ ਕਿੱਦਾਂ ਪਾਣ ਲੱਗੇ ਆ ਡਾਡੀ ਡਾਡੀ ਸਾਲੇ ਮੇਰੇ ਵੱਲ ਕੀ ਦੇਖਦੇ ਹੋ ਮੈਂ ਮਰਿਆ ਨਾ ਹੋਰ ਕਿੱਦਾਂ ਪਲੰਟ ਇਹਦੇ ਸਿਰ ਦੇ ਵਿੱਚ ਵੱਜਿਆ ਫਲਾਈ ਕਰਕੇ ਵਾਹ ਉੱਚੀਆਂ ਨੇ ਗੱਲਾਂ ਮੇਰੇ ਡੈਡ ਦੀਆਂ ਕਿੱਦਾਂ ਇੰਦਰ ਤੂੰ ਠੀਕ ਆ ਵੀਰੇ ਹਾਂ ਆਪਾਂ ਚਾਈਨਾ ਕਦੋਂ ਆਏ ਨਾ ਕਿੱਦਾਂ ਚਾਈਨਾ ਨਹੀਂ ਆਪਾਂ ਯੂਕੇ ਚ ਹੀ ਆ ਫਿਰ ਆ ਚੀਨੀ ਜਿਹਾ ਭਾਈ ਮੇਰੇ ਮੂਹਰੇ ਖੜਾ ਕੀ ਕਰਦਾ ਨਾ ਨਾ ਇੰਦਰ ਆਪਾਂ ਕਿੱਦਾਂ ਬਾਜਵਾ ਸਾਹਿਬ ਦੇ ਘਰ ਆ ਬੁਲਾਓ ਫਿਰ ਬਾਜਵਾ ਸਾਹਿਬ ਨੂੰ ਕਿੱਦਾਂ ਦਿਮਾਗ ਤੇ ਜੋੜ ਪਾ ਇਹੀ ਬਾਜਵਾ ਸਾਹਿਬ ਆ ਆਪਾਂ ਇਹਨਾਂ ਦੇ ਘਰ ਆਏ ਆ ਬਾਜਵਾ ਸਾਹਿਬ ਨੇ ਕਿੱਦਾਂ ਤੈਨੂੰ ਪੈਸੇ ਦਿੱਤੇ ਸੀ ਕਿੱਦਾਂ 5 ਪਾਉਂਡ ਤੇਰੇ ਵੱਲ ਵੱਧ ਆ ਗਏ ਸੀ ਕਿੱਦਾਂ ਫਿਰ 5 ਪਾਉਂਡਾਂ ਪਿੱਛੇ ਨਾ ਪਲੰਟਰ ਚੱਕ ਕੇ ਤੇਰੇ ਸਿਰ ਚ ਮਾਰਿਆ ਕੀ ਬਕਵਾਸ ਕਰ ਰਿਹਾ ਕਿੱਦਾਂ ਮੈਂ ਬਕਵਾਸ ਕਰਦਾ ਆ ਸਾਡੇ ਮੁੰਡੇ ਦੀ ਯਾਦਾਸ਼ਤ ਗਈ ਹੋਆ ਇੰਦਰ ਕਿੱਦਾਂ ਤੇਰੀ ਯਾਦਾਸ਼ਤ ਗਈ ਨਾ ਵੀਰੇ ਇਹ ਯਾਦਾਸ਼ਤ ਕੀ ਹੁੰਦੀ ਹੈ ਤੇਰੀ ਲੈ ਕਰ ਲਾ ਗੱਲ ਕਿਦਾਂ ਉਹਨੂੰ ਇਹ ਵੀ ਨਹੀਂ ਯਾਦ ਯਾਦਾਸ਼ਤ ਕੀ ਹੁੰਦੀ ਆ ਇਟਸ ਅ ਸ਼ਾਰਟ ਟਰਮ ਮੈਮਰੀ ਲਾਸ ਇੱਕ ਦਿਨ ਚ ਆਪੇ ਆ ਜਾਂਦੀ ਆ ਨਹੀਂ ਨਹੀਂ ਇਹਨੂੰ ਕਿਦਾਂ 3-4 ਦਿਨ ਲੱਗਣੇ ਆ ਵਾਇਸੋ ਇਹ ਹਨਾ ਕਿਦਾਂ ਲੇਜੀ ਆ ਹਰ ਕੰਮ ਨੂੰ ਟਾਈਮ ਲਾਉਂਦਾ ਆ ਮੈਂ ਐਂਬੂਲੈਂਸ ਨੂੰ ਫੋਨ ਕਰਦੀ ਆ ਹੈ ਇਹ ਕੌਣ ਭੈਣ ਲੱਗਦੀ ਆ ਪਰ ਤੁਹਾਡੀ ਅਕਲ ਤਾਂ ਮਿਲਦੀ ਨਹੀਂ ਸਾਲਿਆ ਤੇਰੀ ਲੱਗਦੀ ਆ ਸਤਿ ਸ਼੍ਰੀ ਅਕਾਲ ਭੈਣ ਜੀ ਸਤਿ ਸ਼੍ਰੀ ਅਕਾਲ ਇਹਨੂੰ ਹਸਪੀਟਲ ਲੈ ਕੇ ਚੱਲੋ ਨਾ ਕਿਦਾਂ ਹਸਪੀਟਲ ਨਹੀਂ ਲੈ ਕੇ ਜਾਣਾ ਆ ਹਸਪੀਟਲ ਲੈ ਕੇ ਗਏ ਤਾਂ ਗੱਲ ਬਾਹਰ ਜਾਣੀ ਆ ਗੱਲ ਬਾਹਰ ਜਾਣੀ ਬਾਜਵਾ ਸਾਹਿਬ ਨੇ ਅੰਦਰ ਜਾਣਾ ਆ ਨਾ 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 ਹਸਪਤਾਲ ਨਾਲ ਲੈ ਕੇ ਜਾਇਓ ਕਰੀ ਟਕੋਰ ਕਰ ਲੈਨੇ ਆ ਟਕੋਰ ਕਰਨ ਨੂੰ ਕਿਦਾਂ ਉਹ ਅੰਗੂਠਾ ਠੁਕਿਆ ਆ ਕਿਦਾਂ ਯਾਦਾਸ਼ਤ ਗਈ ਆ ਇਹਦੀ ਓਹੋ ਇਹਨੂੰ ਰੂਮ 'ਚ ਤਾਂ ਸ਼ਿਫਟ ਕਰੋ ਮੈਂ ਸੁਣਿਆ ਤੇਰੀ ਯਾਦਾਸ਼ਤ ਚਲ ਗਈ ਹਾਂਜੀ ਅੱਜ ਗਈ ਆ ਤੈਨੂੰ ਮੈਂ ਤਾਂ ਯਾਦ ਆ ਨਾ ਤੂੰ ਮੇਰੇ ਬਿਲਕੁਲ ਯਾਦ ਨਹੀਂ ਬਿੱਲੋ ਡਰਾਮੇ ਬੰਦ ਕਰ ਕੀ ਲੋੜ ਸੀ ਸਾਰਾ ਕੁਝ ਕਰਨ ਦੀ ਜੋ ਫਲਾਵਰ ਸੀ ਤਾਂ ਕੋਈ ਹੋਰ ਚੀਜ਼ ਮਾਰ ਦਿੰਦੇ ਫਿਰ ਤੇਰੀ ਜਾਨ ਪਿਆਰੀ ਨਹੀਂ ਜਾਨ ਕਿਨੂੰ ਨਹੀਂ ਪਿਆਰੀ ਹੁੰਦੀ ਪਰ ਪਤਾ ਤੂੰ ਮੇਰੀ ਜਾਨ ਤੋਂ ਵੀ ਪਿਆਰੀ ਆ ਹੁਣ ਤਾਂ ਜੱਟ ਫਸੂਗਾ ਜੱਪ ਸਾਊਗਾ
फसन दे चांसेस ज्यादा लगते ने। हां मेनू भी तेरे फसन दे चांसेस ज्यादा लगते ने। मैं तेरे फसन दी गल कर रही हां। अच्छा ध्यान रख, हुण ता सारा जट दा ध्यान तेरे ते है। मैं कैश करा नहीं। ਤੁਸੀਂ ਮੈਨੂੰ ਕੈਸ਼ ਕਰਨਾ ਮੰਗਦੇ ਆ? ਐਕਸਕਿਊਜ਼ ਮੀ, ਨੋ ਨੋ, ਆਈ ਮੀਨ ਕਿਦਾਂ ਤੁਸੀਂ ਬੁੱਕ ਕਿਹੜੀ ਪੜ੍ਹਦੇ ਆ? ਆਮ ਅ ਮੈਡੀਕਲ ਸਟੂਡੈਂਟ। ਓ ਵਾਓ, ਵਾਟ ਅ ਕੋਇਨਸੀਡੈਂਸ। ਮੈਂ ਵੀ ਕਿਦਾਂ ਮੈਡੀਕਲ ਦੇ ਵਿੱਚ ਟੌਪ ਕੀਤਾ ਆ। ਟੌਪ ਕੀਤਾ ਆ? ਵਾਓ, ਵੈਰੀ ਨਾਈਸ। ਮੈਂ ਮੈਡੀਕਲ ਦੇ ਵਿੱਚ ਡਿਗਰੀ ਲੈ ਕੇ ਨਾ ਫੇਰ ਕਿਦਾਂ ਮੈਂ ਰੈਡਿੰਗ ਦੇ ਵਿੱਚ ਆਪਣਾ ਮੈਰਿਜ ਬਿਊਰੋ ਖੋਲਿਆ ਆ। ਵਾਟ? ਮੈਡੀਕਲ ਦੀ ਡਿਗਰੀ ਤੇ ਮੈਰਿਜ ਬਿਊਰੋ, ਇਹ ਕੀ ਕੰਬੀਨੇਸ਼ਨ ਆ? ਇਹ ਵੀ ਤਾਂ ਕਿਦਾਂ ਮੈਡੀਕਲ ਦੀ ਐਡਵਾਂਸ ਸਟੱਡੀ ਆ। ਇਹਦੇ ਵਿੱਚ ਕਿਦਾਂ ਹਾਰਟ ਸਰਜਰੀ ਨਹੀਂ ਕਰਨੀ ਹੁੰਦੀ, ਹਾਰਟ ਨਾਲ ਹਾਰਟ ਜੋੜਨਾ ਹੁੰਦਾ ਆ, ਬਾਇਓਲੋਜੀ ਤੇ ਬਾਅਦ ਚ ਆਪੇ ਸ਼ੁਰੂ ਹੋ ਜਾਂਦੀ ਆ। ਯੂ ਵੈਰੀ ਫਨੀ ਕਸ਼ਮੀਰ ਜੀ। ਯਾ ਵੈਰ ਆਈ ਐਮ। ਬਟ ਕਿਦਾਂ ਮੈਂ ਤੁਹਾਨੂੰ ਇੱਕ ਸਵੀਟ ਜਿਹਾ ਕੁਐਸਚਨ ਪੁੱਛ ਸਕਦੀ ਆ? ਹਾਂਜੀ। ਇਸੇ ਤੁਹਾਡੇ ਘਰ ਦਿਆਂ ਨਹੀਂ, ਤੁਹਾਡੇ ਵਾਸਤੇ ਕੋਈ ਬੁਆਏ ਟੋਲੀ ਆ ਜਾਂ? ਮੇਰੇ ਵਾਸਤੇ ਬੁਆਏ? ਮੈਂ ਆਪੇ ਟੋਲੂੰਗੀ। ਦੈਟਸ ਨਾਈਸ। ਵੈਸੇ ਤੁਸੀਂ ਕਿਦਾਂ ਦਾ ਬੁਆਏ ਲੱਭਦੇ ਆ? मेरी पहली कंडीशन तो ये है कि उन्हें मेडिकल ना कीती होवे। मेनू सेम प्रोफेशन दा हस्बैंड नहीं चाहिदा। पहली कंडीशन तो किदा बत्ते ही आओ तो मैं पास करदा ही आ। होर केड़ी कंडीशन है? ओ भी बोल ला फिर। हुन मैं नहीं बोल सकदी कश्मीर जी, जे मेरे डैडी ने देख लिया ना उन्होंने बोलना शुरू कर देना तां मैं चल दियां। ठीक है, इट वाज नाइस मीटिंग यू, बाय। ਹੈਵੀ ਕਸ਼ਮੀਰ ਸਿਆ, ਮੈਡੀਕਲ ਤਾਂ ਹੁਣ ਕਿਦਾਂ ਕੀਤੀ ਕਰਾਈ ਉਹ ਮਿਲਣੀ ਆ। ਇੰਦਰ ਇੰਦਰ, ਓਹ ਕੰਗ੍ਰੈਚੁਲੇਸ਼ਨ। ਕੀ ਹੋਇਆ ਓਏ? ਮੈਨੂੰ ਪਿਆਰ ਹੋ ਗਿਆ ਯਾਰ। ਹਾਂ ਫਿਰ ਕੰਮ ਕਰ। ਹਾਂ ਪੈਰਾਸੀਟਾਮੋਲ ਦੀ ਗੋਲੀ ਲੈ ਕੇ ਨਾ ਚੁੱਪ ਕਰਕੇ ਇੱਥੇ ਮੇਰੇ ਨਾਲ ਪੈ ਜਾ। ਕਿਦਾਂ ਮੈਂ ਸਰਦ ਗਰਮ ਨਹੀਂ ਹੋਇਆ? ਮੈਨੂੰ ਕਿਤੇ ਸੱਚਾ ਪਿਆਰ ਹੋ ਗਿਆ ਯਾਰ। ਤਾਂ ਭਰਾਵਾ ਹਰ ਹਫਤੇ ਸੱਚਾ ਪਿਆਰ ਹੁੰਦਾ, ਪਰ ਜਦੋਂ ਤੱਕ ਤੂੰ ਆਪਣੇ ਸੱਚੇ ਪਿਆਰ ਬਾਰੇ ਆਪਣੇ ਸੱਚੇ ਪਿਆਰ ਨੂੰ ਦੱਸਦਾ, ਉਦੋਂ ਤੱਕ ਤੇਰੇ ਸੱਚੇ ਪਿਆਰ ਨੂੰ ਕਿਸੇ ਹੋਰ ਨਾਲ ਸੱਚਾ ਪਿਆਰ ਹੋ ਜਾਂਦਾ। ਕਿਦਾਂ ਪਿਆਰ ਮੇਰਾ ਸੱਚਾ ਹੁੰਦਾ ਆ, ਬਟ ਇਨ ਬਿਟਵੀਨ ਕੋਈ ਕਲਾਇੰਟ ਆ ਜਾਂਦਾ ਆ, ਉਹਨੂੰ ਮੈਂ ਮਨਾ ਨਹੀਂ ਕਰ ਸਕਦਾ, ਉਹਨੂੰ ਮੈਂ ਕਹਿੰਦਾ ਭਰਾਵਾ ਤੂੰ ਲੈ ਜਾ। ਬਟ ਹੁਣ ਮੈਂ ਸੋਚਦਾ ਕਿ ਮੈਂ ਲੋਕਾਂ ਦੇ ਵਿਆਹ ਕਰਾਈ ਜਾਂਦਾ, ਕਿਦਾਂ ਹੁਣ ਮੇਰਾ ਵੀ ਮਨ ਕਰਦਾ ਮੇਰੇ ਆਪਣੇ ਬਾਲ ਬੱਚੇ ਮੇਰੇ ਹੋ ਲੈਣ ਦੇ। ਭਰਾਵਾ ਤੂੰ ਉਹਨਾਂ 'ਚ ਕਿੱਦਾਂ ਅਡਾਪਟ ਕਰ ਲਈ? ਆਪਾਂ ਤਾਂ ਵੈਸੇ ਵੀ ਰਿਸ਼ਤੇਦਾਰ ਬਣਨ ਵਾਲੇ ਹਾਂ। ਕਿਵੇਂ? ਜੱਫੀ ਪਾ ਪਹਿਲਾਂ ਘੱਟ ਕੇ ਪਾਲਾ। ਦੱਸ ਤਾਂ ਸਹੀ, ਆਪਾਂ ਸਾਂਢੂ ਬਣਨ ਵਾਲੇ ਹਾਂ। ਮੈਨੂੰ ਸੱਚਾ ਪਿਆਰ ਤੇਰੀ ਸਾਲੀ ਨਾਲ ਹੋਇਆ ਆ। ਇਹ ਗੱਲ ਮੇਰੀ ਸਾਲੀ ਨੂੰ ਤਾਂ ਨਹੀਂ ਦੱਸੀ? ਬਸ ਫਿਰ ਦੱਸੀ ਬਿਨਾ। ਜੇ ਕਿਤੇ ਇਹ ਗੱਲ ਬਾਜੂ ਨੂੰ ਪਤਾ ਲੱਗੀ ਨਾ, ਹੁਣ ਤੱਕ ਤਾਂ ਮੇਰੀ ਨਕਲੀ ਜਾ ਦੱਸ ਗਈ ਹੈ। ਫਿਰ ਇਥੋਂ ਅਸਲੀ ਲਾਸ਼ਾਂ ਜਾਣਗੀਆਂ, ਅਸਲੀ ਲਾਸ਼ਾਂ। ਜਿੰਮੀ, ਇਹ ਸਾਲਾ ਇੰਦਰ ਤਾਂ ਟੱਲੇ ਵਾਲੇ ਸਾਹ ਤੱਕ ਘਰੇ ਧੂਣੀ ਜਮਾ ਕੇ ਬਹਿ ਗਿਆ। ਕਦੋਂ ਇਹਦੀ ਯਾਦਦਾਸ਼ਤ ਵਾਪਸ ਆਊਗੀ ਤੇ ਕਦੋਂ ਮੈਂ ਤੁਹਾਡੇ ਮਾਰ ਮਾਰ ਕੇ ਇਹਨੂੰ ਘਰੋਂ ਬਾਹਰ ਕੱਢੂਗਾ। ਡਾਡੀ ਡਾਡੀ, ਸਾਲਾ ਮੈਂ ਝੁੰਮਰ ਤੇ ਬੈਠਾ ਜਿਹੜਾ ਉੱਪਰ ਨੂੰ ਮੂੰਹ ਚੱਕਿਆ, ਤੇਰੇ ਤੋਂ ਅੱਖਾਂ ਚੱਖਾਂ ਪਾ ਕੇ ਨੀ ਗੱਲ ਕਰਦੀ। ਕਿਵੇਂ ਪਾਵਾਂ ਅੱਖੀਆਂ ਚੱਖੀਆਂ? ਤੁਸੀਂ ਡੈਡੀ ਹੋ ਮੇਰੇ, ਬਿਲਕੁਲ ਥੋੜੀ ਹੋ। ਤੂੰ ਮੈਥੋਂ ਕਿਤੇ ਚਪੇੜ ਨਾ ਖਾ ਲਈ। ਯਾਦਦਾਸ਼ ਵਾਪਸ ਲਿਆਉਣ ਦਾ ਫਾਰਮੂਲਾ ਲੱਭ ਗਿਆ ਡੈਡੀ? ਰੱਬ ਦਾ ਵਾਸਤਾ, ਜੇ ਕੋਈ ਏਦਾਂ ਦਾ ਫਾਰਮੂਲਾ ਮਿਲਿਆ ਤਾਂ ਦੱਸ ਕਿ ਮੈਨੂੰ ਗਮਲਾ ਵੀ ਨਾ ਮਾਰਨਾ ਪਵੇ ਤੇ ਯਾਦਦਾਸ਼ਤ ਵੀ ਚੱਲ ਜਵੇ। ਹੁਣ ਕਿਹਦੀ ਯਾਦਦਾਸ਼ ਭੇਜਣੀ ਹੈ? ਸਾਲਾ ਤੇਰੀ, ਘੱਟੋ ਘੱਟ ਮੈਨੂੰ ਡੈਡੀ ਕਹਿਣਾ ਤਾਂ ਭੁੱਲੇਗਾ। ਜਿੱਥੇ ਚਾਰ ਬੁੜੀਆਂ ਬੈਠੀਆਂ ਹੁੰਦੀਆਂ, ਸਾਲਾ ਉੱਥੇ ਆ ਕੇ ਕਹੂ ਉਹ ਵੀ ਦੋ ਵਾਰੀ ਡੈਡੀ ਡੈਡੀ, ਤੇ ਤੂੰ ਵੀਰ ਜੀ ਨਹੀਂ ਕਹਿ ਹੁੰਦਾ। ਕਿਸੇ ਨੂੰ ਬਿਜਲੀ ਦੇ ਝਟਕੇ ਲਵਾਏ ਜਾਣ ਤੇ ਉਹਦੀ ਯਾਦਦਾਸ਼ ਵਾਪਸ ਆ ਸਕਦੀ? ਛੋਟੇ ਵੀਰ, ਸਾਲੇ ਝਟਕੇ ਲਾਉਣੇ ਆ, ਕੋਈ ਸੁੱਤੇ ਪੈਦਾ ਅੰਗੂਠਾ ਨਹੀਂ ਲਾਉਣਾ, ਨਾਲ ਜਦੋਂ ਉਹਨੂੰ ਕਰੰਟ ਲੱਗੂ ਤਾਂ ਉਹਨੂੰ ਪਤਾ ਨਹੀਂ ਲੱਗੂ। ਉਹਦਾ ਤਰੀਕਾ ਵੀ ਹੈ ਮੇਰੇ ਕੋਲ। ਡੈਡੀ ਡੈਡੀ, ਤੁਹਾਨੂੰ ਕੀ ਲੱਗਦਾ ਇਹ ਪਹਿਲੇ ਮਾਈਕ੍ਰੋਵੇਵ ਖੋਲੇਗਾ ਜਾਂ ਕੁਛ ਹੋਰ? ਕੁਛ ਹੋਰ ਨੂੰ ਅੰਦਰ ਇੰਜਣ ਧਰਿਆ ਜਿਹੜਾ ਖੋਲਣ, ਮਾਈਕ੍ਰੋਵੇਵ ਖੋਲਣ ਲੱਗਿਆ। ਹੁਣ ਤੂੰ ਮੂੰਹ ਨਾ ਖੋਲੀ, ਕਰੰਟ ਤਾਂ ਲੱਗਿਆ ਨੀ। ਤੇ ਪਲੱਗ ਕਿਹੜਾ ਲੱਗਿਆ ਬੇਟੇ ਮੂੰਹ ਤੇਰੇ? ਪਹਿਲਾਂ ਨਹੀਂ ਬੋਲ ਕੇ ਦੱਸ ਸਕਦਾ ਸੀ? ਤੁਸੀਂ ਬੋਲਣ ਨੂੰ ਮਨਾ ਕੀਤਾ ਸੀ। ਸਾਲਿਆ, ਮੈਂ ਕੰਮ ਦੀ ਗੱਲ ਬੋਲਣ ਨੂੰ ਥੋੜਾ ਮਨਾ ਕੀਤਾ ਸੀ, ਉਹ ਦੁਬਾਰੇ ਖੋਲਣ ਲੱਗਿਆ। ਪਲੱਗ ਲਾਓ। ਹਟ
ਮਾਰ ਮਾਰ ਕੇ ਮੇਰਾ ਗੁੱਟ ਲਾਉਣਾ ਤੇ ਤੇਰੀ ਜਾਨ ਬਚਾਉਣ ਵਾਸਤੇ ਨਾ ਕਿਤੇ ਤੇਰੀ ਗਰਦਨ ਲਾਉਣੀ ਪਈ ਮੈਂ ਉਹ ਵੀ ਲਾ ਸਕਦਾ ਹਾਂ ਪਾਗਲ ਹੋਇਆ ਆ ਕਿਤੇ ਇਹ ਚ ਵੀ ਕਿਤੇ ਕਰੰਟ ਆ ਸਕਦਾ ਆ ਜੇ ਮੈਂ ਖੰਤ ਮਾਰ ਨਹੀਂ ਤੇਰੇ ਕਿੱਦਾਂ ਕਰਦਾ ਆ ਉਹ ਯਾਰ ਇੱਕ ਤੋਂ ਝਟਕੇ ਤਾਂ ਮੈਂ ਖੁੰਦਕ ਚ ਲਵਾਉਣੇ ਆ ਸਾਰੇ ਕਿਰਲੇ ਜੇ ਲਵਾਓ ਫਿਰ ਪਰ ਸੌਣ ਲੱਗੇ ਯਾਰ ਜਦੋਂ ਇਹਨੂੰ ਮੈਂ ਪੜਦਾ ਡੈਡੀ ਡੈਡੀ ਇਹ ਤਾਂ ਦੋਵੇਂ ਚਿਮੜ ਗਏ ਹੁਣ ਬਚਾਓ ਕੌਣ ਵੇ ਵੱਧ ਕਰੋ ਜਾਨ ਬਚ ਗਈ ਬਿਜਲੀ ਤੋਂ ਭਾਵੇਂ ਮੈਂ ਬਚ ਜਾਂਦਾ ਪਰ ਤੇਰੀ ਘੁੱਟ ਨੇ ਅਟੈਕ ਲਿਆ ਤਾ ਸੀ ਯਾਰ ਸੌਰੀ ਯਾਰ ਕਿਤੇ ਡਾਂਗ ਤੇਰੇ ਜ਼ੋਰ ਦੀ ਵੱਜ ਗਈ ਓਏ ਜ਼ੋਰ ਦੀ ਓਏ ਡਾਂਗ ਤਾਂ ਬਾਹਰ ਦੇ ਆਰ ਪਾਰ ਕੱਢ ਦੇਣੀ ਸੀ ਜਿੰਮੀ ਮੈਨੂੰ ਲੱਗਦਾ ਯਾਦਾਸ਼ਤ ਵਾਪਸ ਆ ਗਈ ਚੱਲ ਜਾ ਕੇ ਦੇਖੀਏ ਇੰਦਰ ਪੁੱਤਰ ਇੰਦਰ ਤੈਨੂੰ ਕਰੰਟ ਲੱਗ ਗਿਆ ਸੀ ਕਿਤੇ ਲੱਗਿਆ ਤਾਂ ਹੈ ਸੀ ਕਿਤੇ ਡੰਡੇ ਮਾਰ ਮਾਰ ਛਡਾਇਆ ਹੈ ਤੈਨੂੰ ਮੈਂ ਤੇ ਨਾ ਕਿਤੇ ਮੈਂ ਵੀ ਫੜਿਆ ਗਿਆ ਸੀ ਪਰ ਮੇਰੇ ਤਾਂ ਕੁਛ ਵੀ ਯਾਦ ਨਹੀਂ ਤੈਨੂੰ ਮੈਂ ਯਾਦ ਕਰਾਂ ਨਹੀਂ ਆ ਜਾ ਕਰੰਟ ਲੱਗ ਕੇ ਵੀ ਕੁਛ ਯਾਦ ਨਹੀਂ ਆਇਆ ਇੰਪ੍ਰੈਸਿਵ ਡੈਡ ਕਰੰਟ ਨਾਲ ਲੋਕ ਸੜਦੇ ਤਾਂ ਕਈ ਵਾਰੀ ਵੇਖਿਆ ਸਾਲੇ ਗਰਾਰੇ ਕਰਦੇ ਪਹਿਲੀ ਵਾਰੀ ਵੇਖਿਆ ਕਿਦਾਂ ਇੱਥੇ ਆ ਪੇਨ ਕੀ ਹੋ ਗਿਆ ਕਿਦਾਂ ਦਿਲ ਕਿਦਾਂ ਛੱਡ ਦਾ ਆ ਸਵੈਲਿੰਗ ਹੋਈ ਆ ਕਿਹੜੀ ਹੱਡੀ ਟੁੱਟੀ ਹੋ ਆ ਉਦਾਂ ਮੈਂ ਆਪ ਬੜਾ ਹੈਰਾਨ ਆ ਕਿੰਨਾ ਮੈਂ ਜ਼ੋਰ ਤੇਰੇ ਤੇ ਲਾਇਆ ਤੇਰੀ ਹੱਡੀ ਬਚ ਕੇ ਦਾ ਗਈ ਚਾਂਸ ਤਾਂ ਹੈ ਨਹੀਂ ਸੀ ਕੋਈ ਉਹ ਤੂੰ ਯਾ ਪਰਵਰਦਗਾਰ ਕਹਿ ਕੇ ਐਂ ਡਾਂਗ ਚਲਾਈ ਜਿਵੇਂ ਕਰੰਟ ਨਹੀਂ ਕਬਜ਼ਾ ਛਡਾਉਣਾ ਹੁੰਦਾ ਲੈ ਕਦੋਂ ਕਰੰਟ ਨੇ ਫੜਿਆ ਹੁੰਦਾ ਨਾ ਬੰਦੇ ਨੂੰ ਉਦੋਂ ਫਿਰ ਪੁੱਛ ਕੇ ਥੋੜਾ ਮਾਰ ਹੁੰਦੀ ਵੀ ਤੇਰੇ ਕਿੱਥੇ ਮਾਰਾਂ ਮੈਂ ਉਹ ਪੁੱਛ ਕੇ ਨਾ ਮਾਰੇ ਬੰਦਾ ਦੇਖ ਕੇ ਤਾਂ ਮਾਰ ਸਕਦਾ ਤੂੰ ਤਾਂ ਕਰੰਟ ਹਟੇ ਤੋਂ ਬਾਅਦ ਵੀ ਲੱਗਿਆ ਰਿਹਾ ਪਤੰਦਰਾ ਉਹ ਤਾਂ ਕਿੱਦਾਂ ਫਿਰ ਮੇਰਾ ਫਲੋ ਬਣਿਆ ਸੀ ਮੈਂ ਕਿਹਾ ਫਿਰ ਲੱਗੇ ਉਹ ਤਾਂ ਹੈ ਹੀ ਆ ਜੋੜ ਮਾਸਾ ਵੱਧ ਲਾਉਂਦੇ ਆ ਕਿਤੇ ਨੀ ਹੁਣ ਤੇਰੇ ਆਈਸਿੰਗ ਹੋਣੀ ਆ ਕਿੱਡੀ ਕੁ ਗੱਲ ਆ ਚੱਲ ਮੈਂ ਕਿਤੇ ਆਈਸ ਲੈ ਕੇ ਆਉਣਾ ਆ ਤੇਰੇ ਲਈ ਮੜ ਲਾ ਉੱਤੇ ਇਹਨੂੰ ਆਏ ਓਏ ਕਰੰਟ ਇਹਨਾਂ ਭੈੜਾ ਵੀ ਹੋ ਸਕਦਾ ਹਾਏ ਆਏ ਓਏ ਰੱਬਾ ਕਟਲੇ ਕਟਲੇ ਵੈਸੇ ਆਮ ਸੋ ਸਰਪ੍ਰਾਈਜ਼ਡ ਇਹਨਾਂ ਕੰਟਰੀਆਂ 'ਚ ਤਾਂ ਕਰੰਟ ਲੱਗਦਾ ਨਹੀਂ ਹੁੰਦਾ ਤੈਨੂੰ ਕਿਵੇਂ ਲੱਗ ਗਿਆ ਨਾ ਕਰੰਟ ਨੇ ਕਿਹੜਾ ਵਰਕ ਪਰਮਿਟ ਲੈ ਕੇ ਲੱਗਣਾ ਹੁੰਦਾ ਇਲੈਕਟ੍ਰਿਕ ਚੀਜ਼ ਹੈ ਬਸ ਲੱਗ ਗਿਆ ਆਲੇ ਹਲਦੀ ਵਾਲਾ ਦੁੱਧ ਓ ਥੈਂਕ ਯੂ ਗੁੱਜੀ ਸੱਟ ਲਈ ਚੰਗਾ ਹੁੰਦਾ ਹੈ ਗੁੱਜੀ ਸੱਟ ਉਹ ਮਜਰੂ ਦੇ ਤਾਂ ਲੋਕ ਬੈਸੀ ਪੱਥਰ ਮਾਰੇ ਗਏ ਜੇ ਲਵਾਏ ਹੁੰਦੇ ਦੋ ਬਿਜਲੀ ਦੇ ਝਟਕੇ ਨਾ ਮਜਰੂ ਨੇ ਬੈਸੀ ਮੋਕ ਮਾਰ ਜਾਣੀ ਸੀ ਪਰ ਜੱਟ ਮੋਕ ਨਹੀਂ ਮਾਰਦਾ ਹਾਂ ਤੂੰ ਬੜੀਆਂ ਫੀਲਿੰਗਾਂ ਨਾਲ ਲੈ ਵੈਸੇ ਤੇਰਾ ਯਾਦਾਸ਼ ਵਾਲਾ ਡਰਾਮਾ ਕਦ ਤੱਕ ਚੱਲੂਗਾ ਜਦੋਂ ਤੱਕ ਤੈਨੂੰ ਮੇਰੀ ਯਾਦ ਨਹੀਂ ਆਉਣ ਲੱਗਦੀ ਉਦੋਂ ਤੱਕ ਮੇਰੇ ਕੁਛ ਯਾਦ ਨਹੀਂ ਆਉਣਾ ਡੈਡੀ ਡੈਡੀ ਸਾਲਾ ਡੈਡੀ ਪੁੰਝੇ ਡੁੱਲਿਆ ਜਿਹੜਾ ਥੱਲੇ ਉਹ ਇਕੱਠਾ ਕਰਨ ਲੱਗਿਆ ਹੋਇਆ ਡੈਡੀ ਡੈਡੀ ਦੱਸ ਯਾਦਾਸ਼ ਵਾਪਸ ਲਿਆਂਦਾ ਇੱਕ ਫਾਰਮੂਲਾ ਹੋਰ ਲੱਭਿਆ ਫਾਰਮੂਲਾ ਰਹਿਣ ਦੇ ਤੂੰ ਡੈਡੀ ਇੱਕ ਹੋਰ ਲੱਭ ਲੈ ਸੁਣੋ ਤੇ ਸਹੀ ਜੇ ਕੁੱਤੇ ਦੀ ਲਾਰ ਬੰਦੇ ਅੰਦਰ ਇੰਜੈਕਟ ਕੀਤੀ ਜਾਏ ਤੇ ਮੈਮਰੀ ਵਾਪਸ ਆ ਸਕਦੀ ਹੈ ਡੈਡ ਸਾਲਾ ਕੁੱਤੇ ਦੇ ਮੂੰਹ ਚੋਂ ਲਾਰ ਦਾ ਟੀਕਾ ਭਰੂ ਕੌਣ ਤੁਸੀਂ ਤੂੰ ਟੀਕਾ ਨਹੀਂ ਭਰਵਾਉਣਾ ਸਿੱਧਾ ਆਪਣਾ ਪਿਓ ਹੀ ਮਰਵਾਉਣਾ ਚੱਲ ਇੱਕ ਮਿੰਟ ਲਈ ਮੰਨ ਲਿਆ ਮੈਂ ਟੀਕਾ ਭਰ ਲਿਆ ਉਹ ਕੁੱਤੇ ਦੇ ਹੱਡ ਦੇ ਲਾਉਣਾ ਕਿਤੇ ਸੁੱਖ ਟੀਕਾ ਲਾਣਾ ਔਖਾ ਹੈ ਪਰ ਮਗਰ ਕੁੱਤਾ ਪਾਣਾ ਵੀ ਸੌਖਾ ਹੈ ਨਾ ਗੱਲ ਤਾਂ ਤੇਰੀ ਸਹੀ ਆ ਜੇ ਬੰਦੇ ਮਗਰ ਕੁੱਤਾ ਪਿਆ ਹੋਵੇ ਇੱਕ ਜਨਮ ਤਾਂ ਕੀ ਉਹ ਤਾਂ ਸਾਲਾ ਸੱਤ ਜਨਮਾਂ ਨੂੰ ਰੱਟਾ ਲਾਉਂਦਾ ਫਿਰੂ ਨਾਲੇ ਕੁੱਤਾ ਡਾਇਰੈਕਟ ਵੱਡੇਗਾ ਤੇ ਰਿਜ਼ਲਟ ਇਨਸਟੈਂਟ ਆਏਗਾ ਕੁੱਤੇ ਨੂੰ ਸੰਘਾਤੀ ਹੱਡੀ ਅੱਜ ਨਹੀਂ ਉਹ ਬਚਦਾ ਭਾਵੇਂ ਪਾ ਲੈ ਲੋਹੇ ਦੀ ਚੱਡੀ ਇੰਦਰ ਹੈ ਕਿੱਥੇ ਨਾ ਰਿਹਾ ਐਡੀਆਂ ਕਾਲੀਆਂ ਬਾਅਦ ਚ ਵੀ ਤਾਂ ਘਰਦਿਆਂ ਨੇ ਨਲਾਉਣਾ ਹੀ ਆ ਛੱਡੋ ਕੁੱਤਾ ਇਸ ਕੁੱਤੇ ਨੂੰ ਤਾਂ ਛੱਡ ਦੂ ਪਰ ਅੱਜ ਉਸ ਕੁੱਤੇ ਨੂੰ ਨਹੀਂ ਛੱਡਣਾ ਕੁੱਤਿਆ ਤੈਨੂੰ ਸੌਂ ਤੇਰੀ ਵਿੱਚਦੀ ਜੀ ਅੱਜ ਕੰਮ ਛੱਡਿਆ ਵਿੱਚਦੀ ਬੋਲਦੇ ਸਾਲੇ
ਸੇਵਾ ਵਿੱਚ ਦੇ ਇੰਦਰ ਉਹ ਕਿਤਾ ਪੈਂਟਾ ਹੀ ਲਾ ਕੇ ਦੇਖ ਲਈਏ ਆਹ ਹੁਣ ਬੁੜੀਆਂ ਆ ਗਈਆਂ ਸਾਡਾ ਇਹ ਕੰਮ ਹੀ ਨਹੀਂ ਹੋਣਾ ਛੱਡ ਦੇ ਛੱਡ ਦੇ ਉਹ ਜੋਰ ਲਾ ਲਓ ਮਾਸਾ ਉੱਤੇ ਕੁੱਤਾ ਫੜਿਆ ਆ ਖਿੱਚ ਲਓ ਸਾਡੇ ਦੋ ਤਾਂਗੀ ਟੁੱਟ ਜਾਣੇ ਹੋਰ ਕੀ ਹੋਣਾ ਅਰੇ ਉਹ ਸਾਡਾ ਬੰਦਾ ਮਰ ਜਾਵੇ ਤੁਹਾਡਾ ਕੁੱਤਾ ਨਾ ਬੋੜਾ ਹੋਵੇ ਇਹਨੇ ਸ਼ਾਰਟ ਨੋਟਸ ਤੇ ਮੈਨੂੰ ਇੱਥੇ ਕਿਉਂ ਬੁਲਾਇਆ ਹੋਰ ਤੈਨੂੰ ਮਿਲਣ ਲਈ 3 ਮਹੀਨੇ ਪਹਿਲਾਂ ਫਾਈਲ ਲਾਉਣੀ ਪੈਂਦੀ ਹੈ ਓਏ ਤੇਰੇ ਵਿਆਹ ਦੀ ਗੱਲ ਕਰਨੀ ਸੀ ਮੇਰੇ ਵਿਆਹ ਦੀਆਂ ਗੱਲਾਂ ਹੀ ਕਰੀ ਚਲੋ ਵਿਆਹ ਮੇਰਾ ਹੁਣ ਤਾਂ ਦਿੰਦੇ ਨਹੀਂ ਤੇਰੇ ਇਹਨਾਂ ਲਾਂਬਿਆਂ ਕਰਕੇ ਨਾ ਮੈਂ ਇੰਡੀਆ ਚੱਲਿਆ ਕੁੜੀ ਦੇ ਪਿਓ ਨੂੰ ਮਿਲਣ ਅਗਲੇ ਮਹੀਨੇ ਉਹ ਬਾਹਰ ਆ ਰਿਹਾ ਜੇ ਕੁੜੀ ਦਾ ਪਿਓ ਬਾਹਰ ਆ ਰਿਹਾ ਫਿਰ ਤੈਨੂੰ ਇੰਡੀਆ ਜਾਣ ਦੀ ਕੀ ਲੋੜ ਹੈ ਜੇਲ੍ਹ ਚੋਂ ਬਾਹਰ ਆ ਰਿਹਾ ਹੈ ਜੇਲ੍ਹ ਚੋਂ ਜੱਟਾਂ ਵਾਲੀ ਗੱਲ ਅਗਲੇ ਨੇ ਜ਼ਮੀਨ ਪਿੱਛੇ ਆਪਣਾ ਚਾਚਾ ਵੜਤਾ ਹੁਣ ਚਾਚੇ ਦੇ ਮੁੰਡਿਆਂ ਨੇ ਉਹਨੂੰ ਵੜ ਦੇਣਾ ਫਿਰ ਸਾਰੀ ਜ਼ਮੀਨ ਤੇਰੀ ਸੋਚ ਜ਼ਮੀਨ ਹੀ ਜ਼ਮੀਨ ਉਹ ਐਡੀ ਜ਼ਮੀਨ 'ਚ ਮੈਂ ਤੰਬੂ ਗੱਡ ਕੇ ਸਰਕਸ ਲਾਉਣੀ ਹੈ ਮੈਨੂੰ ਜ਼ਮੀਨ ਨਹੀਂ ਕੁੜੀ ਚਾਹੀਦੀ ਹੈ ਓਏ ਤੇਰੇ ਜੱਟਾਂ ਵਾਲੀ ਕੋਈ ਗੱਲ ਨਹੀਂ ਓਏ ਜ਼ਮੀਨ ਵਾਲੀ ਜੱਟ ਹੁੰਦਾ ਉਹ ਜੱਟਾ ਮੇਰੇ ਵਾਲੀ ਜ਼ਮੀਨ ਵੀ ਤੂੰ ਰੱਖ ਲਈ ਪਰ ਇਹ ਜੀ ਕੁੜੀ ਦਾ ਰਿਸ਼ਤਾ ਮੇਰੇ ਮੂਹਰੇ ਨਾ ਰੱਖ ਤੁਹਾਨੂੰ ਸਿੰਪਲ ਕੁੜੀ ਚਾਹੀਦੀ ਸੀ ਨਾ ਮੈਂ ਲੱਭ ਲਈ ਸੋਹਣੀ ਵੀ ਬਹੁਤ ਹੈ ਔਰ ਸਭ ਤੋਂ ਵੱਡੀ ਗੱਲ ਉਹ ਪਾਕਿਸਤਾਨੀ ਨਹੀਂ ਹੈਗੀ ਤੇ ਅੱਜ ਮੈਂ ਕੁੜੀ ਦੇ ਪਿਓ ਨੂੰ ਮਿਲਣ ਚੱਲਿਆ ਕਈ ਵਾਰ ਨਾ ਇਹੋ ਜਿਹੇ ਪਿਓ ਵੱਢ ਦਿੰਦੇ ਹੁੰਦੇ ਆ ਗੰਡਾਸਾ ਨਾਲ ਲੈ ਜੀ ਓਏ ਗੰਡਾਸੇ ਨਾਲ ਹੀ ਜੱਟ ਹੁੰਦਾ ਮੈਂ ਸਮਝ ਗਿਆ ਇੰਦਰ ਤਾਂ ਜਾ ਰਿਹਾ ਸੀ ਬਾਜਵਾ ਸਾਹਿਬ ਤੋਂ ਉਹਨਾਂ ਦੀ ਕੁੜੀ ਬਿੱਲੋ ਦਾ ਹੱਥ ਮੰਗਣ ਵਾਸਤੇ ਪਰ ਬਾਜਵਾ ਸਾਹਿਬ ਨੇ ਸਮਝ ਲਿਆ ਕਿ ਉਹਨਾਂ ਦੀ ਵੋਟੀ ਬਿੱਲੋ ਦਾ ਹੱਥ ਮੰਗਦਾ ਤੂੰ ਫੇਰ ਆ ਗਿਆ ਕੁੱਤੇ ਦੇ ਵੱਡਿਆ ਅੰਕਲ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ ਪੌਂਕ ਇਹ ਗੱਲ ਆਰਾਮ ਨਾਲ ਬੈਠ ਕੇ ਪੌਂਕੀ ਜਾ ਮੇਰਾ ਮਤਲਬ ਆਰਾਮ ਨਾਲ ਬੈਠ ਕੇ ਕੀਤੀ ਜਾ ਸਕਦੀ ਹੈ ਨਾ ਆਰਾਮ ਨਾਲ ਬਹਿ ਕੇ ਗੱਲ ਕਰ ਨੂੰ ਤੂੰ ਇੱਥੇ ਰਿਸ਼ਤਾ ਲੈ ਕੇ ਆਇਆ ਵਾਹ ਮੰਨ ਗਏ ਅੰਕਲ ਮੰਨ ਗਏ ਤੁਹਾਡੇ ਤਜਰਬੇ ਨੂੰ ਮੈਨੂੰ ਤਾਂ ਤਜਰਬਾ ਹੈਗਾ ਪਰ ਮੈਨੂੰ ਲੱਗਦਾ ਤੈਨੂੰ ਨਹੀਂ ਅਜੇ ਮੇਰਾ ਪੂਰਾ ਤਜਰਬਾ ਹੋਇਆ ਕਰ ਬਕਵਾਸ ਕੀ ਕਰਨਾ ਅੰਕਲ ਮੈਂ ਬਿੱਲੋ ਦਾ ਹੱਥ ਮੰਗਣਾ ਆ ਤੇਰੀ ਮੈਂ ਸਾਲਾ ਬਿੱਲੋ ਤੇ ਸਪੇਅਰ ਪਾਰਟ ਵੇਚਦਾ ਮੈਨੂੰ ਪਤਾ ਸੀ ਕਿ ਨਾ ਇੱਕ ਦਿਨ ਤੂੰ ਆਪਣੀ ਔਕਾਤ ਤੇ ਜ਼ਰੂਰ ਆਏਗਾ ਆਇਆ ਵੱਡਾ ਬਿੱਲੋ ਦਾ ਹੱਥ ਮੰਗਣ ਹੱਥ ਤਾਂ ਬਹਾਨਾ ਹੀ ਆ ਆਇਆ ਤਾਂ ਪੂਰੀ ਦੀ ਪੂਰੀ ਬਿੱਲੋ ਮੰਗਣਾ ਹਾਂ ਬਸ ਐਂ ਸਮਝ ਲਓ ਅੰਕਲ ਉਹ ਤੂੰ ਸਮਝਣ ਮੈਨੂੰ ਕੀ ਸਮਝਿਆ ਓਏ ਸਿੱਧਾ ਅੱਖ ਮਟਕੇ ਤੋਂ ਵਿਆਹ ਤੇ ਬੋਲਦੀ ਆ ਇਸ ਫਿਰ ਗਲਤ ਕੀ ਹੈ ਅੰਕਲ ਯਕੀਨ ਮੰਨੋ ਬਿੱਲੋ ਮੇਰੇ ਨਾਲ ਬਹੁਤ ਖੁਸ਼ ਰਹੂਗੀ ਸਾਲਿਆ ਇੱਥੇ ਬਿੱਲੋ ਨੂੰ ਚੂਹੇ ਟੁੱਕਦੇ ਆ ਕੀ ਦੁੱਖ ਆ ਉਹਨੂੰ ਜਿਹੜਾ ਤੂੰ ਵਿਆਹ ਕਰਾ ਕੇ ਦੂਰ ਕਰ ਦੇਂਗਾ ਨਹੀਂ ਨਹੀਂ ਐ ਤਾਂ ਇਸ ਘਰ 'ਚ ਵੀ ਖੁਸ਼ ਹੈ ਪਰ ਕਿੰਨੇ ਦਿਨ ਘਰੇ ਬਿਠਾ ਕੇ ਰੱਖੋਗੇ ਕਿਸੇ ਨਾ ਕਿਸੇ ਦਿਨ ਕਿਸੇ ਨੇ ਲਈ ਜਾਣੀ ਹੈ ਸਾਲਿਆ ਲਿਜਾਣ ਨੂੰ ਇਹ ਲੁੱਟ ਦਾ ਮਾਲ ਆ ਮੈਂ ਹਜੇ ਬੈਠਾ ਕਿੰਨੇ ਦਿਨ ਬੈਠੇ ਰਹੋਗੇ ਆਪਣੀ ਉਮਰ ਵੱਲ ਦੇਖੋ ਆਪਣੇ ਹੱਥੀ ਬਿੱਲੋ ਨੂੰ ਤੋੜ ਦੋ ਨਾਲੇ ਬੰਦੇ ਦਾ ਕੀ ਪਤਾ ਹੁੰਦਾ ਬੰਦੇ ਦਾ ਪਾਣੀ ਦਾ ਬੁਲਬਲ ਹੈ ਕੀ ਪਤਾ ਕਿਹੜੇ ਵੇਲੇ ਪਟਾਕਾ ਪੈ ਜੇ ਮੇਰੇ ਦਾ ਤਾਂ ਪਤਾ ਨਹੀਂ ਪਰ ਤੇਰੇ ਬੁਲਬਲ ਰਾਜ ਤੇ ਪਟਾਕੇ ਜ਼ਰੂਰ ਪੈਣਾ ਤੇਰੀ ਹਿੰਮਤ ਕਿਵੇਂ ਪਈ ਬਿੱਲੋ ਨਾਲ ਵਿਆਹ ਦੀ ਗੱਲ ਕਰਨ ਦੀ ਬਿੱਲੋ ਮੈਨੂੰ ਬਹੁਤ ਪਸੰਦ ਕਰਦੀ ਹੈ ਇਸ ਗੱਲ ਦੀ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਖੁਸ਼ੀ ਸਾਲਿਆ ਮੇਰੇ ਲਈ ਤਾਂ ਖੁਦਕੁਸ਼ੀ ਵਾਲੀ ਗੱਲ ਆ ਇਹ ਗੱਲ ਤੇਰੇ ਦਿਮਾਗ 'ਚ ਕਿਉਂ ਨਹੀਂ ਬਹਿੰਦੀ ਕਿ ਬਿੱਲੋ ਨਾਲ ਵਿਆਹ ਨਹੀਂ ਹੋ ਸਕਦਾ ਮੇਰੇ ਜਿਉਂਦੇ ਜੀ ਚਲੋ ਪਹਿਲਾਂ ਮੰਗਣੀ ਕਰਾ ਲੈਨੇ ਆ ਵਿਆਹ ਤੁਹਾਡੇ ਗਿਆ ਤੋਂ ਬਾਅਦ ਕਰਾ ਲਾਂਗੇ ਸਾਲਿਆ ਮੈਂ ਕਲਕੱਤੇ ਜਾਣਾ ਤੇਰੇ ਦਿਮਾਗ 'ਚ ਕਿਉਂ ਨਹੀਂ ਗੱਲ ਵੜਦੀ ਕਿ ਬਿੱਲੋ ਦਾ ਵਿਆਹ ਨਹੀਂ ਹੋ ਸਕਦਾ ਕਿਉਂ ਬਿੱਲੋ ਦਾ ਵਿਆਹ ਗਵਰਨਮੈਂਟ ਨੇ ਬੈਨ ਕੀਤਾ ਜਾਂ ਕਮੀਆਂ 'ਚ ਕੋਈ ਕਮੀ ਤੁਹਾਡੇ ਦੋਹਾਂ 'ਚ ਉਹਨੂੰ ਸ਼ਰਮ ਦੀ ਤੇ ਤੈਨੂੰ ਛਤਰਾ ਦੀ ਉਧਰ ਤਾਂ ਤੇਰੀ ਯਾਦ ਸ਼ਕਤੀ ਗਈ ਸੀ ਨਾ ਅੱਜ ਤੇਰੀ ਜਾਨ ਜਾਊਗੀ ਉਹ ਵੀ ਤੇਰੀ ਜਾਨ ਦੇ ਸਾਹਮਣੇ ਬਿੱਲੋ ਆਏ ਹਾਏ ਕਿਉਂ ਸਾਰਾ ਘਰ ਸਿਰ ਤੇ ਚੱਕਿਆ ਤੁਸੀਂ ਕੀ ਗੱਲ ਆ ਆਰਾਮ ਨਾਲ ਗੱਲ ਨਹੀਂ ਹੁੰਦੀ ਤੁਹਾਡੇ ਤੋਂ ਤੂੰ ਤਾਂ ਕਹਿੰਦੀ ਸੀ ਕੋਈ ਚੱਕਰ ਨਹੀਂ ਇਹ ਸਾਲਾ ਵਿਆਹ ਦੇ ਤਰੀਕ ਲਾਈ ਫਿਰਦਾ ਮਾਰਾ ਸਾ ਕਿਆ ਮੁੰਡੇ ਦੇ ਹੱਥ ਚੱਕਦੇ ਹੋ ਮੂੰਹ ਨਾਲ ਗੱਲ ਨਹੀਂ ਹੁੰਦੀ ਹਾਏ ਹਾਏ ਅੱਖ ਮੇਰੇ ਯਾਰ ਦੀ ਦੁਖੇ ਲਾਲੀ ਮੇਰੀਆਂ ਅੱਖਾਂ ਦੇ ਵਿੱਚ ਰੜ ਕੇ ਇਦਾਂ ਹੀ ਹੁੰਦਾ ਇਸ਼ਕ ਦੇ ਵਿੱਚ ਤੁਸੀਂ ਸ਼ੱਕ ਕਰਨੋਂ ਨਹੀਂ ਨਾ ਹਟਣਾ ਉਹ ਤੂੰ ਸ਼ੱਕ ਨੂੰ ਰੋਣੀ ਐ ਨਾਲ ਸ਼ੱਕ ਮਗਾਉਣ ਨੂੰ ਫਿਰਦਾ ਮੇਰੇ ਘਰੇ ਆ ਕੇ ਮੈਨੂੰ ਇਹ ਕਹਿ ਰਿਹਾ ਕਿ ਮੇਰਾ ਬਿੱਲੋ ਨਾਲ ਵਿਆਹ ਕਰਾ ਦਿਓ ਕਿਉਂਕਿ ਮੈਨੂੰ ਬਹੁਤ ਲਾਈਕ ਕਰਦੀ ਐ ਵੇ ਦਫਾ ਹੋਣਿਆ ਮੈਂ ਤੈਨੂੰ ਨਹੀਂ ਤੇਰੇ ਕੰਮ ਨੂੰ ਲਾਈਕ ਕਰਦੀ ਆ ਕਿਹੜਾ ਕੰਮ ਜੀ ਉਹੀ ਗਲਤ ਕੰਮ ਜਿਹੜਾ ਇਸ ਘਰ ਦੇ ਵਿੱਚ ਹੁੰਦਾ ਆ ਰਿਹਾ ਸ਼ਰਮ ਕਰੋ ਮੈਂ ਘਰ ਦੇ ਕੰਮ ਦੀ ਗੱਲ ਕਰਦੀ ਆ ਘਰ ਦੇ ਕੰਮ ਤਾਂ ਮੈਂ ਆਪਦੇ ਪਿਆਰ ਨੂੰ ਪਾਉਣ ਲਈ ਕਰ ਰਿਹਾ ਸੀ ਮੈਂ ਕੱਲ ਨੂੰ ਆਪਦੇ ਘਰਦਿਆਂ ਨੂੰ ਲੈਵਾਂ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਇਹਨੂੰ ਕੀ ਇਤਰਾਜ਼ ਹੋ ਸਕਦਾ ਇਤਰਾਜ਼ ਤਾਂ ਮੈਨੂੰ ਆ ਪਹਿਲਾਂ ਸਾਨੂੰ ਤਲਾਕ ਲੈ ਲੈਣ ਦਿਓ ਫਿਰ ਖਾ ਲਿਓ ਜਿਹੜੀ ਖੇ ਖਾਣੀ ਆ ਪਰ ਸਾਡੇ ਵਿਆਹ ਦੇ ਵਿੱਚ ਤੁਹਾਨੂੰ ਦੋਨਾਂ ਨੂੰ ਤਲਾਕ ਲੈਣ ਦੀ ਕੀ ਲੋੜ ਹੈ ਸਾਡਾ ਵੈਸੇ ਵਿਆਹ ਕਰਾ ਦਿਓ ਅੱਛਾ ਮੈਂ ਤਲਾਕ ਨਾ ਲਵਾਂ ਤੁਹਾਡੇ ਦੋਹਾਂ ਵਿੱਚ ਸਰਾਣਾ ਲੱਗ ਕੇ ਪਾਪਾ ਕਰ ਲੈ ਜਿਹੜੀਆਂ ਇਹਦੇ ਨਾਲ ਮੌਜਾਂ ਕਰਨੀਆਂ ਪਰ ਮੈਂ ਆਂਟੀ ਜੀ ਨਾਲ ਕਿਉਂ ਮੌਜਾਂ ਕਰਾਂ ਹਾਏ ਹੋਰ ਬਾਈਕ ਪਾਸੇ ਆਂਟੀ ਕਹੀ ਜਾਂਦਾ ਦੂਜੇ ਪਾਸੇ ਲੁੱਚੀਆਂ ਗੱਲਾਂ ਕਰੀ ਜਾਂਦਾ ਮੈਂ ਬਿੱਲੋ ਦੀ ਗੱਲ ਕਰਦਾ ਅੰਕਲ ਹੋਰ ਸਾਲੇ ਆਈ ਜੂਲੀ ਇੱਕ ਅੰਕਲ ਮੈਂ ਤੁਹਾਡੀ ਬੇਟੀ ਬਿੱਲੋ ਦੀ ਗੱਲ ਕਰ ਰਿਹਾ ਹੈ ਜਿਹਨੂੰ ਮੈਂ ਬਹੁਤ ਪਿਆਰ ਕਰਦਾ ਓ ਬਿਲਕਿਸ ਨੂੰ ਨਹੀਂ ਜੀ ਬਿੱਲੋ ਓ ਸੀ ਬਿਲਕਿਸ ਨੂੰ ਵੀ ਬਿੱਲੋ ਹੀ ਕਹਿੰਨੇ ਆ ਕਹੋ ਜੋ ਮਰਜ਼ੀ ਜੀ ਪਰ ਮੈਂ ਉਹਨੂੰ ਬਹੁਤ ਪਿਆਰ ਕਰਦਾ ਓਏ ਬੇਟੇ ਤੂੰ ਗੱਲ ਕਿਤੇ ਬਦਲ ਤਾਂ ਨਹੀਂ ਰਿਹਾ
ਸਸਦੀ ਨਜ਼ਰ ਨਾਲ ਹੀ ਦੇਖਿਆ ਬਿਲਕਿਸ ਤਾਂ ਮੇਰੇ ਦਿਮਾਗ 'ਚ ਨਹੀਂ ਆਈ ਬੇਟੇ ਆਈ ਐਮ ਸੌਰੀ ਮਾਫੀ ਤੁਸੀਂ ਮੈਂ ਤਾਂ ਮੰਗੋ ਉਹ ਤਾਂ ਮੰਗ ਹੀ ਲੈਣਗੇ ਪਰ ਪਹਿਲਾਂ ਮੈਨੂੰ ਇਹ ਕਲੀਅਰ ਕਰੋ ਮੈਂ ਬਿੱਲੋ ਦਾ ਹੱਥ ਕਿਤੋਂ ਮੰਗਾ ਫਰਜ਼ਾਨਾ ਬੀਬੀ ਤੋਂ ਬੀਬੀ ਪਰ ਕੁੜੀ ਦਾ ਹੱਥ ਬਾਪੂ ਤੋਂ ਨਹੀਂ ਮੰਗੀਦਾ ਹੁੰਦਾ ਚਲੋ ਐਨੀਵੇਸ ਬੀਬੀ ਜੀ ਲਓ ਕਰੋ ਕਿਰਪਾ ਮੈਂ ਨਹੀਂ ਬਿਲਕਿਸ ਦੀ ਅੰਮੀ ਫਰਜ਼ਾਨਾ ਬੀਬੀ ਬਿਲਕਿਸ ਮੇਰੇ ਦੋਸਤ ਦੀ ਬੇਟੀ ਹੈ ਬਸ ਰਹਿੰਦੀ ਹੈ ਸਾਡੇ ਕੋਲ ਓ ਅੱਛਾ ਅੱਛਾ ਪੰਜਾਬ ਤੋਂ ਸਟੂਡੈਂਟ ਵੀਜ਼ੇ ਤੇ ਆਈ ਹੋਈ ਹੈ ਆਈ ਤਾਂ ਪੰਜਾਬ ਤੋਂ ਹੀ ਆ ਪਰ ਪਾਕਿਸਤਾਨ ਵਾਲੇ ਪੰਜਾਬ ਤੋਂ ਕੁੜੀ ਲਾਹੌਰ ਦੀ ਹੈ ਮੇਰੀ ਗੱਲ ਸੁਣ ਲੈ ਮੁੰਡੇ ਕੰਨ ਖੋਲ ਕੇ ਬਲੂੰਗੜੇ ਜੰਮਣ ਵਾਲੀ ਦੇ ਸਿਰ ਤੋਂ ਤਾਂ ਮੈਂ 100 ਵਾਰੀ ਪਾਣੀ ਮਾਰ ਦੂੰ ਪਰ ਜੇ ਕਿਤੇ ਪਾਕਿਸਤਾਨੀ ਲੈ ਆ ਨਾ ਮੈਂ ਮੱਥੇ 'ਚ ਗੰਢੀ ਮਾਰ ਦੂੰ ਵੈਸੇ ਨਾ ਕਿੱਦਾਂ ਤੇਰੀ ਯਾਦ ਅੱਜ ਤਾਂ ਹੁਣ ਜਾਣੀ ਚਾਹੀਦੀ ਕਿਉਂ ਕਾਹਤੋਂ ਕਿਉਂਕਿ ਤੂੰ ਭੁੱਲ ਜਾਂਦਾ ਕਿ ਤੈਨੂੰ ਬਿੱਲੋ ਨਾਲ ਪਿਆਰ ਆ ਕਾਕਾ ਬਿੱਲੋ ਤੈਨੂੰ ਮਿਲਣੀ ਹੈ ਨੀ ਭੁੱਲ ਜਾ ਯਾਰ ਮੈਂ ਬਿੱਲੋ ਨੂੰ ਨਹੀਂ ਭੁੱਲ ਸਕਦਾ ਭੁੱਲਣਾ ਪੈਣਾ ਜਾਂ ਤੇਰੇ ਘਰਦਿਆਂ ਨਾਲ ਘੁੱਲਣਾ ਪੈਣਾ ਉਹ ਤੇਰੀ ਬੀਬੀ ਤਾਂ ਕਿਤੇ ਗੋਭੀ ਫਿੱਕੀ ਖਾਲੂ ਵਿੱਚ ਪਾਕਿਸਤਾਨੀ ਲੂਣ ਨਹੀਂ ਪੈਣ ਦਿੰਦੀ ਤੂੰ ਤਾਂ ਆਪਣੇ ਵਿਆਹ ਵਾਸਤੇ ਕੁੜੀ ਪਾਕਿਸਤਾਨੀ ਲੱਭੀ ਫੇਰਦਾ ਵਾਹ ਕਿਉਂ ਉਹਦੇ ਮੱਥੇ ਤੇ ਉਰਦੂ ਲਿਖੀ ਹੋਈ ਸੀ ਵੀ ਪਤਾ ਲੱਗ ਜਾਂਦਾ ਕੁੜੀ ਲਾਹੌਰ ਦੀ ਆ ਤੂੰ ਮਾਮਾ ਇੰਨੇ ਦਿਨ ਉਹਨੂੰ ਮਿਲਦਾ ਰਿਹਾ ਤੈਨੂੰ ਕੁੜੀ ਦਾ ਅਸਲੀ ਨਾਂ ਹੀ ਨਹੀਂ ਪਤਾ ਲੱਗਾ ਵੀ ਕਿਤੇ ਬਿੱਲ ਕੀ ਸਹਿਮਤ ਆ ਯਾਰ ਕਸ਼ਮੀਰ ਹੁਣ ਕੀ ਕਰਾਂ ਦਿਲ 'ਚ ਹੌਲ ਜਿਹਾ ਪਈ ਜਾਂਦਾ ਤੇ ਵੀ ਕਿੱਦਾਂ ਢੀਠ ਹੈ ਆ ਤੂੰ ਕਿੱਦਾਂ ਤੇਰੇ ਨਾਲ ਹੋਈ ਆ ਤੇਰੇ ਤਾਂ ਦਿਲ ਨੂੰ ਹੌਲ ਨਹੀਂ ਦਿਲ ਦਾ ਦੌਰਾ ਪੈਣਾ ਚਾਹੀਦਾ ਸੀ ਯਾਰ ਆਪਾਂ ਬਾਜਵਾ ਅੰਕਲ ਨਾਲ ਗੱਲ ਕਰਕੇ ਦੇਖੀਏ ਜਿਵੇਂ ਆਪਾਂ ਨੂੰ ਭੁਲੇਖਾ ਪਿਆ ਉਹ ਬਾਜਵੇ ਦੀ ਕੁੜੀ ਹੈ ਐਂ ਮੇਰੇ ਘਰ ਦੇ ਨੂੰ ਭੁਲੇਖਾ ਪਾ ਦਿੰਦੇ ਆ ਕੱਲੇ ਪੇ ਨਾ ਨਹੀਂ ਸਾਨਾ ਬਿੱਲੋ ਦੀ ਅਸਲੀ ਮਾਂ ਤੇ ਉਹਦੇ ਰਿਸ਼ਤੇਦਾਰ ਵੀ ਮਿਲਣਗੇ ਤੇਰੇ ਘਰਦਿਆਂ ਨੂੰ ਫਿਰ ਮੈਂ ਬਿੱਲੋ ਦੇ ਘਰਦਿਆਂ ਨਾਲ ਹੀ ਗੱਲ ਕਰਦਾ ਕਿਉਂਕਿ ਮੇਰੇ ਘਰਦਿਆਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਤੇਰੀ ਮਗਲੀ ਗੱਲ ਦੇ ਵਿੱਚ ਦਮ ਆ ਤੇ ਪਹਿਲੀ 'ਚ ਪਹਿਲੀ ਤਾਂ ਕਿਦਾਂ ਗੱਲ ਇਹੀ ਆ ਬਿੱਲੋ ਦੀ ਫੈਮਿਲੀ ਨੇ ਕਿਹੜਾ ਹਾਈਡ ਕਰ ਲੈਣਾ ਵੀ ਕਿਦਾਂ ਪਾਕਿਸਤਾਨੀ ਆ ਤੇਰੀ ਵੀ ਮਗਲੀ ਗੱਲ 'ਚ ਵਜ਼ਨ ਹੈ ਜੇ ਮੇਰੀ ਮੰਨ ਕੇ ਉਹਦੇ ਘਰ ਦੇ ਇਹ ਗੱਲ ਕੋਈ ਲੈਣ ਫਿਰ ਮੇਰੇ ਨਾਲ ਗੱਲ ਕਰਨ ਤੋਂ ਪਹਿਲਾਂ ਤੈਨੂੰ ਅੰਕਲ ਨਾਲ ਗੱਲ ਕਰਨੀ ਚਾਹੀਦੀ ਸੀ ਉਹਨਾਂ ਨਾਲ ਆਪਾਂ ਇਕੱਠੇ ਗੱਲ ਕਰਾਂਗੇ ਨਹੀਂ ਤਾਂ ਮੈਨੂੰ ਕੱਲੇ ਨੂੰ ਸੂਈ ਕੁੱਤੀ ਵਾਂਗੂ ਪੈਰ ਚੱਕ ਕੇ ਪੈ ਜਾਣਾ ਉਹਨਾਂ ਨੇ ਪਹਿਲਾਂ ਤਾਂ ਮੈਂ ਵੀ ਤੈਨੂੰ ਜਾਣਾ ਸੀ ਇਹੋ ਜਿਹੀ ਗੱਲ ਸੁਣ ਕੇ ਜੇ ਮੈਂ ਤੇਰੇ ਬਿਨਾਂ ਜੀ ਸਕਦੀ ਤਾਂ ਆ ਸੇਮ ਹੀ ਗੱਲ ਮੇਰੇ ਵੱਲੋਂ ਹੈ ਪਰ ਤੈਨੂੰ ਪਾਉਣ ਦਾ ਹੋਰ ਕੋਈ ਹਿੱਲਾ ਵੀ ਹੈ ਨਹੀਂ ਪਰ ਅੰਕਲ ਨੇ ਮੇਰੇ ਅੱਬੂ ਬਣ ਕੇ ਤੇਰੀ ਫੈਮਿਲੀ ਨੂੰ ਨਹੀਂ ਮਿਲਣਾ ਓਏ ਉਹਨੂੰ ਬਣਨ ਦੀ ਕੀ ਲੋੜ ਹੈ ਉਹ ਤਾਂ ਬਣਿਆ ਬਣਾਇਆ ਅੱਬੂ ਹੈ ਜੇ ਤੇਰੇ ਅੰਕਲ ਮੈਨੂੰ ਨਾਂ ਦੱਸਦੇ ਮੈਨੂੰ ਕਿੱਥੋਂ ਪਤਾ ਲੱਗਣਾ ਸੀ ਉਹ ਤੇਰੇ ਡੈਡੀ ਹੈ ਨਹੀਂ ਨਾਲੇ ਮੇਰੇ ਘਰ ਦੇ ਤਾਂ ਮੇਤੋਂ ਵੀ ਝੁੱਡੂ ਹੈ ਉਹਨਾਂ ਨੂੰ ਨਹੀਂ ਕੁਝ ਪਤਾ ਲੱਗਣਾ ਚੱਲ ਫੇ ਪਰ ਗੱਲ ਸੁਣ ਜਦ ਗੱਲ ਤੈਨੂੰ ਹੀ ਕਰਨੀ ਪੈਣੀ ਹੈ ਤੂੰ ਚੱਲ ਤਾਂ ਸਹੀ ਪਤਾ ਨਹੀਂ ਉਹਨੇ ਗੱਲ ਸੁਣਨੀ ਕਿ ਨਹੀਂ ਸੁਣਨੀ ਉਹ ਰੱਬਾ ਤੂੰ ਹੀ ਸੁਣ ਲੈ ਮਸਾਂ ਮਸਾਂ ਗਰੀਬ ਦਾ ਟਾਂਕਾ ਪੜਿਆ ਸੀ ਉਹ ਵੀ ਤਾਰਾਂ ਲਾਹੌਰ ਵਾਲੇ ਬਿਜਲੀ ਘਰ ਨੂੰ ਪਵਾਤੀਆਂ ਹੁਣ ਦੇਖੀ ਹੋ ਜਾਏਗੀ ਹੁਣ ਦੇਖੀ ਹੋ ਜਾਊਗੀ ਇਹ ਤੇ ਸੁਣਿਆ ਸੀ ਕਿ ਲੋੜ ਪੈਣ ਤੇ ਲੋਕ ਗਧੇ ਨੂੰ ਬਾਪ ਬਣਾ ਲੈਂਦੇ ਆ ਕੁੜੀ ਦਾ ਬਾਪ ਵੀ ਬਣਾ ਲੈਂਦੇ ਨਾ ਜੇ ਮੇਰੀ ਥਾਂ ਤੇ ਤੂੰ ਹੁੰਦਾ ਤੂੰ ਕੀ ਕਰਦਾ ਅੰਕਲ ਜੀ ਮੈਂ ਥੋੜੀ ਥਾਂ ਤੇ ਹੁੰਦਾ ਨਾ ਆ ਘੋੜੇ ਹੱਕਣ ਵਾਲੀ ਟੋਪੀ ਪਾ ਕੇ ਘਰੇ ਨਾ ਬੈਠਾ ਹੁੰਦਾ ਬਲਕਿ ਮੁੰਡੇ ਵਾਲੇ ਨੂੰ ਟੋਪੀ ਪਾ ਕੇ ਬਿੱਲੋ ਦੀ ਬੱਲੇ ਬੱਲੇ ਕਰਾਉਂਦਾ ਓਏ ਓਏ ਬਿੱਲੋ ਦੀ ਬੱਲੇ ਬੱਲੇ ਕਰਾਉਂਦਾ ਕਿਤੇ ਮੇਰੇ ਥੱਲੇ ਥੱਲੇ ਨਾ ਕਰਵਾ ਦੇ ਬੇਟੇ ਤੈਨੂੰ ਆਹੀ ਮਿਲੇ ਸੀ ਪਿਆਰ ਕਰਨ ਨੂੰ ਬਿੱਲੋ ਨੂੰ ਪਿਆਰ ਕਰਨ ਵਾਲੇ ਤਾਂ ਬਥੇਰੇ ਮਿਲੇ ਹੋਣਗੇ ਪਰ ਬਿੱਲੋ ਲਈ ਬਣਿਆ ਮੈਂ ਹੀ ਸੀ ਉਹ ਤੂੰ ਤਾਂ ਬਣਿਆ ਮੇਰੀ ਕੁੱਤੇ ਖਾਣੀ ਕਰਵਾਉਣ ਨੂੰ ਪਹਿਲਾਂ ਮੇਰੇ ਘਰਦਿਆਂ ਤੋਂ ਕਰਾਤੀ ਹੁਣ ਆਪਣਿਆਂ ਤੋਂ ਕਰਾ ਦੀ ਮੈਥੋਂ ਨਹੀਂ ਬਣਾਉਂਦਾ ਤੁਹਾਡਾ ਨਕਲੀ ਪਿਓ ਤੈਨੂੰ ਕਿਹਾ ਸੀ ਜਿਆਦਾ ਗੱਲ ਤੂੰ ਕਰੀ ਹੁਣ ਤੱਕ ਦੋ ਗੱਲਾਂ ਕੀਤੀਆਂ ਨੇ ਉਹ ਵੀ ਮੈਂ ਤੀਜੀ ਗੱਲ ਵੀ ਮੈਂ ਹੀ ਕਰਨ ਲੱਗਿਆ ਅੰਕਲ ਮੰਨ ਜਾਓ ਪਲੀਜ਼ ਅੰਕਲ ਅੱਜ ਜੋ ਮੇਰੇ ਅੱਬੂ ਜਾਨ ਜ਼ਿੰਦਾ ਹੁੰਦੇ ਤਾਂ ਸ਼ਾਇਦ ਇਹ ਗੱਲ ਮੈਂ ਅੱਜ ਉਹਨਾਂ ਨਾਲ ਕਰਨੀ ਸੀ ਸ਼ੁਕਰ ਬੋਲੀ ਅੰਕਲ ਬਚਪਨ ਤੋਂ ਲੈ ਕੇ ਅੱਜ ਤੱਕ ਤੁਸੀਂ ਮੇਰੀ ਹਰ ਇੱਕ ਖੁਆਇਸ਼ ਪੂਰੀ ਕੀਤੀ ਮੇਰੇ ਲਈ ਤਾਂ ਤੁਸੀਂ ਮੇਰੇ ਅੱਬੂ ਹੋ ਤੁਸੀਂ ਮੇਰੀ ਅੰਮੀ ਸ਼ਾਬਾਸ਼ ਉਹਨੇ ਤਾਂ ਨਕਲੀ ਪਿਓ ਬਣਨ ਨੂੰ ਕਿਹਾ ਸੀ ਉਹ ਤੂੰ ਤਾਂ ਮੇਰਾ ਜੈਂਡਰ ਹੀ ਬਦਲਤਾ ਸੌਰੀ ਦੇਖ ਬੇਟਾ ਕਿਲਬਿਸ ਮੇਰਾ ਮਤਲਬ ਬਿਲਕਿਸ ਇੱਕ ਤਾਂ ਤੇਰਾ ਕਿੱਲਾ ਵਰਗਾ ਚੌਮਾ ਜਿਹਾ ਨਾ ਮੈਨੂੰ 24 ਘੰਟੇ ਕਮਲਾ ਕਰੀ ਰੱਖਦਾ ਚੱਲ ਠੀਕ ਹੈ ਮੈਂ ਟਰਾਈ ਕਰਦਾ ਪਰ ਜੇ ਤੇਰੀ ਅੰਮੀ ਜਾਨ ਤੇ ਚਾਚੇ ਕਿਸੇ ਗੱਲ ਤੇ ਸਹੀ ਹੋਏ ਤਾਂ ਮੈਂ ਉਹਨਾਂ ਦਾ ਸਾਥ ਦਊਂਗਾ ਮੈਂ ਤੇਰੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਨਹੀਂ ਜਾ ਸਕਦਾ ਅੰਕਲ ਜੀ ਘਰਦਿਆਂ ਦੀ ਮਰਜ਼ੀ ਤੋਂ ਬਾਹਰ ਹੀ ਜਾਣਾ ਹੁੰਦਾ ਤਾਂ ਯੋਕੀ ਦੀ ਕੋਟ ਪਈ ਸੀ ਇਹ ਧਮਕੀ ਹੈ ਚਮਚੀ ਹੈ ਅਸੀਂ ਘਰੋਂ ਬਾਹਰ ਜ਼ਰੂਰ ਰਹੇ ਹਾਂ ਪਰ ਘਰਦਿਆਂ ਦੀ ਮਰਜ਼ੀ ਤੋਂ ਬਾਹਰ ਕਦੇ ਨਹੀਂ ਰਹੇ ਯਾਰ ਇੱਕ ਤਾਂ ਤੁਹਾਡੇ ਅੰਦਰ ਬਾਹਰ ਦੇ ਚੱਕਰ ਨੇ ਮੈਨੂੰ ਅੰਦਰ ਕਰਵਾ ਦੇਣਾ ਅੰਕਲ ਡੈਡੀ ਚਲੋ ਫਿਰ ਹੋ ਜਾ ਰੈਡੀ ਬਾਜ ਤਾਂ ਘਰਦਿਆਂ ਨੇ ਮੰਨ ਹੀ ਜਾਣਾ ਬਸ ਥੋੜੇ ਦਿਨ ਦੀ ਗੱਲ ਹੈ ਤੁਸੀਂ ਇਹ ਲਕੋ ਲਓ ਵੀ ਤੁਸੀਂ ਪਾਕਿਸਤਾਨੀ ਹੈਗੇ ਹੋ ਕਾਕਾ ਕੈਸੀ ਵਾਹਿਆਤ ਗੱਲ ਕਰ ਰਹੇ ਹਾਂ ਅਸੀਂ ਕਿਉਂ ਪਰਦਾ ਰੱਖੀਏ ਤੇਰੇ ਘਰਦਿਆਂ ਤੋਂ ਬਈ ਅਸੀਂ ਪਾਕਿਸਤਾਨੀ ਆ ਤੇ ਅਸੀਂ ਬਗੈਰ ਵਜੇ ਝੂਠ ਬੋਲਦੇ ਰਹੀਏ ਤੇਰੇ ਘਰਦਿਆਂ ਅੱਗੇ ਨਹੀਂ ਨਹੀਂ ਝੂਠ ਨਹੀਂ ਬੋਲਣਾ ਜੀ ਬਸ ਸੱਚ ਲਕਾਉਣਾ ਇੱਕ ਸੱਚ ਲਕਾਉਣ ਲਈ 100 ਝੂਠ ਬੋਲਣੇ ਪੈਣੇ ਆ ਨਹੀਂ ਜੀ ਉਹ ਤਾਂ ਝੂਠ ਨੂੰ ਲਕਾਉਣ ਲਈ 100 ਝੂਠ ਬੋਲਣੇ ਪੈਂਦੇ ਉਹ ਤਾਂ ਉਹ ਗੱਲ ਹੈ ਸੱਚ ਨੂੰ ਲਕਾਉਣ ਲਈ ਝੂਠ ਬੋਲਣ ਵਾਲੀ ਗੱਲ ਪਹਿਲੀ ਵਾਰੀ
मैं घरों चलन लगे ने पहला कहा सी काका ये गल पॉसिबल नहीं। ठीक है अंकल जी, मैं तो कोशिश कर लूंगा बिलकिस बिना रहन दी, पर बिलकिस तो भी पूछ लो ये रह लूगी मेरे बिना। अम्मी जान इंद्र नू ही नहीं मेरे किन्ने फ्रेंड्स नू लगदा कि मैं बाजवा अंकल दी कुड़ी हां, इन्होंने मैनू पालिया इतिया वांगू है। बस कुछ तरह की गल है अम्मी जान, आपा नहीं दसते कि आपा पाकिस्तानी हां। बिलकिस तेरे जहन च ख्याल आया भी किवें? डोंकी लाके आया है तू पेपर चेक करने ख्याल दे। देख बिलकिस तेरी खुशी ले असी गैर जात च निकाह करन लई तैयार हां, पर अपनी असलियत छुपाउणी साडे लई बहुत औखी आ। काका जे असी ए ना दसीए बई असी पाकिस्तानी आ तां की दसीए बई असी कौन आ? पटियाले दे सरदार। ओ मैं केड़े पासे सरदार लगदा? नकली मुच्छा लाके सुल्तान तो सतनाम तो बनी जाऊंगी जी। तुहाडी कमीज उत्ते इंडियन कोट पाउणा है, सिंपल। इन्ना सिंपल नहीं है जिन्ना तू समझ रहा, आ चीनियां नू छड्ड के पूरा ब्रमिंगम मनु जानदा। जदो लोकां नू पता लगू के बाजवे ने अपनी कुड़ी दा व्याह धर लिया ते सानू बुलाया तक नहीं, उन्होंने व्याह चाके स्यापा पा लेना। असी निकाह ब्रमिंगम विच करना ही क्यों है? वैसे भी मेरे अब्बू दी तमन्ना सी कि मेरा निकाह उन्होंने बनाए हुए इस घर विच होवे। निकाह ता तेरा तेरे अब्बू दी तमन्ना दे मुताबिक ही होएगा, पर मैं इस घर च तेरे अब्बू दी बेइज्जती बर्दाश्त नहीं कर सकती। जे सच पता चल गया कि ये दे कर दे तेरी डोली लेके जानगे या तेरे अब्बू दी इज्जत दा मजाक उड़ेगा। ना हुण की बटे रंगू झाकदा, दे जवाब कुछ पूछ रहे ने। डोली लेके जाऊंगा जी, हुण बिलकिस दे परिवार दी इज्जत मेरी इज्जत है जी। चल फिर ठीक है काका, बुला अपने घर दे नू। बड़ी छोटी उम्र दी है। एक्चुअली जी मेरे सौरा साहब दे दूजे व्याह चो तीजे नंबर वाली कुड़ी है। किदा बाजवा साहब ने अपनी साली अडॉप्ट कीती ओ आ। बीजी बह जाओ, खड़े खड़े देंदे गोडे तक जाणगे। लै गोडे क्यों तकने है, ऐ तां बीजी पिछले साल पूरे 8 महीने खड़े रहे इक लत्ते। की गल, कोई सुखिया होया सी? नहीं नहीं, लत्त टुटी सी, प्लास्टर लगया सी ना। वैसे बीजी दा स्टैमिना बहुत है। इहदा यूके दे विच ठंड ना होवे तां बीबी साडी किदां स्विमिंग दा कंपीटीशन जित्ते? ओह ते ठंडे पानी नाल इहदे गोडे जोड़दे आ। मैं तो गोडे ना बना ली, चल के बैठो। आओ बीजी, बैठो बैठो प्लीज। आओ जी आओ, आओ जी जीजे नाल चिमड़ी बैठी है। उठ। इधर आ जा। आ होई ना गल, हुण ठीक है। ए मेरी वड्डी बेटी है जी, ए छोटी है। की नाम है कुड़े तेरा? जी बिलकिस। केड़ी किस? बिलकिस। बिलकिस ए पंजाबी नाम तो नहीं लगता। नहीं नहीं, बब्बे सहरी लला कक्के सहरी ससा बिलकिस। बिलकिस का और पंजाबी नाम है। किदा नाम दा की हुंदा है? किदा घर जाके तुसी चेंज भी कर सकदे हो। बिलकिस कौर नु भावे कौर भी कहन लग जाओ। केड़ी पुछण वाली गल है, पुछ लो। पुछना की है? कुड़ी सानू पसंद है। खड़खड़ हुंदी है। तेरे कुत्ते ने किदा भांडियां च मुंह फसाया लगदा? साडा कुत्ता मुंह फसाउंदा नहीं, मुंह बनाउंदा ही है। उदों तक चाह पियो, मैं देख के आना। डैडी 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 सोणा डैडी तेरा हजे जिउंदा मरिया नहीं, क्यों दस्से आपा कर लग्या होया? किवें पुठे पए कॉकरोच वांगू हथ पैर लग्या मारन? हथ पैर मार दज दिसे जदों दी बिलकिस सस करे आई, मैं उदों दा हथ पैर मारन लग्या डैड। पर तुसीं मैनूं लोला समझदे हो डैड। ते तू किथे लोला? तैनूं तां जम तेनू नासा वाले लैण आई सी। ओह तां मैं ही नहीं मन्निया, मैं ही कहता नासा वाले जाओ, साडे मुंडे ने तां हजे तक नासा नहीं पूंजी है। उठ मेरा पुत, उठ उठ। मैं नहीं उठना डैड, मैं नहीं उठना। जदों तक मेरा बिलकिस नाल व्याह नहीं होता मैं नहीं उठना। हुण तेरे लम्मे पाए दियां लामा पढ़ा दे, उठ के अपने पैरों ते खड़ेगा ताही व्याह दी गल तोरू। ओ
ਉੱਠ ਗਿਆ ਤੋਰੋ ਵਿਆਹ ਦੀ ਗੱਲ ਘਟ ਗਿਆ ਪੈਰਾਂ ਤੇ ਮੈਂ ਸਲੇ ਜ਼ਿੰਮੇਵਾਰੀ ਚੱਕਣ ਦੀ ਗੱਲ ਕਰ ਰਿਹਾ ਸੀ ਬਿਲਕਿਸ ਵੀ ਤੁਹਾਡੀ ਜ਼ਿੰਮੇਵਾਰੀ ਹੈ ਉਹਨੂੰ ਕਿਉਂ ਨਹੀਂ ਵਿਆਹਦੇ ਮੇਰੇ ਨਾਲ ਬੇਟੇ ਵਿਆਹ ਦੇਾਂਗੇ ਵਿਆਹ ਦੇਾਂਗੇ ਫਿਰ ਉਹ ਕਰੇ ਕੀ ਕਰਦਾ ਹੈ ਹੁਣ ਬੇਟੇ ਮਹਿਮਾਨਾਂ ਨੂੰ ਘਰੇ ਆਉਣ ਤੋਂ ਮਨਾ ਥੋੜਾ ਕਰ ਸਕਦੇ ਵਿਆਹ ਤੂੰ ਮਨਾ ਤਾਂ ਕਰ ਸਕਦੇ ਹੋ ਨਾ ਡੈਡ ਕਰ ਦੇਾਂਗੇ ਪਰ ਹੁਣ ਤੂੰ ਭਾਂਡੇ ਨਹੀਂ ਭੰਨਣੇ ਜੇ ਦੁਬਾਰਾ ਭਾਂਡੇ ਭੰਨੇ ਫਿਰ ਬੇਟੇ ਡੈਡੀ ਤੈਨੂੰ ਭੰਨਣਗੇ ਓਕੇ ਓਕੇ ਡੈਡੀ ਡੈਡੀ ਬੇਟੇ ਬੇਟੇ लो जी कुत्ता मना आया अब मेरा मतलब चुप करा आया मेनू परिवार पसंद है बाजवा भाई साहब भाई साहब घर वाले नु भाई साहब असल में जी मेरा पूरा नाम बाजवा भाई साहब झाड़खंड वाले मेरा नाम थोड़ा लंबा होने करके ना अड्डा ना लंदे बाजवा भाई साहब काका साडे वेले तो आदमी दा नाम ही नहीं लेंदियां सी ता हुण भी केड़ा लेंदियां आ हुण भी ता किदा मेरा नूनू मेरा जोणा मेरा मिठू मेरा बुग्गा मेरा बेबी कह के साड़दियां आ लो जी हुण बीजी ब्याह दी गल करन लगे ने मेरा मतलब भी ब्याह गाउंदा रखणा देखो भाई ਹੁਣ ਵਿਆਹ ਕਰਨ ਚ ਦੇਰ ਨਹੀਂ ਲਾਉਣੀ ਅੱਗੇ ਹੀ ਟਾਈਮ ਲੰਘ ਗਿਆ ਕੁੜੀ ਲੱਭਦੇ ਲੱਭਦੇ ਅਸੀਂ ਵੀ ਇਹੀ ਚਾਹੁੰਦੇ ਹਾਂ ਜੀ ਝੱਟ ਮੰਗਣੀ ਪੱਟ ਵਿਆਹ ਹੋਵੇ ਜੇ ਤੁਹਾਨੂੰ ਬੁਰਾ ਨਾ ਲੱਗੇ ਤਾਂ ਜੀ ਬਿਲਕਿਸ ਦਾ ਵਿਆਹ ਸਾਡੇ ਫਾਰਮ ਹਾਊਸ ਚ ਕਰ ਲਈਏ ਇਹ ਮੇਰੇ ਹਸਬੰਡ ਦੀ ਆਖਰੀ ਇੱਛਾ ਸੀ ਆਖਰੀ ਇੱਛਾ ਆਖਰੀ ਦਾ ਮਤਲਬ ਜੀ ਆਖਰ ਮੇਰੀ ਵੀ ਤਾਂ ਕੋਈ ਇੱਛਾ ਨਾ ਮੇਰੀ ਆਖਰੀ ਤੇ ਪਹਿਲੀ ਇੱਛਾ ਇਹੀ ਆ ਕਿ ਬਿਲਕਿਸ ਦਾ ਵਿਆਹ ਫਾਰਮ ਹਾਊਸ ਚ ਹੋਵੇ ਜਰਾ ਸੋਚੋ ਜਦੋਂ ਫਾਰਮ ਹਾਊਸ ਤੇ ਦੋਨੋਂ ਪਰਿਵਾਰ ਇਕੱਠੇ ਹੋਣਗੇ ਕਿੰਨਾ ਮਜ਼ਾ ਆਊਗਾ ਵਿਆਹ ਦੇ ਵਿੱਚ ਨਹੀਂ ਅੱਜ ਕੱਲ ਯੂਕੇ ਚ ਪੰਜਾਬ ਵਰਗੇ ਵਿਆਹ ਕਿੱਥੇ ਹੁੰਦੇ ਸੱਚੀ ਮੁੱਚੀ ਇਹੋ ਜੀ ਗੱਲ ਕਰਕੇ ਤੂੰ ਪੁਰਾਣੇ ਵਿਆਹ ਯਾਦ ਕਰਾਤੇ ਜੇ ਇਹੋ ਜਿਹਾ ਬੰਦੋਬਸਤ ਹੋ ਜੇ ਤਾਂ ਸਾਨੂੰ ਕੀ ਇਤਰਾਜ਼ ਹੈ ਫਿਰ ਤਾਂ ਜੀ ਅਗਲੇ ਹਫ਼ਤੇ ਰੱਖ ਲਓ ਵਿਆਹ ਬਹੁਤ ਖੂਬ ਜੀ ਬਹੁਤ ਖੂਬ ਲਓ ਜੀ ਫਿਰ ਅਸੀਂ ਤੁਹਾਡੇ ਫਾਰਮ ਹਾਊਸ ਤੇ ਇਕੱਠੇ ਹੋਵਾਂਗੇ ਪਹਿਲਾਂ ਮੰਗਣੀ ਕਰ ਲਾਂਗੇ ਨਾਲ ਦੀ ਨਾਲ ਵਿਆਹ ਕਰ ਲਾਂਗੇ ਮੁਬਾਰਕਾਂ ਜੀ ਮੁਬਾਰਕਾਂ खुश हैं बेटे बहुत खुश हैं अंकल मैं तुम दस नहीं सकती मैं कितनी खुश हैं थैंक यू गॉड ब्लेस डैडी डैडी बिल्किस का ब्याह हो रहा है डैडी डैडी मैं ही करा रहे हैं बेटे बेटे पर क्यों तुसी तो कैसी बिल्किस का ब्याह मेरे नाल होएगा वो तो बेटे हुन भी मैं कह रहा हूं ब्याह तेरे नाल ही होएगा फिर मंगनी नौकर नाल क्यों कराती ये मंगनी तेरे नाल करा दंदा बिल्किस दे करदे ने तेरे नाल ब्याह कराण तो मुकर जाना सी इस करके मंगनी इंदर नाल हो रही है ब्याह मेरे पुत्र नाल ही होएगा ती तो फैलीफेंट यानी कि हाथी दे दंद खाण दे होर दिखाण दे होर यस समझ गया ना चलो फिर ठंडे ठंडे सो जाके हुन नींद किथे आनी है डैडी जद मैं दो मारिया ना तेरे कन्न ते नींद तेनू आपे ही आ जानी है डैडी डैडी अंकल ये गलत है आपा क्यों जमीन झूठी होप दे रहे हैं हर्ट हो जाएगा तुसी साफ साफ दसते क्यों नहीं बेटे ओनू पुंजे लिटदे नू जरूर देखना अपने हाथी मैं तेनू किवें खूज धक्का दे दियां तू मेरे दोस्त दी बेटी है दुश्मन दी भी हुंदी असर खत्म हो जाए सर्जन की करना चाहिए मतलब किदा हुन सर्जन ने ते इहदे च फिर की करना फिर ते सर्जन हार नहीं करना है जो करना है पर जो सर्जन ने करना है वो सर्जन हार नहीं नहीं करना प्लीज तुसी मेनू गाइड करो मेनू की करना चाहिदा ओके नोटेड डाउन हां जी सर्जन सर्जन किन्ना मर्जी वड्डा हो जी किन पर किदा रब तो वड्डा ते नहीं ना हो सकदा मैं एग्जाम चा लिख के आऊंगी नहीं नहीं मेरा कहना मतलब ये है कि जिदा ओदी लिखी हो इन्नी आ फिर ओनु किदा तुसी बता सकदे हो मतलब
ਹੁਣ ਤੂੰ ਆਪ ਦੱਸ ਕਿਦਾਂ ਰੱਬ ਦੇ ਘਰ ਕਿਸੇ ਚੀਜ਼ ਦਾ ਘਾਟਾ ਆ ਨਹੀਂ ਤੇ ਜੇ ਪੇਸ਼ੈਂਟ ਦੀ ਵਧੀ ਹੁੰਦੀ ਤੇ ਫਿਰ ਐਨੇਸਥੀਸੀਆ ਦਾ ਘਾਟਾ ਕਿਤੇ ਪੈਣ ਦੇਣਾ ਸੀ ਰੱਬ ਨੇ ਕਮ ਔਨ ਡਾਕਟਰ ਕਸ਼ਮੀਰ ਪਲੀਜ਼ ਮੈਨੂੰ ਸਹੀ ਤਰ੍ਹਾਂ ਗਾਈਡ ਕਰੋ ਤੁਸੀਂ ਮਜ਼ਾਕ ਨਾ ਕਰੋ ਓਕੇ ਇਨ ਦੈਟ ਸਿਚੁਏਸ਼ਨ ਤੁਸੀਂ ਕੀ ਕਰਨਾ ਹੈ ਤੁਸੀਂ ਭੱਜ ਕੇ ਕਿਤੇ ਆਪਰੇਸ਼ਨ ਥੀਏਟਰ ਚੋਂ ਬਾਹਰ ਜਾਣਾ ਹੈ ਓਕੇ ਉੱਥੇ ਕਿਤੇ ਪੇਸ਼ੈਂਟ ਦੀ ਫੈਮਿਲੀ ਬੈਠੀ ਹੋਣੀ ਆ ਉਹਨਾਂ ਤੁਹਾਨੂੰ ਦੇਖ ਕੇ ਕਿਤੇ ਅੱਠ ਖਾਣਾ ਆ ਤੁਸੀਂ ਉਹਨਾਂ ਵੱਲ ਦੇਖ ਕੇ ਬਸ ਇੱਕੋ ਗੱਲ ਕਹਿਣੀ ਆ ਕਦੇ ਤਾਂ ਸੀਰੀਅਸ ਹੋ ਜਾਇਆ ਕਰੋ ਹਮੇਸ਼ਾ ਮਜ਼ਾਕ ਕਰਦੇ ਰਹਿੰਦੇ ਹੋ ਸੀਰੀਅਸ ਤਾਂ ਜੈਜ਼ ਤੈਨੂੰ ਲੈ ਕੇ ਮੈਂ ਬਹੁਤ ਹਾਂ ਆਹ ਸਰਜਰੀ ਤਾਂ ਪਤਾ ਨਹੀਂ ਕਦ ਕਰਨੀ ਆ ਹਾਰਟ ਸਰਜਰੀ ਹੋਣ ਵਾਲੀ ਹੋਈ ਆ ਕਿਤੇ ਦਿਲ ਦੀ ਹਾਲਤ ਨੂੰ ਵੀ ਸਮਝ ਲਿਆ ਕਰੋ ਕੈਸ਼ ਕੁਝ ਗੱਲਾਂ ਬੋਲਣ ਵਾਲੀਆਂ ਨਹੀਂ ਸਮਝਣ ਵਾਲੀਆਂ ਵੀ ਹੁੰਦੀਆਂ ਵੈਸੇ ਕਿਤੇ ਆਪਣੇ ਨਿਆਣੇ ਇਹਦੇ ਵਰਗੇ ਹੋਏ ਨਾ ਸਾਰੇ ਸੋਹਣੇ ਬਾਹਰ ਹੋਣੇ ਆ ਕਾਕਾ ਤੂੰ ਹਾਲੇ ਤੱਕ ਸੁੱਤਾ ਨਹੀਂ ਬੀਜੀ ਮੈਨੂੰ ਚਲਦੇ ਚਲਦੇ ਨੂੰ ਨੀਂਦ ਨਹੀਂ ਆਉਂਦੀ ਬਸ ਆਉਣ ਹੀ ਲੱਗੇ ਤੇਰੀ ਵਹੁਟੀ ਕਿੱਥੇ ਆ ਦਿੰਦੀ ਨਹੀਂ ਮੇਰਾ ਮਤਲਬ ਦਿੰਦੇ ਨਹੀਂ ਕਿਤੇ ਮੈਨੂੰ ਲੱਗਦਾ ਆਪਣੇ ਕਮਰੇ ਚ ਹੀ ਹੋਣੀ ਆ ਨਹੀਂ ਤੇਰਾ ਕਮਰਾ ਕਿਹੜਾ ਹੈ ਬੀਜੀ ਇੱਧਰ ਹੀ ਆ ਜਾ ਫਿਰ ਸੌਂ ਜਾ ਕੇ ਨਹੀਂ ਗੱਲ ਸੁਣ ਮੈਂ ਤੇਰਾ ਪ੍ਰਾਹੁਣਾ ਨਹੀਂ ਦੇਖਿਆ ਮੰਗਣੇ ਚ ਬੀਜੀ ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ ਸੀ ਇਸ ਕਰਕੇ ਆ ਨਹੀਂ ਸਕੇ ਉਹ ਕੰਮ ਤੇ ਗਿਆ ਤੇ ਤੈਨੂੰ ਕੋਈ ਕੰਮ ਨਹੀਂ ਖੁੱਲ ਮਿਲੀ ਹੋਈ ਆ ਦੱਸੋ ਜਾ ਜਾ ਕੇ ਤੂੰ ਵੀ ਪੈ ਜਾ ਕੇ ਮੁੰਡਿਆ ਗੱਡੀ ਗੇੜ ਤਾਂ ਪਿਆ ਹੋਇਆ ਹੋਰ ਕਿੰਨਾ ਕੁ ਪੈਣਾ ਬੀਜੀ ਹਾਂ ਮੈਨੂੰ ਲੱਗਦਾ ਹੈ ਆਪਣੀ ਵੋਟੀ ਕੋਲ ਸੌਣਾ ਹੀ ਨਹੀਂ ਚਾਹੁੰਦਾ ਬੀਜੀ ਅਗਲਾ ਆਪਣੀ ਜਨਾਨੀ ਨਾਲ ਸੌਵੇ ਨਾ ਸੌਵੇ ਆਪਾਂ ਕੀ ਲੈਣਾ ਆਪਾਂ ਕੁੜੀ ਲਈਏ ਘਰ ਨੂੰ ਚੱਲੀਏ ਵੇ ਭਾਈ ਜੁੱਤੀ ਖਰੀਦਣ ਵੇਲੇ ਵੀ ਬੰਦਾ ਚੱਜ ਦੀ ਦੁਕਾਨ ਭਾਲਦਾ ਆਪਾਂ ਤਾਂ ਕੁੜੀ ਲੈਣੀ ਹੈ ਨਾ ਕੁੜੀਆਂ ਕਿਹੜਾ ਸ਼ੋਰੂਮ ਤੇ ਲੱਗੀਆਂ ਨੇ ਵੀ ਹੈਂਗਰ ਤੋਂ ਲਾਈ ਦੋ ਵਾਰੀ ਪੁੱਠੀ ਸਿੱਧੀ ਕਰਕੇ ਪ੍ਰਾਈਸ ਟੈਗ ਦੇਖ ਕੇ ਫੇਰ ਉੱਥੇ ਟੰਗਦੇ ਬਸਾ ਬਸਾ ਤਾਂ ਕੁੜੀ ਮਿਲੀ ਹੈ ਉਹ ਕੱਲੀ ਕੁੜੀ ਨਾਲ ਨਹੀਂ ਨਾ ਸਰਦਾ ਕੁੜਮ ਵੀ ਚੰਗੇ ਹੋਣੇ ਚਾਹੀਦੇ ਆ ਆਖਰ ਸਾਰੀ ਜ਼ਿੰਦਗੀ ਆਪਾਂ ਉਹਨਾਂ ਨਾਲ ਉੱਠਣਾ ਬੈਠਣਾ ਕਿਉਂ ਵੀ ਜੀ ਨਾ ਆਪਦੇ ਸਹੁਰੇ ਤਾਂ ਤੂੰ ਰੋਪੜ ਛੱਡਿਆ ਕਦੇ ਫੋਨ ਵੀ ਕੀਤਾ ਉਹਨਾਂ ਨੂੰ ਮੇਰੇ ਸਹੁਰੇ ਨਾਲ ਤੂੰ ਕੀ ਉੱਠਣਾ ਬੈਠਣਾ ਪਰ ਪੁੱਤ ਗੱਲ ਦਾ ਤਾਂ ਪਤਾ ਲੱਗੇ ਕਿਹੜੀ ਗੱਲੋਂ ਦੋਨੋਂ ਜਿਹੜੇ ਇਕੱਠੇ ਨਹੀਂ ਪੈਂਦੇ ਤੇ ਕਦੋਂ ਤੋਂ ਨਹੀਂ ਪੈਂਦੇ ਕੀ ਪਤਾ ਬਿਲਕਿਸ ਬਾਜਵਾ ਸਾਹਿਬ ਦੀ ਕੁੜੀ ਹੈ ਵੀ ਕਿ ਨਹੀਂ ਨਾ ਹੁਣ ਦਾਜ ਦੇ ਵਿੱਚ ਮੈਂ ਬਾਜਵਾ ਤੋਂ ਦੀ ਡੀਐਨਏ ਰਿਪੋਰਟ ਮੰਗ ਲਾਂ ਕੀਦੀ ਕੀ ਗੱਲ ਬਣਾਉਣਾ ਯਾਰ ਤੂੰ ਉਹ ਕੀ ਹੋਇਆ ਜੀ ਅਗਲਾ ਆਪਦੀ ਬੋਟੀ ਕੋਲ ਨਹੀਂ ਸੌਂਦਾ ਕਿਸੇ ਹੋਰ ਦੀ ਕੋਲ ਤਾਂ ਨਹੀਂ ਜਾ ਕੇ ਸੌ ਰਿਹਾ ਵੀ ਉਹ ਤੇਰੇ ਸਹੁਰਾ ਤਾਂ ਨਹੀਂ ਜਾ ਰਿਹਾ ਬਾਬਾ ਆਪਣਾ ਵਿਆਹ ਦੇ ਸੌ ਕੰਮ ਹੁੰਦੇ ਨੇ ਅਗਲੇ ਨੂੰ ਪਰ ਜਿਸ ਹਿਸਾਬ ਨਾਲ ਇਹ ਡਰ ਡਰ ਕੇ ਸੱਜੇ ਖੱਬੇ ਦੇਖ ਕੇ ਜਾ ਰਿਹਾ ਕੋਈ ਪਰਸਨਲ ਕੰਮ ਹੀ ਲੱਗਦਾ ਵਿਆਹ ਵਾਲਾ ਕੰਮ ਤਾਂ ਨਹੀਂ ਲੱਗਦਾ ਮੈਂ ਆਪਦਾ ਵਹਿਮ ਕੱਢ ਲਾਂ ਨਹੀਂ ਤਾਂ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਣੀ ਆਜੋ ਬਾਜੋ ਸਾਹਿਬ ਕਿੱਥੇ ਤੁਰੇ ਫਿਰਦੇ ਹੋ ਤੁਰ ਕੇ ਹੀ ਜਾਣਾ ਹੋਰ ਇੱਥੋਂ ਕੱਲੇ ਕੱਲੇ ਕਮਰੇ ਨੂੰ ਫਲਾਈਟ ਜਾਂਦੀ 5 ਮਿੰਟ ਪਹਿਲਾਂ ਤੈਨੂੰ ਮੈਂ ਇੱਥੇ ਤੋਰਿਆ ਸੀ ਤੂੰ ਫੇਰ ਮੁੜਿਆ ਬੀਜੀ ਮੈਂ ਤਾਂ ਸਿਰਫ ਦੇਖਣ ਆਇਆ ਸੀ ਵੀ ਸਾਰੇ ਸੌ ਗਏ ਕਿ ਨਹੀਂ ਸਾਰੇ ਇਸੇ ਕਮਰੇ 'ਚ ਸੌਂਦੇ ਆ ਬਾਕੀ ਕਮਰੇ ਵਿੱਚ ਚੈੱਕ ਕਰਿਆ ਸਿਰਫ ਆਹੀ ਕਮਰਾ ਰਹਿ ਗਿਆ ਸੀ ਇਹੀ ਖਾਸ ਕਮਰਾ ਉਹ ਬੀਜੀ ਉਹ ਮਹਿਮਾਨਾਂ ਦੀ ਸੇਵਾ 'ਚ ਲੱਗੇ ਹੋਏ ਨੇ ਕਿਸੇ ਨੂੰ ਕੰਬਲ ਖੇਸ ਰਾਣਾ ਚਾਦਰ ਜਾਈ ਕਸ਼ੂਆ ਸ਼ਾਪ ਚਾਹੀਦਾ ਹੋਇਆ ਇਹਨਾਂ ਨਹੀਂ ਪੁੱਛਣਾ ਹੋਰ ਕੀ ਮੁੰਡੇ ਵਾਲੇ ਪੁੱਛਣਗੇ ਮੁੰਡੇ ਵਾਲੇ ਤਾਂ ਸਿਰਫ ਪੁੱਠੀਆਂ ਸਿੱਧੀਆਂ ਗੱਲਾਂ ਪੁੱਛਣ ਨੂੰ ਨੇ ਕਿਉਂ ਆਇਆ ਕਿੱਥੋਂ ਆਇਆ ਕਿੱਧਰ ਨੂੰ ਚੱਲਿਆ ਕਿਉਂ ਚੱਲਿਆ ਉਹ ਬੰਦਾ ਆਪਣੀ ਮਰਜ਼ੀ ਨਾਲ ਆਪਣੇ ਘਰੇ ਆ ਜਾ ਵੀ ਨਹੀਂ ਸਕਦਾ ਬਾਰ ਬਾਰ ਆ ਜਾ ਤਾਂ ਰਹੇ ਹੋ ਹੋਰ ਕਿੰਨੀ ਕੁ ਵਾਰ ਆਉਣਾ ਜਾਣਾ ਬਾਈ ਦੂਏ ਜਾਣਾ ਕਿੱਥੇ ਚਾਹੁੰਦੇ ਹੋ ਜਿੱਥੇ ਜਾਣਾ ਚਾਹੁੰਦਾ ਉੱਥੇ ਜਾਣ ਨਹੀਂ ਦਿੰਦੇ ਜਿੱਥੇ ਨਹੀਂ ਜਾਣਾ ਚਾਹੁੰਦਾ ਉੱਥੇ ਤੁਹਾਨੂੰ ਤੁੰਨ ਕੇ ਭੇਜਦੇ ਹੋ ਹਾਂ ਜਦ ਅਗਲੇ ਨੂੰ ਉੱਥੇ ਨਹੀਂ ਨਹੀਂ ਦੋਦੀ ਹੁਣ ਆਪਾਂ ਧੱਕੇ ਨਾਲ ਲੋਰੀਆਂ ਦੇ ਦੇ ਕੇ ਥੱਪੜ ਥੱਪੜ ਕੇ ਸਮਾਉਣਾ ਦੱਸੋ ਇਹ ਇਸ ਕਮਰੇ 'ਚ ਕਿਹੜਾ ਕੰਪੋਜ਼ ਦੀਆਂ ਗੋਲੀਆਂ ਪਈਆਂ ਨੇ ਜਿਹੜੀਆਂ ਖਾ ਕੇ ਸੌ ਜਾਓਗੇ ਮੈਂ ਕਦੋਂ ਦੀ ਦੇਖਦੀ ਆ ਤੂੰ ਕਹਿੰਦਾ ਜਵਾਈਦਾ ਫਿਰਦਾ ਜਾ ਕੇ ਆਪਣੀ ਵੋਟੀ ਨਾਲ ਕਿਉਂ ਨਹੀਂ ਸੌਂਦਾ ਮਰ ਜਾਣਿਆ ਵੋਟੀ ਕੋਲ ਤੇ ਚੱਲਿਆ ਸੀ ਤੁਸੀਂ ਇਹ ਗੱਲਾਂ ਚਲਾ ਲਿਆ ਨਾ ਸੌਨੇ ਹੋ ਤੇ ਨਾ ਸੌਣ ਦਿੰਦੇ ਹੋ ਗੁੱਡ ਨਾਈਟ ਗੁੱਡ ਨਾਈਟ ਗੁੱਡ ਨਾਈਟ ਕੱਲ ਗਲਤੀ ਹੋ ਗਈ ਜੀ ਬਸ ਕੱਲ ਓਏ ਪਲ ਪਲ ਗਲਤੀ ਹੁੰਦੀ ਆ ਤੇਰੇ ਕੋਲੋਂ ਤੂੰ ਗਲਤੀਆਂ ਦਾ ਪੁਤਲਾ ਨਹੀਂ ਰੋਬਟ ਆ ਰੋਬਟ ਬਾਈ ਦਾ ਵੇ ਹੁਣ ਕੀ ਹੋ ਗਿਆ ਮੇਰੇ ਨਾਲ ਤਾਂ ਕੀ ਹੋਣਾ ਜੀ ਜੋ ਹੋਣਾ ਤੁਹਾਡੇ ਨਾਲ ਹੀ ਹੋਣਾ ਕਿਉਂ ਮੇਰੇ ਤੇ ਦਫਾ 376 ਲੱਗੀ ਉਹ ਮੈਂ ਆਪਣੀ ਘਰ ਵਾਲੀ ਨੂੰ ਮਿਲਣ ਗਿਆ ਸੀ ਪਰ ਬੀਜੀ ਦੀਆਂ ਨਜ਼ਰਾਂ 'ਚ ਉਹ ਤੁਹਾਡੀ ਸਾਲੀ ਆ ਨਾ ਪਰ ਧੰਨੇ ਬੀਜੀ ਤੁਹਾਡਾ ਇਹਨਾਂ ਕੁਝ ਦੇਖ ਕੇ ਵੀ ਉਹ ਮੰਨ ਗਏ ਮੇਰੇ ਹਿਸਾਬ ਨਾਲ ਤਾਂ ਰਾਤ ਮੈਂ ਉਹਨਾਂ ਨੂੰ ਦੱਸ ਵੀ ਹੁੰਦਾ ਨਾ ਵੀ ਬਿਲਕਿਸ ਪਾਕਿਸਤਾਨੀ ਹੈ ਉਹਨਾਂ ਨੇ ਹਾਂ ਕਰ ਦੇਣੀ ਸੀ ਓਏ ਹੋਏ ਕਿਤੇ ਚੰਬਲ ਕੇ ਦੱਸ ਨਾ ਬੈਠੀ ਮੈਂ ਜਾਣਦਾ ਤੇਰੀ ਦਾਦੀ ਨੂੰ ਜਿੱਦਾਂ ਦੀ ਉਹ ਜਿੱਦੀ ਆ ਨਾ ਜੇ ਕਿਤੇ ਦੱਸ ਬੈਠਦਾ ਰਾਤ ਫਾਰਮ ਹਾਊਸ 'ਚ ਦੰਗੇ ਹੋ ਜਾਣੇ ਸੀ ਇੰਦਰ ਸਤਿ ਸ਼੍ਰੀ ਅਕਾਲ ਚਾਚਾ ਜੀ ਸਲਾਮ ਅਲੈਕੁਮ ਕਾਕਾ ਬਾਕੀ ਦਿਨ ਤਾਂ ਔਖੇ ਸੌਖੇ ਨਿਕਲ ਜਾਣਗੇ ਪਰ ਅੱਜ ਫਰਾਈਡੇ ਹੈ ਫਰਾਈਡੇ ਤਾਂ ਹੋਰ ਸੌਖਾ ਨਿਕਲਦਾ ਹੁੰਦਾ ਹਾਂ ਡਰਾਈਡੇ ਨੂੰ ਜ਼ਰੂਰ ਮੁਸ਼ਕਲ ਹੁੰਦੀ ਆ ਯੂਕੇ ਦੇ ਵਿੱਚ ਫਰਾਈਡੇ ਨੂੰ ਸੈਲਰੀ ਖਾਤੇ 'ਚ ਜਨਤਾ ਹੱਥੇ 'ਚ ਉਹ ਅਸੀਂ ਉਹ ਗੱਲ ਨਹੀਂ ਕਰ ਰਹੇ ਜੀ ਸਾਰਾ ਪਰਿਵਾਰ ਜੁਮੇ ਦੀ ਨਮਾਜ਼ ਅਦਾ ਕਰਨ ਤੋਂ ਬੈਠਾ ਹੈ ਓਹ ਓਹ
पर बीजी हुई तो सारे शॉपिंग गए ने, तुसी जी सदका करो जी नमाज अदा। कोई चक्कर ही नहीं, आओ चाचू जान फिर नमाज की तैयारी करिए। चलो चलो। अल्लाह अकबर अल्लाह। तो वापस आ गए बीजी, तुसी क्यों पड़े? तेरी माँ दा हार भूल गई सी, जेड़े बहू नू पाउणा सुनियारे नू धोणा देना सी। ओ फिर मैनू फोन कर देना सी, मैं लेके आना सीगा। तू किवें ले आउंदा? बैग दी चाबी तां मेरे कोल सी। ओ मैं बैग ही चक लेना सी। ओ सानू भी मोड़ ते ही पता लग गया यार जद बीजी ने बैग चेक कीता। चल कोई ना, असीं केड़ा स्कॉटलैंड तों मुड़े आ। बीजी हैं? हां मैं मर गई। ओ बीजी, इंदर एक ही कर रहे सी। एक गल उन्होंने पूछना, हर गल मेरे पूछने लगे ना। मैं थोड़ा संग पक्या, बोलदे क्यों नहीं? सारा टब्बर गोडियां भर की करी जांदे सी। असी बीबी एवें ही बस। अच्छा अच्छा, ए तो बीजी पाठ कर रहे सी बेचारे पाठ। ए आए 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 करके केड़ा पाठ हुंदा वे? एदा नमाज पढ़ी जांदे सी। ओही तां मैं कह रहा सी, झूठ ना बोल, तू पूछ रहा सी। तैनूं तां आप नहीं सी पता कर की रहे ने बेचारे। पर नमाज पढ़ क्यों रहे सी? नमाज पढ़दे नहीं, किदा नमाज सिखदी आ दसना इंदर? ये तो बेचारे की फर्स्ट टाइम पाकिस्तानी बनी आ, दो चार कवालियां भी तैयार करानियां ने। तो खैर मंगा सोनिया, मैं तेरी दवा ना कोई होर मंग दी। पर केड़ी गल्लो? मेरी अम्मी की तो मेरा ब्याह किसी पाकिस्तानी कुड़ी ना करना चाहती है, पर मैं जायज ना ब्याह करना है, इस करके मैं अपनी अम्मी नु झूठ बोलदा हां कि जायज पाकिस्तानी है। ओ अच्छा, इसे करके तू बाजवा साहब दे रिश्तेदारां नु नमाज पढ़नी सिखा रहा सी ताकि तेरी अम्मी नु शक ना होवे। यस, क्यों कश्मीर? मैं क्या सी ना, जे वीर जी दे घर दी जिम्मेवारियां ना पईयां हुंदियां ना, वीर जी ने इंटेलिजेंस स्पेशल फोर्स दे विच इक कैंट ऑफिसर होना सीगा। ओ यार क्यों सही आईडिया लाया ना वीर जी। ओ रहण दे खान साहब, हो गई नमाज अदा। दरवाजे पिछे लाके पेंट बसा बदलदा, धर्म कित्थों बदलदू हुण? किधर ड्रामा करन दा कोई फायदा नहीं, मैं सारा कुछ बीजी नूं साज-साज दस दित्ता है कि मैं तेरी कुड़ी नूं प्यार करदा हां, उहदे नाल किधर ब्याह करना है। तुसीं मेरी अम्मी सामने किधर पाकिस्तानी बन के अपनी कुड़ी किधर मेरे नाल तोड़नी है? शर्म दी गल है, तू इहनां दा ब्याह करवाउण वास्ते पाकिस्तानी होण नूं मान लिया। ओ बीजी च गलत की है? एक जट मुंडा पंजाबी कुड़ी नाल ब्याह करवाना चाहुंदा है, दसो ये गलत है? बिल्कुल गलत नहीं है। ओए पंजाबी फोटी नाली जट हुंदा। क्यों कश्मीर? मैं क्या सी ना, जे वीर जी दे घर दी जिम्मेवारियां ना पईयां हुंदियां तां स्पेशल इंटेलिजेंस। बस ओही ओही ओही। पर किदा इंडियन पंजाबी कुड़ी नाल ब्याह होऊगा तां घर च जवाक वी उरे आरे अरगे होणगे? ए गल तां मेरे दिमाग च आई नहीं, मैं तां कमली हां। तू बहुत वधिया कर रहा। सत श्री अकाल जी सारिआं नूं। सत श्री अकाल जी। सत श्री अकाल। वैसे कुड़ी वाले केड़े आ भई? उन्हां नूं भी दे दिए बधाइयां। हां ने जी, कुड़ी दे फादर साहब। अच्छा अच्छा, सत श्री अकाल। पक्के इस्लाम नूं मनन वाले सच्चे पाकिस्तानी। सलाम अलैकुम। वालेकुम सलाम। कश्मीर ते डैडी, तुसीं ते कहंदे सी कुड़ी इंडियन है। नहीं नहीं जी, ओह तां मेरे लई है जी, पाकिस्तानी कुड़ी दा तां कश्मीर नाल ब्याह होणा। कदों? कदों की? भावें शाम नूं कर दो, मैं तां उहनूं किते ना कर सकदा आ। नहीं समझे? किदा मैं रिपीट करदा हां, केरी बिल्किस आ ओ पाकिस्तानी आ, पर किदा इंदर दी फैमिली मोड़े इंडियन आ, पर तुहाडे मोड़े किदा ओ पाकिस्तानी आ, क्योंकि जायज दी सिस्टर आ। जायज तुहाडे मोड़े किदा पाकिस्तानी आ, पर इंदर दी फैमिली मोड़े किदा इंडियन आ। सिंपल। एक मिनट एक मिनट, खड़ जा। ओ डैड किदा ठीक फील करदा आ तू? असीं वेट कर लैने किदा योगा गल। रिपीट कर। लै करदा आ हुण किदा सुन ली गल, किदा कह रही बिल्किस आ पाकिस्तानी आ, पर इंदर दी फैमिली मोड़े किदा इंडियन आ, तुहाडे मोड़े पाकिस्तानी आ, क्योंकि जायज दी सिस्टर आ। जायज तुहाडे मोड़े किदा पाकिस्तानी आ, पर इंदर दी फैमिली मोड़े किदा इंडियन आ। ओ खसमा नु खाणे आ, जायज कौन है, इंडियन के पाकिस्तानी? जायज इंडियन इंडियन ना। हां एक मिनट एक मिनट, मैनू हिसाब ला लंदे। ए बिल्किस जेड़ी है ए पाकिस्तानी है, जायज जेड़ी है ओ इंडियन है, ते बिल्किस इंदर दी फैमिली मूरे पाकिस्तानी है, क्योंकि जायज दी वड्डी भैण है। ठीक। नहीं नहीं अंकल, मेरे घर दे मूरे बिल्किस इंडियन है, थोड़े मूरे पाकिस्तानी है। कैन पौंद लिया किदा फेरदा आ, जाके पानी दे छिट्टे मार ला। ओ छिट्टे नहीं, छित्तर मारा मैं तेरे। केहो जे रिश्ते करवाना जेड़े डायग्राम बना के सामने पैण। डैड किदा तू कॉन्सेंट्रेट कर ला, किदा ध्यान ला। ओ ध्यान लाउण नूं की अंकल ने माला फेरनी है? अंकल थोनू मैं समझाना, थोड़े मूरे पाकिस्तानी है, मैं थोड़े मूरे इंडियन हां। ए मेरे मूरे इंडियन है पर उन्हां मूरे पाकिस्तानी है, पर थोड़े मूरे असीं पाकिस्तानी है। मेरे मूरे पाकिस्तानी है, मूरे मेरे मूरे इंडियन पाकिस्तान जड़ भी आ मैं ठोक देना, मैनू मूरे तो नफरत कराती। ओ तू ए दस, तेरा ब्याह जायज नाल हो रहा है कि नहीं?
बस फिर ओ चाहे अबू धाबी तो होवे तू ओनू एक बारी व्याह करा के घरे लेके आ ते रिश्तेदारां दे मुंह बंद करा दे। उस तो पहला मैनू पागलखाने भर्ती करा दो ओ मैं पागल हो गया जे थोड़े मूरे। जीत इधर दा सारा फेर तुरिया फिरदा बीजी तुरदा सारी रात पहुंचदा किते है नी मैं पहुंच दिनी आ इसनू। वैसे बीजी बंदा तुरदा फिरदा रहे ना इस उम्र च ता ठीक रहंदा गोडे नी जुड़दे। मैनू लगदा है आपदी साली नाल रिश्ता जोड़ना चाहुंदा है। अच्छा हां ते फिर आपां लंका सण दी उड़ीक करनी है जाके फड़दे आ 10 मुए जे नू। बिल्लो बाजवा तू दुनिया दा पहला पति होएगा जेड़ा अपनी घरवाली नू गर्लफ्रेंड वाली फीलिंग दे रहे। शुक्र अज मैनू किसे ने देखिया नहीं। किसे ने ता नहीं देखिया पर मैं ता देख लिया ना। मन्या मन्या के तानू सारा दिन ड्रामेबाजी करनी पैंदी है पर रात नू ता टाइम कट के मिलन आ सकदे हो ना मैनू। तेरा टाइम ता मैं 24 घंटे चक्कण नू फिरदा रहना पर इंदर दी दादी अड्डियां चक चक के मैनू सारा दिन वेखदी रहिंदी। वैसे एक गल है बिल्लो जो किसी चीज से बंदिश ला दी है ना सली मल्लो बोली सोहनी लगन लग जाती है पर तू तो सुख नाल पहले तो ही मुंह मत्थे लगदी है। कुंडी नहीं सी लाई फसियां फसाइयां मच्छियां नू कौन कुंडियां लाउंदा हुंदा मैनू की पता बाहर जाल बिछाई बैठे ए की हो रिया। अब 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 कुछ नहीं बीजी एक्चुअली ना आ बिल्लो अपने हस्बैंड नू याद करके थोड़ी जी उदास सी ते मैं दा मूड ठीक कर रहा सी। मूड ठीक कर रहे सी या मूड बना रहे सी। गल निक्की नहीं करी दी हुंदी अपने शरीर मुताबिक करी दी हुंदी है नाले वड्डे अगे नहीं बोली दा। अच्छा वड्डे भावे अंदर बढ़ के छोटियां नू हाथ पा लैन। मैं कोई छोटी छोटी नहीं आई एम ओवर 18 ओ ता मेरी त्वचा तो मेरी उम्र दा पता ही नहीं चल। ओ तू छड्ड परे नौ नाले सापण दी मशहूरी करनू ओ तेरे बारे गल थोड़ा कर रहे है। ओ हाथ पाउण दी गल कीती ओने पर तैनू हाथ पाया की ने ना होर हाथ किवें पाईदा गल च बाहां पा के झूटण दा लगे सी। ओ यार झूटण नू ए ब्रोटा जी ते मैं पीक पाली होर दरवाजे बंद करके अपनी साली नू ट्यूशन पढ़ा रहे सी। केड़ा साला केड़ा दरवाजा बंद सी जे दरवाजा बंद हुंदा तुसी दादी पोता धरती पड़ के निकले। पता ना बोलवे मैनू ता पहले दिन तो शक सी इस मिश्री ते दसदी आ दी भैन नू ओदी नक थल्ले की हो रिया। बीजी कुछ नहीं हो रिया ओदी नक थल्ले मड़ जी फिणसी निकली सी बस ओ फेही आ। तैनू भी आके ओही फेहूगी किवें शर्म लाही आ दोनों ने जा जीत बुला के ले आई दी भैन नू। सॉरी बेगम मैं तेरे कोलों एक गल दा लको रखिया पर अज फड़े ही गया। असल विच मैं तेरी छोटी भैन नू बहुत प्यार करदा। अच्छा जी सिर्फ अच्छा जी नहीं इन्हें एडी बड़ी करदूत कर दी तू के नहीं अच्छा जी। या अल्लाह अल्लाह हे वाहेगुरु ओ गॉड हे भगवान हे वाहेगुरु मैं की सुन रही हूँ तुसी सारे मिलके इस बंदे नू सजा दियो। रब ता एको ही है और पिछो सजा दियो पहला तू डांग चक ते इन्हां दे गिट्टे छांग दे। बीजी घर च व्याह वाला माहौल है जे अज मैं इन्हां दे गिट्टे छांगते ते कल नू नचूगा कौन। लक्षण करदे ने कुछ बोलदी क्यों नहीं। बीजी ए हुण दोने खुश ने मैं की बोला मैं तो कट ली जेड़ी कटनी सी। तू तो कट ली हुण बंदा अपना गाह कराए ते चढ़ना मेरे गल च टू लटर दी फटी लटका के ही हटणगे। आंटी जी थोड़ा घर वाला कोई 10वीं दी किताबां नहीं जेड़ियां आप पास होके गाह अपनी भैण नू देतियां। यार क्यों मेरी इज्जत दा फरका फरका करन लगे हो सारे। मैं तो आप दी धी करके चुप हां बीजी मैं थोड़े अगे हाथ जोड़ दी हां घरे रिश्तेदार आए बैठे है सुखी सांदी मेरी धी दा व्याह हो जे ते ओ इस नरक चो निकले। ओ ता निकल जूगी तू भी निकल इस नरक चो। मैं कहना नरक नू इस करो कढ दो आपका तो निकलना। मेरा मन नहीं मानदा भी एह जे लोकां नाल सिर जोड़े जावे। फिर हाथ जोड़ देने आ बीजी के नहीं चाहिदी थोड़ी कुड़ी। बे पुत मैनू तो ओदी मां दा दुख मारदा है प्यो ने तो शर्म ला रखी है जे कुड़ी दा रिश्ता टूट गया तो की करूगी बेचारी। गल तां सही है बीजी वैसे हर घर च ना एक जी माड़ा तां हुंदा ही आ हुण अपने घरे भी तां इंदर हैगा ही आ पर इन्हां दे तीनों बच्चे किन्ने साऊ आ। बिलकिस दा भरा तां निरा रब दा रूप आ। बीजी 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 मेरा डैडी चीटर है तो के बाजार मोड़ू नहीं छड़दा।
ਕੀਤੀ ਨਾ ਜੱਟਾਂ ਵਾਲੀ ਗੱਲ ਦੇਖ ਲੋ ਬੀਜੀ ਪਿਓ ਦੀ ਕਰਤੂਤ ਕਰਕੇ ਕਿਵੇਂ ਖੂਨ ਖੋਲਿਆ ਪੁੱਤ ਦਾ ਪਰ ਪਿਓ ਦਾ ਖੂਨ ਤੇ ਪਾਣੀ ਹੋ ਗਿਆ ਨਾ ਬੀਜੀ ਬਿਲਕਿਸ ਦਾ ਵਿਆਹ ਕਿਸੇ ਹੋਰ ਨਾਲ ਕਰਾ ਰਿਹਾ ਬਿਲਕਿਸ ਮੇਰੀ ਹੈ ਮੈਂ ਵਿਆਹ ਕਰਨਾ ਵੀਰ ਜੀ ਭੈਣ ਨਾਲ ਵਿਆਹ ਇਹ ਤਾਂ ਪੂਰਾ ਟੱਬਰ ਕਰਕੇ ਫਿਰਦਾ ਬੀਜੀ ਬਿਲਕਿਸ ਮੇਰਾ ਪਿਆਰ ਹੈ ਵੀਰ ਜੀ ਓਏ ਭੈਣ ਭਰਾ ਦਾ ਪਿਆਰ ਅੱਡ ਹੁੰਦਾ ਇਹ ਗੱਲ ਤਾਂ ਸਹੀ ਹੈ ਭੈਣਾਂ ਦਾ ਪਿਆਰ ਤੇ ਮਾਵਾਂ ਵਰਗਾ ਹੁੰਦਾ ਹੈ ਨਾ ਬੀਜੀ ਪਰ ਮੇਰਾ ਤੇ ਬਿਲਕਿਸ ਦਾ ਪਿਆਰ ਵੀ ਹੀਰ ਰਾਂਝੇ ਤੋਂ ਘੱਟ ਨਹੀਂ ਤੇਰੀ ਉਹ ਵੱਡੇ ਰਾਂਝੇ ਦੀ ਇਸ ਰਾਂਝੇ ਦੀ ਵੰਜਲੀ ਤਾਂ ਅੱਜ ਮੈਂ ਵਜਾਉਂ ਬੀਜੀ ਦਿਮਾਗ ਤਾਂ ਇੰਦਰ ਦਾ ਖਰਾਬ ਹੈ ਉਹਦੇ ਨਾਲ ਗੱਲ ਕਰ ਜਿਹੜਾ ਇਹ ਜਿਹੇ ਟੱਬਰ ਨਾਲ ਰਿਸ਼ਤਾ ਕਰਾਉਣ ਨੂੰ ਫਿਰਦਾ ਬੀਜੀ ਬਾਜਵਾ ਅੰਕਲ ਦਾ ਆਪਦੀ ਸਾਲੀ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ ਜਿੱਥੇ ਤੱਕ ਮੈਨੂੰ ਲੱਗਦਾ ਨਾ ਹਜੇ ਗੱਲ ਨਵੀਂ ਸ਼ੁਰੂ ਹੀ ਹੋਣ ਲੱਗੀ ਸੀ ਓਏ ਗੱਲ ਸ਼ੁਰੂ ਨਹੀਂ ਹੋਣ ਲੱਗੀ ਸੀ ਉਹ ਆਪ ਸ਼ੁਰੂ ਹੋਣ ਲੱਗਿਆ ਸੀ ਉਹ ਤਾਂ ਮੈਂ ਤੇ ਬੀਜੀ ਟਾਈਮ ਸਿਰ ਪਹੁੰਚ ਗਏ ਤੇ ਤੂਫਾਨ ਰੋਕ ਲਿਆ ਇੰਦਰ ਇਹਨਾਂ ਦੇ ਤਾਂ ਸਾਰੇ ਟੱਬਰ ਦਾ ਆਵਾ ਉੱਤਿਆ ਹੋਇਆ ਹੈ ਪਰ ਕੁੜੀ ਤਾਂ ਠੀਕ ਹੈ ਨਾ ਤੁਸੀਂ ਉਹ ਕਮਲ ਦੇ ਫੁੱਲ ਵਾਲੀ ਕਹਾਵਤ ਨਹੀਂ ਸੁਣੀ ਹੋਈ ਵੀ ਚਿੱਕੜ ਜੀ ਕਮਲ ਦਾ ਫੁੱਲ ਉੱਗਦਾ ਉਹ ਕਿਹੜਾ ਕਮਲ ਇਹ ਤਾਂ ਕਮਲਿਆਂ ਦਾ ਟੱਬਰ ਆ ਪਿਓ ਛੱਡ ਭਰਾ ਨੇ ਆਪਣੀ ਭੈਣ ਤੇ ਅੱਖ ਰੱਖੀ ਹੋਈ ਆ ਫਿਰ ਇਹ ਚ ਮਾੜੀ ਗੱਲ ਕੀ ਹੈ ਸਾਰੇ ਭਰਾ ਆਪਣੀਆਂ ਭੈਣਾਂ ਤੇ ਅੱਖ ਰੱਖਦੇ ਨੇ ਵੀ ਕਿੱਧਰੋਂ ਆਈ ਆ ਕਿੱਧਰ ਚੱਲੀ ਹੈ ਵੇ ਉਹ ਆਪਣੀ ਭੈਣ ਨੂੰ ਵਿਆਹਣ ਨੂੰ ਫਿਰਦਾ ਬੀਜੀ ਸਾਰੇ ਭਰਾ ਆਪਣੀਆਂ ਭੈਣਾਂ ਵਿਆਹਣ ਨੂੰ ਫਿਰਦੇ ਹੁੰਦੇ ਨੇ ਹੋਰ ਘਰੇ ਬਿਠਾ ਕੇ ਰੱਖਣੀਆਂ ਨੇ ਇਹਨੇ ਰੱਖਣੀ ਆ ਇਹ ਆਪ ਵਿਆਹਣ ਨੂੰ ਫਿਰਦਾ ਸੱਚੀ ਛੀ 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 ਆ ਤਾਂ ਬਹੁਤ ਬੁਰੀ ਗੱਲ ਹੈ ਦੇਖੋ ਬੀਜੀ ਵਿਆਹ ਤਾਂ ਮੇਰੇ ਨਾਲ ਰੱਖਿਆ ਹੋਇਆ ਨਾ ਹੋਰ ਦੋ ਦਿਨਾਂ ਨੂੰ ਆਪਾਂ ਇੱਥੋਂ ਕੁੜੀ ਵਿਆਹ ਕੇ ਨਿਕਲਦੇ ਆ ਬਾਅਦ ਚ ਕੁੜੀ ਵਾਲੇ ਜੋ ਮਰਜ਼ੀ ਕਰੀਏ ਆਪਾਂ ਕੀ ਲੈਣਾ ਕੀ ਨਹੀਂ ਲੈਣਾ ਧੀ ਲੈਣੀ ਹੈ ਸਾਰੀ ਉਮਰ ਤੇਰੇ ਜਵਾਕਾਂ ਦੇ ਨਾਨਕੇ ਬਣਨਾ ਉਸ ਉੱਚੇ ਟੱਬਰ ਨੇ ਮੈਂ ਕਰਦੀ ਹਾਂ ਤੇਰੀ ਸੱਸ ਨਾਲ ਗੱਲ ਨੀ ਦਿਮਾਗ ਤੋਂ ਕੰਮ ਲੈ ਕਮਲੀ ਨਾ ਬਣ ਬੰਦਾ ਤਾਂ ਹੱਥੋਂ ਕੱਢਿਆ ਸੀ ਮੁੰਡਾ ਨਾ ਗਵਾਲੀ ਪਤਾ ਨਹੀਂ ਉਹਦੇ ਦਿਮਾਗ ਚ ਕੀ ਨੇ ਗੰਦ ਭਰਤਾ ਜਿਹੜਾ ਆਪਣੀ ਸਕੀ ਭੈਣ ਨਾਲ ਵਿਆਹ ਕਰਾਉਣ ਨੂੰ ਫਿਰਦਾ ਨਾ ਨਾ ਬੀਜੀ ਉਹ ਵੀ ਵਿਚਾਰਾ ਕੀ ਕਰੇ ਸਿੱਧਰਾ ਹੈ ਨਾ ਬਥੇਰਾ ਸਮਝਾਉਣੇ ਆ ਉਹਨੂੰ ਪਰ ਸਮਝਦਾ ਹੀ ਨਹੀਂ ਕਿਸੇ ਜੱਟ ਦੇ ਹੱਥ ਨਹੀਂ ਨਾ ਚੜਿਆ ਲਾਈਆਂ ਹੁਣ ਸਵੇਰੇ ਸ਼ਾਮ ਕੰਨ ਤੇ ਸਮਝਦਾ ਕਿਉਂ ਨਾ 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 ਜੀਤ ਜਿਹੜਾ ਵਿਚਾਰਾ ਹੈ ਹੀ ਸਿੱਧਰਾ ਉਹਦਾ ਕੀ ਕਸੂਰ ਹੈ ਉਹਨੂੰ ਕੀ ਪਤਾ ਦੁਨੀਆ ਕਿੱਥੇ ਫਸਦੀ ਹੈ ਉਹ ਬੀਜੀ ਸਿੱਧਰਾ ਸੁਧਰਾ ਕੋਈ ਨਹੀਂ ਮੀਸਣਾ ਕਿਹੜਾ ਸਿੱਧਰਾ ਹੁੰਦਾ ਜਿਹੜਾ ਆਪਣੀ ਭੈਣ ਨੂੰ ਵਿਆਹ ਨੂੰ ਫਿਰਦਾ ਹੋਵੇ ਨਹੀਂ ਜੀ ਇਹੋ ਜਿਹਾ ਕੁਝ ਨਹੀਂ ਹੁੰਦਾ ਮੈਂ ਅੱਜ ਹੀ ਜਿੰਮੀ ਨੂੰ ਅੰਦਰ ਤਾੜ ਕੇ ਨਾ ਪਾਂਦੀਆਂ ਗਿੱਟੇ ਉਹਦੇ ਇਹੋ ਜਿਹਾ ਪਾਪ ਨਾ ਕਰੀ ਉਹ ਰੱਬ ਦਾ ਜੀ ਹੈ ਉਹਨੂੰ ਮੈਂ ਸਮਝਾਉਂਦੀ ਹਾਂ ਸਮਝ ਜੂਗਾ ਠੀਕ ਹੈ ਉਹਨੇ ਨਹੀਂ ਸਮਝਣਾ ਜਿੰਮੀ ਪੁੱਤ ਦੇਖ ਤੂੰ ਕਿੱਡਾ ਸੋਹਣਾ ਹੈ ਕਿੱਡਾ ਸਿਆਣਾ ਹੈ ਮੇਰੀ ਇੱਕ ਗੱਲ ਮੰਨੇਗਾ ਪੁੱਤ ਹਾਂਜੀ ਬੀਜੀ ਇੱਕੋ ਕੁੱਖੋਂ ਜੰਮੇ ਬੱਚਿਆਂ ਦਾ ਵਿਆਹ ਨਹੀਂ ਹੋ ਸਕਦਾ ਬੀਜੀ ਸਾਰੇ ਇੱਕੋ ਕੁੱਖੋਂ ਜੰਮਦੇ ਆ ਹੋਰ ਤਿੰਨ ਤਿੰਨ ਮਹੀਨੇ ਬਾਅਦ ਕਿਹੜਾ ਬੇਬੀ ਕੁੱਖਾ ਬਦਲਦਾ ਹੈ ਬੀਜੀ ਬੀਜੀ ਇਹਨੇ ਐ ਨਹੀਂ ਮੰਨਣਾ ਗੁੱਸੇ ਨਾਲ ਨਹੀਂ ਪੁੱਤ ਪਿਆਰ ਨਾਲ ਸਮਝਾਉਣੀ ਆ ਕਾਕਾ ਇੱਕ ਕੁੱਖ ਚੋਂ ਜੰਮੇ ਦੋ ਬੱਚਿਆਂ ਦਾ ਆਪਸ ਚ ਵਿਆਹ ਨਹੀਂ ਹੋ ਸਕਦਾ ਬਿਲਕੁਲ ਨਹੀਂ ਹੋ ਸਕਦਾ ਉਹ ਤਾਂ ਭੈਣ ਭਰਾ ਹੋਏ ਦੇਖਿਆ ਸਮਝ ਗਿਆ ਨਾ ਪਰ ਮੇਰਾ ਤੇ ਬਿਲਕਿਸ ਦਾ ਵਿਆਹ ਹੋ ਸਕਦਾ ਬੀਜੀ ਬੀਜੀ ਜੱਟਾਂ ਵਾਲੀ ਕੋਈ ਗੱਲ ਨਹੀਂ ਇਹਦੇ ਚ ਤੁਸੀਂ 5 ਮਿੰਟ ਅੱਖਾਂ ਬੰਦ ਕਰੋ ਇਹਨੂੰ ਮੈਂ ਸਿੱਧਾ ਕਰਦਾ ਨਾ ਨਾ ਕਾਕਾ ਮਾਰਨਾ ਨਹੀਂ ਮੈਂ ਸਮਝਾਉਣੀ ਇਹਨੂੰ ਪਿਆਰ ਨਾਲ ਪਲੋਸ ਕੇ ਪੁੱਤ ਤੂੰ ਬਿਲਕਿਸ ਨਾਲ ਵਿਆਹ ਕਿਉਂ ਕਰਾਉਣਾ ਚਾਹੁੰਦਾ ਮੈਂ ਬਿਲਕਿਸ ਨੂੰ ਪਿਆਰ ਕਰਦਾ ਨਾ ਬੀਜੀ ਬੀਜੀ ਮੈਂ ਇਹਨੂੰ ਗਿਆਨ ਨਹੀਂ ਦੇਣਾ ਮਾਰ ਮਾਰ ਮੁੱਕੇ ਗੁੰਨ ਦੇਣਾ ਮੈਂ ਖੜ ਜਾ ਗੱਲ ਤਾਂ ਕਰ ਲੈਣ ਦੇ ਮੈਨੂੰ ਮੈਂ ਮਰ ਜਾਣਿਆ ਤੇਰੇ ਦਿਲ ਵਿੱਚ ਬਿਲਕਿਸ ਲਈ ਇਹ ਜਿਹਾ ਖਿਆਲ ਆਇਆ ਕਿੱਥੋਂ ਬਿਲਕਿਸ ਨੂੰ ਵੇਖ ਵੇਖ ਕੇ ਆ ਗਿਆ ਬੀਜੀ ਉਹ ਕਿੰਨੀ ਸੋਹਣੀ ਹੈ ਨਾ ਸਾਲਿਆ ਸੋਹਣੀ ਉਹ ਮਹੀਵਾਲ ਵਾਲੀ ਆ ਭੈਣ ਆ ਤੇਰੀ ਬੀਜੀ ਮੈਂ ਦੀ ਮਾਂ ਭੈਣ ਇੱਕ ਕਰਨ ਨਹੀਂ ਕਰਦੀ ਚੁੱਪ ਕਰਦਾ ਕਿ ਨਹੀਂ ਨਿਆਣੀ ਮੱਤ ਹੈ ਹੌਲੀ ਹੌਲੀ ਸਮਝੂ ਬੀਜੀ ਨਿਆਣੀ ਮੱਤ ਵਾਲਾ ਤਾਂ ਕਿਸ ਦੀ ਧੀ ਭੈਣ ਤੇ ਨਿਗਾਹ ਨਹੀਂ ਰੱਖਦਾ ਇਹ ਤਾਂ ਆਪਣੀ ਸਕੀ ਭੈਣ ਤੇ ਰੱਖੀ ਬੈਠਾ ਭੈਣ ਨਹੀਂ ਜਾਣ ਹੈ ਮੇਰੀ ਜਾਣ ਤਾਂ ਤੇਰੀ ਅੱਜ ਕੱਟੂਗਾ ਬੋਲ ਭੈਣ ਹੈ ਜਾਣ ਹੈ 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 ਪੁੱਤ ਲਫੇੜੇ ਨਾਲ ਇਹਦਾ ਕੁਝ ਨਹੀਂ ਬਣਦਾ ਇਹਨੂੰ ਭੁੰਜੇ ਸਿੱਟ ਕੇ ਇਹਦੇ ਢਿੱਡ 'ਚ ਛੁੱਟੇ ਮਾਰ ਬਿਲਕਿਸ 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 ਤੂੰ ਮੇਰੇ ਨਾਲ ਵਿਆਹ ਕਰਨਾ ਸੀ ਨਾ ਹਾਂ ਜਿਵੇਂ ਮੈਂ ਤੇਰੇ ਨਾਲ ਹੀ ਵਿਆਹ ਕਰਵਾਵਾਂਗੀ ਪਰ ਕਦੋਂ ਕੱਲ ਤੇ ਤੇਰਾ ਵਿਆਹ ਹੋ ਜਾਣਾ ਹੈ ਆਪਾਂ ਜਰਾਤ ਨੂੰ ਪਚ ਲਈਏ ਨਹੀਂ ਨਹੀਂ ਆਪਾਂ ਰਾਤ ਨੂੰ ਨੇਰੇ ਚ ਕਿੱਥੇ ਪਹੁੰਚਦੇ ਫਿਰਾਂਗੇ ਆਪਾਂ ਨਾ ਸਵੇਰ ਨੂੰ ਆਰਾਮ ਨਾਲ ਪਹੁੰਚਾਂਗੇ ਪਰ ਸਵੇਰੇ ਤੇ ਤੇਰਾ ਵਿਆਹ ਨੌਕਰ ਨਾਲ ਹੋ ਜਾਣਾ ਹੈ ਆਪਾਂ ਵਿਆਹ ਤੋਂ ਅੱਧੇ ਘੰਟੇ ਪਹਿਲਾਂ ਪਹੁੰਚਾਂਗੇ ਕਿਸੇ ਨੂੰ ਪਤਾ ਵੀ ਨਹੀਂ ਚੱਲੇਗਾ ਹੈ ਪੱਕਾ ਫਿਰ ਮੈਂ ਸਵੇਰੇ ਸ਼ੇਰਵਾਨੀ ਪਾ ਕੇ ਰੈਡੀ ਨਾ ਪ੍ਰੋਮਿਸ
ਸਤਿਗਾਲ ਜੀ ਸਤਿਗਾਲ ਜੀ ਇੱਕ ਮਿੰਟ ਹਾਂਜੀ ਕੁਛ ਨਹੀਂ ਇੱਕ ਮਿੰਟ ਹਾਂਜੀ ਤੁਸੀਂ ਇੱਥੇ ਮੁੱਛਾਂ ਨੂੰ ਵੱਟ ਦੇ ਰਹੇ ਹੋ ਉਧਰ ਨੰਦਾਂ ਦਾ ਟਾਈਮ ਹੋ ਰਿਹਾ ਵੈਸੇ ਗੱਲ ਦੱਸਾਂ ਹਾਂਜੀ ਮੁੱਛਾਂ ਨਾਲ ਹੀ ਜੱਟ ਹੁੰਦਾ ਸਹੀ ਕਿਹਾ ਭਾਜੀ ਸਹੀ ਕਿਹਾ ਬਿਲਕਿਸ ਬਿਲਕਿਸ ਇਹ ਵਿਆਹ ਨਹੀਂ ਹੋ ਸਕਦਾ ਬਿਲਕਿਸ ਦਾ ਵਿਆਹ ਨਹੀਂ ਹੋ ਸਕਦਾ ਬਿਲਕਿਸ ਦਾ ਵਿਆਹ ਨਹੀਂ ਹੋ ਸਕਦਾ ਕਿਉਂ ਬਿਲਕਿਸ ਕਿਹਦੀ ਮਿੱਟੀ ਖਾਂਦੀ ਜਿਹੜਾ ਉਹਦਾ ਵਿਆਹ ਨਹੀਂ ਹੋ ਸਕਦਾ ਚਲੋ ਬੀਜੀ ਚੱਲੀਏ ਬੀਜੀ ਨੂੰ ਲੈ ਜਾ ਬਿਲਕਿਸ ਨਹੀਂ ਜਾਊਗੀ ਵੇ ਜੇ ਬਿਲਕਿਸ ਨਹੀਂ ਜਾਊਗੀ ਤਾਂ ਲਾਵਾ ਮੁੰਡੇ ਨੇ ਪਾਠੀ ਨਾਲ ਲੈਣੀ ਹੈ ਬੀਜੀ ਤੁਹਾਨੂੰ ਚੰਗਾ ਪਲਾ ਪਤਾ ਕਿ ਜਿਮੀ ਸਿਤਰਾ ਕਿਉਂ ਦੀਆਂ ਗੱਲਾਂ ਨੂੰ ਇੰਪੋਰਟੈਂਸ ਦੇ ਰਹੇ ਹੋ ਸਿਤਰਾ ਮੈਂ ਨਹੀਂ ਸਿਤਰੇ ਇਹ ਨੇ ਜਿਨ੍ਹਾਂ ਨੂੰ ਤੁਸੀਂ ਧੋਖਾ ਦੇ ਰਹੇ ਹੋ ਡੈਡੀ ਡੈਡੀ ਤੇਰੀ ਉਹ ਤੂੰ ਦੋ ਵਾਰੀ ਡੈਡੀ ਬੋਲਣ ਨਾਲੋਂ ਇੱਜ਼ਤ ਨਾਲ ਇੱਕ ਵਾਰੀ ਡੈਡੀ ਬੋਲਿਆ ਕਰ ਇਹਨਾਂ ਨੇ ਧੋਖਾ ਕਿਤੇ ਨਾ ਕਦੇ ਕਿਸੇ ਨੂੰ ਧੱਕਾ ਨਹੀਂ ਦਿੱਤਾ ਇਹਨਾਂ ਨੇ ਪਰ ਤੂੰ ਤਾਂ ਮੇਰੇ ਡੈਡੀ ਦੇ ਧੱਕੇ ਚੜ ਚੁੱਕੇ ਐ ਔਰ ਤੈਨੂੰ ਬਿਜਲੀਆਂ ਵੀ ਇਹਨਾਂ ਨੇ ਲਾਈਆਂ ਸੀ ਤੇ ਤੇਰੇ ਮਗਰ ਕੁੱਤਾ ਵੀ ਇਹਨਾਂ ਨੇ ਲਾਇਆ ਸੀ ਤੇਰਾ ਸੋਹਰਾ ਕਿਦਾਂ ਬੜੀ ਕੁੱਤੀ ਕੰਮ ਕਰਦਾ ਯਾ ਕਿਹੜੀ ਬਿਜਲੀ ਕਿਹੜਾ ਕੁੱਤਾ ਮੇਰੇ ਤਾਂ ਅੱਜ ਤੱਕ ਝਰੀਟ ਬਰੀ ਵੱਜੀ ਪਰ ਤੂੰ ਤਾਂ ਕੰਧਾਂ 'ਚ ਵੱਜਦਾ ਫਿਰਦਾ ਸੀ ਨਾ ਭੁੱਲ ਗਿਆ ਜਦੋਂ ਤੇਰੇ ਮਗਰ ਕੁੱਤਾ ਪਿਆ ਸੀ ਜਿੰਮੀ ਭੁੱਲਣ ਦੀ ਬਿਮਾਰੀ ਤਾਂ ਤੈਨੂੰ ਐ ਦੇਖ ਲਓ ਵਿਚਾਰਾ ਕਮਲਾ ਹੀ ਹੋ ਗਿਆ ਪਤਾ ਹੀ ਨਹੀਂ ਕੀ ਕੀ ਬੋਲੀ ਜਾਂਦਾ ਹੈ ਕੁਝ ਵੀ ਨਹੀਂ ਬੋਲ ਰਿਹਾ ਸੱਚ ਬੋਲ ਰਿਹਾ ਮੰਮੀ ਬੇਟੇ ਤੇਰੀ ਮੰਮੀ ਇਹ ਨਹੀਂ ਤੇਰੀ ਮੰਮੀ ਉਹ ਆ ਇਹੀ ਹੈ ਮੇਰੀ ਮੰਮੀ ਨਹੀਂ ਐ ਓਏ ਕੱਲ ਭੈਣ ਨੂੰ ਭੈਣ ਨਹੀਂ ਸੀ ਮੰਨਦਾ ਅੱਜ ਮਾਂ ਨੂੰ ਮਾਂ ਨਹੀਂ ਕਹਿ ਰਿਹਾ ਇਹ ਬਿਲਕਿਸ ਦੀ ਮੰਮੀ ਐ ਮੇਰੀ ਮੰਮੀ ਉਹ ਐ ਉਹ ਕੀ ਕਮਾਲ ਹੈ ਬਾਜਵਾ ਸਾਹਿਬ ਥੋੜੀ ਐਸ਼ ਹੈ ਨਿਆਣਿਆਂ ਨੂੰ ਮਾਵਾਂ ਦੀਆਂ ਅੱਡ ਆਪਸ਼ਨਾਂ ਦਿੱਤੀਆਂ ਹੋਈਆਂ ਉਹ ਹੋਰ ਪਿਓਾਂ ਦੀਆਂ ਦੇ ਦੇਵਾਂ ਫੇਰ ਖੁਸ਼ ਹੋ ਕਿਦਾਂ ਦੀਆਂ ਗੱਲਾਂ ਕਰਦੇ ਹੋ ਬੀਆਰੀ ਕਿਹਾ ਕਿ ਮੇਰੀ ਬੋਟੀ ਉਹ ਬਿਲਕਿਸ ਦੀ ਮਾਂ ਆ ਮੇਰਾ ਮਤਲਬ ਉਹ ਬਿਲਕਿਸ ਦੀ ਬੋਟੀ ਐ ਮੇਰੀ ਮਾਂ ਸਲੇ ਕਮਲੇ ਨੇ ਮੈਨੂੰ ਵੀ ਕਮਲਾ ਕਰਕੇ ਰੱਖਤਾ ਨਹੀਂ ਤੂੰ ਕੁਝ ਬੋਲਦੀ ਕਿਉਂ ਨਹੀਂ ਇਸ ਚਲਾਕੋ ਨੇ ਤੇਰਾ ਘਰ ਵਾਲਾ ਤਾਂ ਮਗਰ ਲਾ ਰੱਖਿਆ ਅੱਜ ਮਾਗ ਵੀ ਵਸਤ ਕਰ ਲਿਆ ਯਾ ਅੱਲਾ ਵਾਹਿਗੁਰੂ ਗੋਡ ਇਹ ਕੀ ਕੀਤਾ ਮੇਰੀ ਅੰਮੀ ਜਾਈ ਭੈਣ ਨੇ ਮੇਰੇ ਨਾਲ ਭੈਣ ਨਹੀਂ ਡੈਣ ਹੈ ਬਾਜਵਾ ਸਾਹਿਬ ਹੁਣ ਤੁਸੀਂ ਕੁਝ ਬੋਲੋਗੇ ਕਿ ਮੈਂ ਬੋਲਾਂ ਹੁਣ ਤਾਂ ਮੈਨੂੰ ਬੋਲਣਾ ਹੀ ਪੈਣਾ ਪਾਣੀ ਜੋ ਸਿਰ ਉੱਪਰ ਦੀ ਲੰਘ ਗਿਆ ਬੀਜੀ ਮੁੱਕ ਦੀ ਗੱਲ ਇਹ ਆ ਲਾਵਾਂ ਦਾ ਟਾਈਮ ਹੋ ਗਿਆ ਜਲਦੀ ਚੱਲੋ ਚੁੱਪ ਕਰ ਵੇ ਜੇ ਪਿਓ ਨੇ ਲਾਵਾਂ 'ਚ ਬੋਲਣਾ ਨਾ ਨਾ ਬੁਲਾਉਣ ਦਾ ਤੈਨੂੰ ਨਾਲ ਨਹੀਂ ਸੀ ਲੈ ਕੇ ਜਾਣਾ ਅੱਛਾ ਮੈਨੂੰ ਕਾਹਨੂੰ ਪਤਾ ਗੁਰਦੁਆਰੇ ਦਾ ਰਾਹ ਮੈਂ ਤਾਂ ਹਜੇ ਗੀਗਾ ਨਾ ਚਲੋ ਪਿਓ ਨੂੰ ਹੁਣ ਕੈਨਸਲ ਕਰ ਦੋ ਭਰਾ ਵੀ ਤਾਂ ਪੱਲਾ ਫੜਾ ਹੀ ਸਕਦਾ ਨਾ ਉਹ ਭਰਾ ਤਾਂ ਆਪ ਭੈਣ ਦਾ ਪੱਲਾ ਫੜਨ ਨੂੰ ਫਿਰਦਾ ਇਹਦੀ ਨਾ ਸੁਣੋ ਜੀ ਇਹ ਤਾਂ ਐਵੇਂ ਮਾਰੀ ਜਾਂਦਾ ਐਵੇਂ ਨਹੀਂ ਮਾਰਦਾ ਬਿਲਕਿਸ ਵੀ ਮੈਨੂੰ ਪਸੰਦ ਕਰਦੀ ਆਂਟੀ ਜੀ ਐਂਟੀ ਨਹੀਂ ਪੁੱਤ ਮੈਂ ਮੰਮੀ ਹੈ ਤੇਰੀ ਸੌਰੀ ਮੰਮੀ ਜੀ ਮੈਨੂੰ ਵੀ ਨਾ ਜਵਾਈ ਨਹੀਂ ਆਪਣਾ ਪੋਤੀ ਸਮਝੋ ਮੈਂ ਮਾਂ ਹੈ ਤੇਰੀ ਜਿਹਦਾ ਜਵਾਈ ਬਣਨ ਨੂੰ ਫਿਰਦਾ ਮੇਰੀ ਮਾਂ ਉਹ ਹੈ ਇਹ ਬਿਲਕਿਸ ਦੀ ਮੰਮੀ ਹੈ ਤੇ ਅੱਜ ਤੋਂ ਮੇਰੀ ਵੀ ਉਹ ਜੇ ਇਹ ਤੇਰੀ ਮਾਂ ਆ ਤਾਂ ਡੈਡੀ ਕੌਣ ਆ ਉਹ ਮੇਰਾ ਡੈਡੀ ਹੈ ਮੈਂ ਨਹੀਂ ਕਿਸੇ ਦਾ ਡੈਡੀ ਜਿੱਥੇ ਮਾਂ ਨਵੀਂ ਲੱਭ ਲਈ ਉੱਥੇ ਮਾਂ ਦਾ ਖਸਮ ਵੀ ਰਵਾਂ ਲੱਭ ਲਾ ਜੇ ਇਹ ਤੇਰਾ ਡੈਡੀ ਹੈ ਇਹੀ ਤੇਰੀ ਮਾਂ ਹੋਈ ਨਾ ਇਹ ਮੇਰੀ ਮੰਮੀ ਕਿਵੇਂ ਹੋਈ ਇਹ ਤਾਂ ਬਿਲਕਿਸ ਦੀ ਮੰਮੀ ਹੈ ਓਏ ਬਿਲਕਿਸ ਤੇਰੀ ਉਹ ਭੈਣ ਹੈ ਭੈਣ ਨਹੀਂ ਤੇਰੀ ਮੇਰੀ ਤਾਂ ਜਾਨ ਹੈ ਜਾਨ ਤਾਂ ਤੇਰੀ ਮਾਰ ਮਾਰ ਥਪੜੇ ਕੱਲ ਹੀ ਕਰ ਦੇਣੀ ਚਾਹੀਦੀ ਸੀ ਗਲਤੀ ਹੋ ਗਈ ਸਾਡੇ ਤੋਂ ਯਾਰ ਮੈਨੂੰ ਐ ਨਹੀਂ ਸਮਝ ਆਉਂਦਾ ਕਿ ਤੇਰੀ ਮਾਂ ਭੈਣ ਤੋਂ ਕੀ ਲੈਣਾ ਤੁਸੀਂ ਆਪਣੀ ਨੌਂ ਲੋ ਜਾ ਕੇ ਫੇਰੇ ਪੜਾਓ ਫਟਾਫਟ ਇਥੋਂ ਨਿਕਲੋ ਨਹੀਂ ਮੇਰੇ ਮੂੰਹ ਇਹਨੂੰ ਗਾਲ ਨਿਕਲ ਜਾਣੀ ਹੈ ਬੀਜੀ ਤੁਸੀਂ ਬੇਵਕੂਫ ਬਣ ਰਹੇ ਹੋ ਬਿਲਕਿਸ ਇੰਡੀਅਨ ਨਹੀਂ ਪਾਕਿਸਤਾਨੀ ਹੈ ਉਹ ਇੰਡੀਅਨ ਹੋਵੇ ਜਾਂ ਪਾਕਿਸਤਾਨੀ ਕੀ ਫਰਕ ਪੈਂਦਾ ਅਵਲ ਅੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਉਹ ਬਸ ਕਰੋ ਗਿਆਨੀ ਜੀ ਥੋੜੀ ਵੀ ਚੰਗੀ ਮੰਜੀ ਠੋਕੀ ਹੈ ਮੇਰੇ ਡੈਡੀ ਨੇ ਉਹ ਤੁਹਾਨੂੰ ਪਾਕਿਸਤਾਨ ਦੱਸ ਕੇ ਇੰਡੀਅਨ ਕੁੜੀ ਚੇਪ ਰਿਹਾ ਸਲਾ ਇਹ ਕੋਈ ਡਿਫੈਕਟਡ ਪੀਸ ਹੈ ਜਿਹੜਾ ਮੈਂ ਚੇਪ ਰਿਹਾ ਕੁੜੀ ਹੈ ਮੇਰੀ ਕੁੜੀ ਹੈ ਪਰ ਪਾਕਿਸਤਾਨੀ ਨਹੀਂ ਇੰਡੀਅਨ ਹੈ ਓਏ ਹੁਣੇ ਤਾਂ ਤੂੰ ਬਿਲਕਿਸ ਨੂੰ ਪਾਕਿਸਤਾਨੀ ਦੱਸਦਾ ਸੀ ਬਿਲਕਿਸ ਪਾਕਿਸਤਾਨੀ ਹੈ ਪਰ ਜੈਸ ਇੰਡੀਅਨ ਹੈ ਕਪੈਣ ਕਿਦਾਂ ਇੰਡੀਅਨ ਹੈ ਪਾਕਿਸਤਾਨੀ ਆ ਕਿ ਡਾਕਟਰ ਤੇ ਤਿਆਰ ਕਰਾਈਆਂ ਆ ਚਲੋ ਇੱਕ ਤਾਂ ਇੰਡੀਅਨ ਆ ਨਾ ਉਹਦੇ ਇਲਾਵਾ ਪੜਾਓ ਤੇ ਚੱਲੀਏ ਇਹ ਤੇਰਾ ਕਿਤਾ ਦਿਮਾਗ ਵੀ ਮੋਟਾ ਆ ਇਹਦੇ ਨਾਲ ਕਿਤਾ ਲਾਵਾ ਭਰਾ ਸਕਦੇ ਆ ਤੁਸੀਂ ਕਿਤਾ ਜੈਸ ਜੀ ਤਾਂ ਮੇਰੇ ਨਾਲ ਲਾਵਾ ਪਾਣੀਆਂ ਆ ਤੂੰ ਕਿਤਾ ਕੁੰਨਾ ਜਾ ਬਣ ਕੇ ਖੜਾ ਆ ਬੋਲਦਾ ਕਾਹਦੇ ਨਹੀਂ ਉਹ ਮੇਰੀ ਸੁਣਦਾ ਕੌਣ ਹੈ ਘੰਟੇ ਤਾਂ ਗਈ ਨਾ ਇਸ ਪਾਗਲ ਦੇ ਮੂੰਹ ਨਾ ਲੱਗੋ ਤੁਸੀਂ ਹਟਦੇ ਨਹੀਂ ਮੈਨੂੰ ਪਾਗਲ ਦੱਸ ਕੇ ਬੀਜੀ ਨੂੰ ਪਾਗਲ ਨਾ ਬਣਾ ਤੈਨੂੰ ਤਾਂ ਪਤਾ ਹੈ ਨਾ ਬਿਲਕਿਸ ਪਾਕਿਸਤਾਨੀ ਹੈ ਉਹ ਪੁੱਤ ਜੇ ਤੇਰੇ ਮਾਪੇ ਪਾਕਿਸਤਾਨੀ ਨੇ ਤੇਰੀ ਭੈਣ ਕਿਹੜਾ ਚਾਈਨੀਜ਼ ਜੰਮੀ ਹੋਣੀ ਹੈ ਉਹ ਵੀ ਤੇ ਪਾਕਿਸਤਾਨੀ ਹੋਏਗੀ ਨਾ ਮੇਰੇ ਮਾਪੇ ਪਾਕਿਸਤਾਨੀ ਨਹੀਂ ਹੈ ਇੰਡੀਅਨ ਹੈ ਹਾਂ ਜੇ ਮਾਪੇ ਉਹ ਇੰਡੀਅਨ ਆ ਤਾਂ ਭੈਣ ਵੀ ਤਾਂ ਇੰਡੀਅਨ ਹੀ ਹੋਊਗੀ ਹਾਂ ਤੇ ਮੇਰੀ ਭੈਣ ਇੰਡੀਅਨ ਹੈ ਲੋ ਬੀਜੀ ਮੰਨ ਗਿਆ ਹਾਂ ਚਲੋ ਹੁਣ ਇੱਥੋਂ ਚਲੋ ਚਲੋ ਨਿਕਲੋ ਹੁਣ ਪਰ ਬਿਲਕਿਸ ਮੇਰੀ ਭੈਣ ਨਹੀਂ ਹੈ ਮੇਰੀ ਕੋਈ ਭੈਣ ਹੈ ਬਿਲਕਿਸ ਕੌਣ ਹੈ ਬਿਲਕਿਸ ਇਹਨਾਂ ਦੀ ਬੇਟੀ ਹੈ ਤੇ ਪਾਕਿਸਤਾਨੀ ਨੇ ਬੀਜੀ ਇਹ ਝੂਠ ਬੋਲਦਾ ਬਿਲਕਿਸ ਇੰਡੀਅਨ ਹੈ ਹਾਂ ਬਿਲਕਿਸ ਪੁੱਤ ਦੱਸ ਇਹਨਾਂ ਨੂੰ ਤੂੰ ਇੰਡੀਅਨ ਹੈ ਪੁੱਤ ਨੇ ਬੀਜੀ ਮੈਂ ਪਾਕਿਸਤਾਨੀ ਆ ਸੁਣਿਆ ਇਹ ਇੰਡੀਅਨ ਹੈ ਤੁਸੀਂ ਸੁਣੋ ਉਹਨੇ ਪਾਕਿਸਤਾਨੀ ਕਿਹਾ ਹਾਂ ਹਾਂ ਬਿਲਕਿਸ ਪਾਕਿਸਤਾਨੀ ਆ ਮੈਂ ਮੰਨਦਾ ਬਿਲਕਿਸ ਪਾਕਿਸਤਾਨੀ
ਉਹਨਾਂ ਫੜਾਓ ਇਹ ਹਿੰਦੁਸਤਾਨੀ ਖੂਨ ਹੈ ਇਹ ਪਾਕਿਸਤਾਨੀ ਖੂਨ ਹੈ ਕੋਈ ਦੱਸ ਸਕਦਾ ਕੋਈ ਦੱਸ ਸਕਦਾ ਇਹ ਚੋਂ ਪਾਕਿਸਤਾਨੀ ਖੂਨ ਕਿਹੜਾ ਮੈਂ ਪੁੱਛ ਰਿਹਾ ਕੋਈ ਦੱਸ ਸਕਦਾ ਇਹ ਚੋਂ ਪਾਕਿਸਤਾਨੀ ਖੂਨ ਕਿਹੜਾ ਜਿਹੜਾ ਬਾਅਦ ਚ ਮਿਕਸ ਕੀਤਾ ਹੈ ਸਾਲੇ ਇਹ ਚ ਸੈੱਲ ਕੱਟ ਰਹੇ ਮੈਂ ਰੰਗ ਦੀ ਗੱਲ ਕੀਤੀ ਆ ਰੰਗ ਤਾਂ ਤੂੰ ਤਾਂ ਲਾ ਲਿਆ ਨਾ ਤੂੰ ਮੈਥੋਂ ਆਪਣਾ ਮੂੰਹ ਨਾ ਲਾਲ ਕਰ ਲਈ ਮੈਂ ਤੈਨੂੰ ਦੱਸਾਂ ਪਾਕਿਸਤਾਨੀ ਸਾਡੇ ਨਾਲ ਕਦੇ ਵੀ ਨਹੀਂ ਰਲ ਸਕਦੇ ਲਓ ਸਮਝਾ ਲਓ ਕਿਉਂ ਨਹੀਂ ਰਲ ਸਕਦੇ ਬੀਜੀ ਇਹ ਜੀ ਕੀ ਬੁਰਾਈ ਹੈ ਇਹਨਾਂ ਚ ਓਏ ਇਹਨਾਂ ਚ ਹੋਏ ਨਾ ਹੋਏ ਪਰ ਤੇਰੇ ਚ ਬਹੁਤ ਵੱਡੀ ਬੁਰਾਈ ਹੈ ਜੱਟਾਂ ਵਾਲੀ ਕੋਈ ਗੱਲ ਨਹੀਂ ਤੇਰੇ ਚ ਤੂੰ ਇਸ ਵਿਆਹ ਦਾ ਸੋਚ ਵੀ ਕਿਵੇਂ ਲਿਆ ਬਸ ਫੇਰ ਕਿੱਦਾਂ ਸ਼ੁਰੂ ਹੋਇਆ ਦਲੀਲਾਂ ਦਾ ਦੌਰ ਤਾਂ ਲੱਗਦਾ ਸੀ ਕਿ ਪੋਤੇ ਦੇ ਪਿਆਰ ਮੋਹਰੇ ਦਾਦੀ ਦੀ ਨਫ਼ਰਤ ਨੂੰ ਕਿੱਦਾਂ ਝੁਕਣਾ ਪੈਣਾ ਆ ਜੈਸ ਹਾਂਜੀ ਇੰਦਰ ਦਾ ਤਾਂ ਕਿੱਦਾਂ ਰੱਟਾ ਲੱਗਿਆ ਆ ਇਹਨੇ ਕਿੱਦਾਂ ਬੋਲ ਬਾਲ ਕੇ ਬੀਜੀ ਨੂੰ ਐਗਰੀ ਕਰ ਲੈਣਾ ਈ ਕਿੱਦਾਂ ਮੇਰਾ ਝੂਠ ਫੜਿਆ ਗਿਆ ਨਾ ਮੇਤੇ ਤਾਂ ਇੰਨਾ ਬੋਲਿਆ ਵੀ ਨਹੀਂ ਜਾਣਾ ਤੁਸੀਂ ਕਿਹੜਾ ਝੂਠ ਬੋਲਿਆ ਮੈਂ ਕਿੱਦਾਂ ਤੈਨੂੰ ਝੂਠ ਮਾਰਿਆ ਸੀ ਆਮ ਅ ਮੈਡੀਕਲ ਸਟੂਡੈਂਟ ਵਾਟ ਤੁਸੀਂ ਡਾਕਟਰੀ ਨਹੀਂ ਕੀਤੀ ਸੱਚ ਦੱਸਾਂ ਮੇਤੇ ਤਾਂ ਡਾਕਟਰ ਦੀ ਪਰਚੀ ਵੀ ਨਹੀਂ ਪੜ੍ਹੀ ਜਾਂਦੀ ਮੈਂ ਹੋਰ ਕੁਛ ਨਹੀਂ ਕਹਿਣਾ ਤਾਂ ਜੋ ਮਰਜ਼ੀ ਫੈਸਲਾ ਕਰ ਦੋ ਫੈਸਲਾ ਤਾਂ ਘਰ ਜਾ ਕੇ ਹੋਊਗਾ ਕਿ ਘਰ 'ਚ ਤੂੰ ਰਹੇਗਾ ਕਿ ਅਸੀਂ ਕਿਉਂ ਬੀਜੀ ਚੁੱਪ ਕਰ ਵੇ ਇਹਨਾਂ ਸਾਰਿਆਂ ਨੇ ਇੰਦਰ ਤੇ ਬਿਲਕਸ ਦੇ ਵਿਆਹ ਵਾਸਤੇ ਕਿੰਨੇ ਪਾਪੜ ਵੇਲੇ ਫਰਕ ਤਾਂ ਮੈਂ ਕਰ ਰਹੀ ਸੀ ਇਹਨਾਂ ਨਾਲ ਪੁੱਤ ਮੈਨੂੰ ਮਾਫ ਕਰ ਦੇ ਇੰਦਰ ਨਾਲ ਵਿਆਹ ਕਰਾ ਲੈ Congratulations, bro. Jimmy! Daddy! ਬੇਟੇ ਜਿੰਨੇ ਪਿਆਰ ਨਾਲ ਸਾਰੀ ਉਮਰ ਤੂੰ ਮੈਨੂੰ ਦੋ ਵਾਰੀ ਡੈਡੀ ਡੈਡੀ ਕਹਿੰਦਾ ਰਿਹਾ ਨਾ ਮੇਰਾ ਤਾਂ ਜੀ ਕਰਦਾ ਮੈਂ ਹੀ ਤੇਰੇ ਨਾਲ ਲਾਵਾਂ ਲੈ ਲਵਾਂ ਵੈਸੇ ਅਸੀਂ ਤੇਰੇ ਲਈ ਤੇਰੇ ਵਰਗੀ ਇੱਕ ਸਿਧਰੀ ਕੁੜੀ ਦੇਖੀ ਹੈ ਬਸ ਸਮਝ ਲੈ ਹੁਣ ਤੇਰੀ ਰੋਟੀ ਪੱਕਦੀ ਹੋ ਜੂ ਕੀ ਪੱਕਦੀ ਹੋ ਜੂ ਗੱਲ ਗੋਲ ਮੋਲ ਨਾ ਕਰੋ ਜਿਹੜੀ ਗੱਲ ਕਰਨੀ ਸਾਫ਼ ਸਾਫ਼ ਕਰੋ ਰੋਟੀ ਤਾਂ ਮੇਰੀ ਮੰਮੀ ਵੀ ਪਕਾਈ ਜਾਂਦੀ ਹੈ ਡੈਡੀ ਡੈਡੀ ਬੇਟੇ
ਇੱਕ ਓੰਕਾਰ ਸਤਿਗੁਰ ਪ੍ਰਸ਼ਾਦ ਸਲੋਕ ਮਹਲਾ ਨੌਵਾਂ ਗੁਣ ਗੋਬਿੰਦ ਗਾਇਓ ਨਹੀਂ ਜਨਮ ਕਾਰਥ ਕੀਨ ਕਹੋ ਨਾਨਕ ਹਰ ਪਜ ਮਨਾ ਜਹ ਬਿਤ ਜਲ ਕੋ ਮੀਨ ਭਿਖਿਅਨ ਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ ਤਰ ਨਾ ਪੋਇਓ ਹੀ ਗਯੋ ਲਿਓ ਜਰਾ ਤਨ ਜੀਤ ਕਹੋ ਨਾਨਕ ਪਜ ਹਰ ਮਨਾ ਔਦ ਜਾਤ ਹੈ ਬੀਤ ਬਿਰਦ ਪਯੋ ਸੂਜੈ ਨਹੀਂ ਕਾਲ ਪਹੁੰਚਿਓ ਆਨ ਕਹੋ ਨਾਨਕ ਨਰ ਬਾਵਰੇ ਕਿਉਂ ਨਾ ਪਚੈ ਭਗਵਾਨ ਤਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ ਪਤਿਤ ਉਦਾਰਨ ਪੈ ਹਰਨ ਹਰਿ ਅਨਾਥ ਕੇ ਨਾਥ ਕਹੋ ਨਾਨਕ ਤਹਿ ਜਾਨੀਐ ਸਦਾ ਬਸਤ ਤੁਮ ਸਾਥ ਤਨ ਤਨ ਜਹ ਤੂ ਕੋ ਦਿਓ ਤਾਂ ਸਿਓ ਨਹਿ ਨਕੀਨ ਕਹੋ ਨਾਨਕ ਨਰ ਬਾਵਰੇ ਅਬ ਕਿਉਂ ਡੋਲਤ ਦੀਨ ਤਨ ਤਨ ਸੰਪੈ ਸੁਖ ਦਿਓ ਹਰ ਜਹਨੀ ਕੇ ਤਾਮ ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾਰਾਮ ਸਭ ਸੁਖ ਦਾਤਾ ਰਾਮ ਹੈ ਤੂੰ ਸਰਨਾਹੀਨ ਕੋਏ ਕਹੋ ਨਾਨਕ ਸੁਨ ਰੇ ਮਨਾ ਤਹ ਸਿਮਰਤ ਕਤ ਹੋਏ ਜਹ ਸਿਮਰਤ ਕਤ ਪਾਈਐ ਤਹ ਪਜ ਰੇ ਤੈ ਮੀਤ ਕਹੋ ਨਾਨਕ ਸੁਨ ਰੇ ਮਨਾ ਔਦ ਕਟਤ ਹੈ ਨੀਤ ਪਾਂਚ ਤਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ ਜਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ ਕਟ ਕਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ ਕਹੋ ਨਾਨਕ ਤਹਿ ਪਜ ਮਨਾ ਪੌਨਿਤ ਉਤਰਹਿ ਪਾਰ ਸੁਖ ਦੁਖ ਜਹਿ ਪਰਸੈ ਨਹੀਂ ਲੋਭ ਮਹੋ ਅਭਿਮਾਨ ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ ਉਸ ਤਤ ਨਿੰਦਿਆ ਨਹਿ ਜਹੇ ਕੰਚਨ ਲਹੋ ਸੁਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ ਪੈ ਕਾਹੂ ਕੋ ਦੇਤ ਨਹਿ ਨਹਿ ਪੈ ਮਾਨਤ ਆਨ ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਜਹਿ ਬਿਖਿਆ ਸਗਲੀ ਤਜੀ ਲਿਓ ਪੇਖ ਬੈਰਾਗ ਕਹੋ ਨਾਨਕ ਸੁਨ ਰੇ ਮਨਾ ਤਹਿ ਨਰ ਮਾਥੈ ਪਾਗ ਜਹਿ ਮਾਇਆ ਮਮਤਾ ਤਜੀ ਸਭ ਤੇ ਪਯੋ ਉਦਾਸ ਕਹੋ ਨਾਨਕ ਸੁਨ ਰੇ
ब्राह्मणा तह घट ब्रह्म निवास जह प्राणी हो मैं दजी करता न राम पछान को नानक वह मुक्त नर एह मन साची मान तैना सन दुर मत हरन कल मैं हर को राम निस दिन जो नानक पजै सफल हो है तह काम जेह बागुन गोबिंद पज हो करन सुनो हर नाम कहो नानक सुन रे मना पर न जम कैताम जो प्राणी ममता तजै लोभ महो अहंकार कहो नानक आपन तरै और न लेत उदार जो सुपनार पेखना ऐसे जग को जान इन मैं कछ साचो नहीं नानक बिन भगवान निस दिन माया कार ने प्राणी डोलत नीत कोटन में नानक को नारायण जह जीत जैसे जलते बुध बुदा उपजै बिन सैनीत जग रचना तैसे रची कहो नानक सुन मीत प्राणी कछु न चेतई मद माया के अंत कहो नानक बिन हर पचन परतता है जन्म फंद जो सुख को चाहे सदा शरण राम की ले कहो नानक सुन रे मना दुर्लभ मानुख दे माया कारण तावही मूरख लोग अजान कहो नानक बिन हर भजन बिरथा जन्म सिरान जो प्राणी निस दिन पजै रूप राम तह जान हर जन हर अंतर नहीं नानक साची मान मन माया मैं फद रहियो बिसरियो गोविंद नाम कहो नानक बिन हर भजन जीवन कौने काम प्राणी राम न चेतई मद माया के अंद कहो नानक हर भजन बिन परतता है जम फंद सुख में बहु संगी पए दुख में संग न कोए कहो नानक हर पज मना अंत सहाई होए जन्म जन्म पर मत फिरियो मिटियो न जम को त्रास कहो नानक हर पज मना निर्भय पावह बास जतन बहुत मैं कर रहियो मिटियो न मन को मान दुर मत स्यो नानक फदियो राख लिहो भगवान बाल जवानी अर बिरद फुन तीन अवस्था जान कहो नानक हर भजन बिन बिरथा सब ही मान करण हु तो सुना कियो पर यो लोभ क्या फंद नानक समयो रम गयो अब कियो रोवत अंद मन माया मैं रम रहियो निकसत नाहिन मी
ਸ਼ਬਦ ਚਿੱਤਰ ਜਿਉ ਛਾੜਿਤ ਨਾਹੀਨ ਪੀਤ ਨਰ ਚਾਹਤ ਕਛ ਔਰ ਔਰੈ ਕੀ ਔਰੈ ਪਈ ਚਿਤਵਤ ਰਹਿਓ ਠਾਕੁਰ ਨਾਨਕ ਫਾਸੀ ਗਲ ਪਰੀ ਜਤਨ ਬਹੁਤ ਸੁਖ ਕੇ ਕੀਏ ਦੁਖ ਕੋ ਕੀਓ ਨਾ ਕੋਏ ਕੋ ਨਾਨਕ ਸੁਨ ਰੇ ਮਨਾ ਹਰ ਪਾਵੈ ਸੋ ਹੋਏ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ ਕਹੋ ਨਾਨਕ ਮਨ ਸਿਮਰਤ ਹੈ ਪੂਰਨ ਹੋਵੇ ਕਾਮ ਝੂਠੇ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਨ ਇਨ ਮੈਂ ਕਛ ਤੇਰੋ ਨਹੀਂ ਨਾਨਕ ਕਹਿਓ ਬਖਾਨ ਗਰਬ ਕਰਤ ਹੈ ਦੇਹ ਕੋ ਬਿਨ ਸਹਿ ਛਿਨ ਮੈਂ ਮੀਤ ਇਹ ਪ੍ਰਾਣੀ ਹਰ ਜਸ ਕਹਿਓ ਨਾਨਕ ਤਹਿ ਜਗ ਜੀਤ ਜਹਿ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ ਤਹਿ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਏਕ ਭਗਤ ਭਗਵਾਨ ਜਹਿ ਪ੍ਰਾਣੀ ਕਹਿ ਨਾਹੇ ਮਨ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ ਸਵਾਮੀ ਕੋ ਗ੍ਰਹਿ ਜਿਉ ਸਦਾ ਸਵਾਨ ਤਜਤ ਨਹੀਂ ਨਿਤ ਨਾਨਕ ਇਹ ਬਿਦ ਹਰ ਭਜੋ ਇੱਕ ਮਨ ਹੋਇ ਇੱਕ ਚਿੱਤ ਤੀਰਥ ਬਰਤ ਅਰਦਾਨ ਕਰ ਮਨ ਮੈਂ ਤਰੈ ਗੁਮਾਨ ਨਾਨਕ ਨਹਿ ਫਲ ਜਾਤ ਤਹਿ ਜਿਉ ਕੁੰਜਰ ਸਨਾਨ ਸਰ ਕੰਪਿਓ ਪਗ ਡਗ ਮਗੈ ਨੈਣ ਜੋਤ ਤੇਹੀਨ ਕੋ ਨਾਨਕ ਇਹ ਬਿਦ ਪਈ ਤਉ ਨ ਹਰ ਰਸਲੀਨ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੇ ਨਾਨਕ ਥਿਰ ਹਰ ਭਗਤ ਹੈ ਤਹਿ ਰਾਖੋ ਮਨ ਮਾਹੇ ਜਗ ਰਚਨਾ ਸਭ ਝੂਠ ਹੈ ਜਾਣ ਲਿਓ ਰੇ ਮੀਤ ਕਹਿ ਨਾਨਕ ਥਿਰ ਨਾਰ ਹੈ ਜਿਉ ਬਾਲੂ ਕੀ ਪੀਤ ਰਾਮ ਗਇਓ ਰਾਵਣ ਗਇਓ ਜਾਗੋ ਬਹੁ ਪਰਵਾਰ ਕਹੁ ਨਾਨਕ ਥਿਰ ਕਛ ਨਹੀਂ ਚੁਪਨੇ ਜਿਉ ਸੰਸਾਰ ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਜੋ ਉਪਜਿਓ ਸੋ ਬਿਨਸ ਹੈ ਪਰੋ ਅੱਜ ਕੇ ਕਾਲ ਨਾਨਕ ਹਰ ਗੁਣ ਗਾਏ ਲੇ ਛਾੜ ਸਗਲ ਜੰਜਾਲ ਦੋਹਰਾ ਬਲ ਛੁੱਟ ਕਿਉ ਬੰਧਨ ਪਰੇ ਕਛੂ ਨਾ ਹੋਤ ਉਪਾਏ ਕਹੁ ਨਾਨਕ ਅਬ ਓਟ ਹਰ ਗਜ ਜਿਉ ਹੋ ਸਹਾਏ ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ ਨਾਨਕ ਸਭ ਕਿਛ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਏ ਸੰਗ ਸਖਾ ਸਭ ਤਜ ਗਏ ਕਉ ਨਨ ਬਿਹੋ ਸਾਥ ਕਹੁ ਨਾਨਕ ਇਹ ਬਿਪਤ ਮੈਂ ਟੇਕ ਏਗ ਰਘੁਨਾਥ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ
कहो नानक ये जगत मैं किन जपियो गुरमंद राम नाम उर मैं गहियो जाके सम नहीं कोए जह सिमरत संकट मिटे तरस तुहारो होए राम नाम उर मैं गहियो जाके सम नहीं कोए जह सिमरत संकट मिटे तरस तुहारो होए। वाहिगुरु जी का खालसा वाहिगुरु जी की फतेह।